ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਭਜੋਤ ਸੰਧੂ। ਵੈਲਕਮ ਟੂ ਦ ਨੈਕਸਟ ਐਪੀਸੋਡ ਆਫ SNS ਡਾਇਰੀਜ਼। ਅੱਜ ਮੇਰੇ ਨਾਲ ਬੜਾ ਹੀ ਸਪੈਸ਼ਲ ਗੈਸਟ ਲੈ ਕੇ ਆਇਆ ਮੈਂ। ਜਿਹੜੀਆਂ ਅੱਜ ਦੀਆਂ ਗੱਲਾਂ ਨੇ ਨਾ, ਜੇ ਤੁਸੀਂ ਸੀਰੀਅਸ ਹੋ ਕੇ ਗੱਲਾਂ ਨਹੀਂ ਸੁਣਨੀਆਂ ਚਾਹੁੰਦੇ ਤਾਂ TV ਆਫ ਕਰ ਦਿਓ, ਆਪਣਾ ਫੋਨ ਆਫ ਕਰ ਦਿਓ, ਬਿਕੋਜ਼ ਦਿਸ ਇਜ਼ ਨਾਟ ਫॉर ਯੂ। ਦ ਰੀਜ਼ਨ ਆਈ ਹੈਵ ਹਿਮ ਹੀਅਰ ਇਜ਼ ਸਿੰਪਲੀ ਬਿਕੋਜ਼ ਜੋ ਬੰਦੇ ਦੀਆਂ ਗੱਲਾਂ ਨੇ, ਜੋ ਬੰਦਾ ਗੱਲਾਂ ਕਰਦਾ ਆ, ਇਟਸ ਨੀਡਡ ਟੂ ਬੀ ਸੈਡ ਐਂਡ ਨੀਡ ਟੂ ਬੀ ਲਿਸਨ ਟੂ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਉਹਨਾਂ ਨਾਲ ਮਿਲਾਉਣਾ ਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਵੀਰ। ਬਾਈ ਜੀ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਸਰੋਤਿਆਂ ਨੂੰ ਦੇਖਦੇ ਸੁਣਦੇ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਪਿਆਰ ਭਰੀ ਜੀ, ਪਿਆਰ ਭਰੀ ਵੀਰ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ? ਕੀ ਕਰਦੇ ਹੋ ਤੁਸੀਂ? ਬਾਈ ਮੇਰਾ ਨਾਮ ਹੈਗਾ ਜੀ ਸੋਨੂ ਸਿੰਘ। ਹਾਂ। ਤੇ ਮੈਂ ਰੀਅਲ ਸਟੇਟ ਕਰਦਾ ਜੀ ਦੇ ਵਾਈਟ ਕੇਸ਼ੀਆ ਰੀਜਨਲ ਬ੍ਰਿਸਬਨ। ਵਾਹ ਜੀ ਵਾਹ। ਕਿਵੇਂ ਆਏ, ਕਿੱਦਾਂ ਰੀਅਲ ਸਟੇਟ ਦਾ ਕੰਮ ਕਿਵੇਂ ਸ਼ੁਰੂ ਕੀਤਾ ਹੈ ਤੁਸੀਂ? ਆਈ ਡਨ ਬਿਟ ਆਫ ਮਾਰਕੀਟਿੰਗ ਬਿਫੋਰ। ਤੇ ਜਿਹੜਾ ਰੀਅਲ ਸਟੇਟ ਹੈ ਉਹ ਮੈਨੂੰ ਐਂ ਲੱਗਦਾ ਵੀ ਜਿਹੜੀਆਂ ਮੇਰੀਆਂ ਜਿਹੋ ਜਿਹਾ ਮੈਂ ਬੰਦਾ ਜਿਹੜਾ ਇੱਕ ਬੰਦੇ ਨੂੰ ਪਤਾ ਹੁੰਦਾ ਨਾ, ਹਰੇਕ ਬੰਦੇ 'ਚ ਕੋਈ ਨਾ ਕੋਈ ਖੂਬੀ ਹੁੰਦੀ ਆ। ਮੈਨੂੰ ਐਂ ਲੱਗਦਾ ਵੀ ਮੈਂ ਟਾਈਮ ਲੱਗ ਗਿਆ ਇਹਨੂੰ ਕਾਫੀ ਫਾਈਂਡ ਆਊਟ ਕਰਨ ਨੂੰ ਵੀ ਮੈਂ ਕਿਹੜੀ ਚੀਜ਼ ਲਈ ਬਣਿਆ। ਮੈਨੂੰ ਲੱਗਦਾ ਮੈਂ ਰੀਅਲ ਸਟੇਟ ਲਈ ਅਸਲ 'ਚ ਬਣਿਆ ਤੇ ਮੈਂ ਹੁਣ ਇਹ ਫਾਈਂਡ ਆਊਟ ਕਰ ਲਿਆ। ਕਹਿੰਦੇ ਨੇ ਕਿ ਜਿਹੜਾ ਨਾ ਅੱਗੇ ਬੰਦਾ ਬੈਠਾ ਹੋਵੇ ਜਾਂ ਜਿਹੜਾ ਤੀਜਾ ਬੰਦਾ ਹੋਵੇ, ਜਿੱਦਾਂ ਕਿ ਮੈਂ ਇਸ ਟਾਈਮ ਤੁਹਾਡੇ ਲਈ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਬੰਦੇ 'ਚ ਕੀ ਗੁਣ ਆ। ਤਾਂ ਲੈਟ ਮੀ ਟੈਲ ਯੂ ਦਿਸ ਬ੍ਰਦਰ, ਯੂ ਹੈਵ ਦੈਟ ਕੁਆਲਿਟੀ, ਰਾਈਟ। ਬਟ ਇਹ ਰੀਜ਼ਨ ਨਹੀਂ ਹੈਗਾ ਆਪਾਂ ਇੱਥੇ ਬੈਠੇ ਹਾਂ। ਪਹਿਲਾਂ ਤਾਂ ਇਹ ਦੱਸ ਬਰੋ, ਹਾਊ ਡੂ ਯੂ ਨੋ ਮੀ? ਮੈਨੂੰ ਉਹ ਕਨਵਰਸੇਸ਼ਨ ਜਿਹੜੀ ਪਹਿਲੀ ਆਪਣੀ ਕਨਵਰਸੇਸ਼ਨ ਸੀਗੀ ਉਹਦੇ ਬਾਰੇ ਦੱਸੋ ਕਿ ਉਹ ਕੀ ਕਨਵਰਸੇਸ਼ਨ ਸੀ, ਕਿੱਦਾਂ ਸੀਗੀ ਉਹ? Yeah, that was interesting. I never message anyone on social media, there is heaps of people. Yeah. The reason, because I just get connected with you long time ago when you used to be live in Melbourne, so with another guy. ਜੀ। So ਮੈਂ ਬਸ ਤੁਹਾਡੇ ਨਾਲ ਵੈਸੇ ਹੀ ਕਨੈਕਟ ਕਰ ਗਿਆ ਸੀ ਤੇ ਉਦੋਂ ਪਹਿਲਾਂ ਉਦੋਂ ਭੁੱਲ ਗਿਆ। 8-10 ਸਾਲ ਲੰਘ ਗਏ, 5-7 ਸਾਲ, 4-5 ਸਾਲ। ਤੇ ਉਦੋਂ ਬਾਅਦ ਮੈਂ ਸਕਰੋਲ ਕਰ ਰਿਹਾ ਸੀ, ਤੁਸੀਂ ਆ ਗਏ। ਮੈਂ ਕਿਹਾ ਵੀ ਬੰਦਾ ਰੀਅਲ ਸਟੇਟ ਦਾ ਗੱਲ, ਤੁਸੀਂ ਵੀ ਰੀਅਲ ਸਟੇਟ ਦੀਆਂ ਗੱਲਾਂ ਕਰ ਰਹੇ ਸੀ ਜੀ। ਮੈਂ ਇੰਟਰਸਟਡ ਹੋਇਆ। ਮੈਂ ਜੋ ਚੈੱਕ ਕੀਤੀ ਪ੍ਰੋਫਾਈਲ ਵੀ ਬੰਦਾ ਸਨਸ਼ਾਈਨ ਕੋਸਟ ਆ ਗਿਆ। ਮੈਂ ਤੁਹਾਨੂੰ ਨਾਲ ਦੀ ਨਾਲ ਮੈਸੇਜ ਕੀਤਾ, ਤੁਸੀਂ ਮੈਨੂੰ ਨੰਬਰ ਭੇਜਤਾ ਤੇ ਬਸ ਆਪਣੀ ਗੱਲ ਹੋ ਗਈ। ਪਹਿਲੀ ਵਾਰੀ ਆਪਣੀ ਮੈਨੂੰ ਲੱਗਦਾ ਤਕਰੀਬਨ 1 ਘੰਟਾ ਗੱਲ ਹੋਈ ਹੋਣੀ ਫੋਨ ਤੇ। ਮੈਂ ਇਹ ਗੱਲ ਦਾ ਬੜਾ ਵੱਡਾ ਬਲੀਵਰ ਹਾਂ ਕਿ ਜਿਹੜਾ ਯੂਨੀਵਰਸ ਹੈ ਨਾ ਬਰੋ, ਉਹਦੇ ਵਿੱਚ ਇੱਕ ਪੈਟਰਨ ਬਣਿਆ ਹੋਇਆ। ਕਈ ਬੰਦੇ ਆਉਂਦੇ ਆ ਤੇ ਕਈ ਬੰਦੇ ਜਾਂਦੇ ਆ, ਤੇ ਹਰ ਇੱਕ ਦਾ ਇੱਕ ਰੀਜ਼ਨ ਹੁੰਦਾ ਹੈ ਆਪਣਾ, ਰਾਈਟ। ਵੈਨ ਆਈ ਹੈਵ ਸਪੋਕਨ ਟੂ ਯੂ, ਦਿਸ ਇਜ਼ ਮੀ ਟੈਲਿੰਗ ਯੂ ਰਾਈਟ ਨਾਓ। ਆਪਣੀ ਪਹਿਲਾਂ ਗੱਲ ਨਹੀਂ ਹੋਈ ਨਾ ਮੈਂ ਦੱਸੀ ਗੱਲ, ਕਿਉਂਕਿ ਮੈਨੂੰ ਹੁੰਦਾ ਹੈ ਕਿ ਇੱਕ ਨਾ ਚੀਜ਼ ਜਿਹੜੀ ਮਨ 'ਚ ਆਉਂਦੀ ਹੈ ਉਹ ਇੱਕ ਇਸ ਪਲੇਟਫਾਰਮ 'ਤੇ ਆਪਾਂ ਗੱਲ ਕਰ ਰਹੇ ਹਾਂ ਤੇ ਇੱਦਾਂ ਹੀ ਨਿਕਲੇ ਬਾਹਰ। ਮੈਂ ਹਮੇਸ਼ਾ ਆਪਣੇ ਪਲੇਟਫਾਰਮ ਜਦੋਂ ਮੈਂ ਸ਼ੁਰੂ ਕੀਤਾ ਹੈ, ਹਮੇਸ਼ਾ ਇਹ ਸੋਚਿਆ ਹੈ ਕਿ ਮੈਂ ਉਹ ਬੰਦੇ ਲੈ ਕੇ ਆਉਣਾ ਚਾਹੁੰਦਾ ਹਾਂ ਜਿਹੜੇ ਬੰਦਿਆਂ ਦੇ ਐਕਸਪੀਰੀਅੰਸ ਹੋਣ, ਜਿਹੜੇ ਬੰਦੇ ਜ਼ਿੰਦਗੀ 'ਚ ਲੰਘੇ ਹੋਣ, ਜਿਹੜੇ ਬੰਦਿਆਂ ਦੇ ਇੱਕ ਵੱਖਰੀ ਸੋਚ ਹੋਵੇ। ਉਹ ਕਿਉਂ ਹੋਵੇ, ਉਹ ਕਿਹੜੀ ਗੱਲੋਂ ਹੋਵੇ? ਬਿਕੋਜ਼ ਇੱਕ ਨਾ ਆਪਣੀ ਟ੍ਰੈਡੀਸ਼ਨਲ ਵੇ ਆਫ ਥਿੰਕਿੰਗ ਚੱਲਦੀ ਪਈ ਹੈ ਬੜੇ ਟਾਈਮ ਤੋਂ। ਉਹਦੇ ਨਾਲ ਹੁੰਦਾ ਕੀ ਹੈ ਕਿ ਜਿਹੜੀ ਪਹਿਲਾਂ ਗੱਲਾਂ ਕਹੀਆਂ ਗਈਆਂ ਨੇ ਨਾ, ਉਹਦੇ ਵਿੱਚ ਹੀ ਆਪਾਂ ਘੁੰਮੀ ਜਾਂਦੇ ਹਾਂ। ਹੁਣ ਜਿਹੜੀ ਨਵੀਂ ਸੋਚ ਦੇ ਬੰਦੇ ਪਾਉਂਦੇ ਆ, ਜਿੱਦਾਂ ਤੁਸੀਂ ਲਰਨ ਕੀਤੀਆਂ, ਮੈਨੂੰ ਬਹੁਤ ਸੋਹਣਾ ਲੱਗਿਆ। ਆਈ ਸਪੋਕਨ ਟੂ ਯੂ ਮੈਨੀ ਟਾਈਮਸ ਨਾਓ, and every time I've spoken to you I have listened to so many amazing things, and that is the reason I have brought you here ਕਿ ਆਓ ਭਰਾ ਜੀ ਬੈਠੋ ਸਾਡੇ ਨਾਲ। ਇੱਕ ਤਾਂ ਇਹ ਹੈ ਕਿ ਇੱਕ ਪਲੇਟਫਾਰਮ ਇੱਦਾਂ ਦਾ ਹੈ ਕਿ ਜਿਹੜੇ ਤੁਸੀਂ ਬਹਿ ਕੇ ਸੀਰੀਅਸਲੀ ਕਿਸੇ ਨੂੰ ਵੈਲਿਊ ਦੇ ਸਕਦੇ ਹੋ। ਅਗਲਾ ਦੇਖੋ ਜੀ, 5 ਉਂਗਲਾਂ ਹੁੰਦੀਆਂ, ਇਟਸ ਨਾਟ ਅਬਾਊਟ ਦੈਟ ਕਿ 5 ਉਂਗਲਾਂ ਇੱਕੋ ਬਰਾਬਰ ਹੋਣ ਤੇ 5 ਬੰਦਿਆਂ ਨੂੰ ਤੁਸੀਂ ਪਸੰਦ ਵੀ ਆਓ, ਬਟ ਉਹ ਆਪਣਾ ਰੀਜ਼ਨ ਨਹੀਂ ਹੈਗਾ। ਰੀਜ਼ਨ ਸਿਰਫ ਇਹ ਕਿ ਜਿਹੜੀ ਇੱਕ ਉਂਗਲ ਆਪਣੇ ਨਾਲ ਕਨੈਕਟ ਕਰ ਜੇ, ਉਹਦੇ ਨਾਲ ਹੀ ਗੱਲ ਕਰਨ ਵਾਲੇ, ਹੈ ਨਾ। ਸੋ that is why, and I believe in the universe and how it connected us. ਫਿਰ ਵੀਰ ਜੀ ਨਾਲ ਗੱਲਾਂ ਕੀਤੀਆਂ ਤਾਂ ਪਤਾ ਲੱਗਿਆ ਕਿ ਵੀਰ ਜੀ ਸਾਡੇ ਪਿੰਡ ਦੇ, ਉਹ ਨਾਨਕਿਆਂ ਦੇ ਕੋਲ ਦੇ ਪਿੰਡ ਦੇ ਹੀ ਆ। ਪਹਿਲਾਂ ਤਾਂ ਆਪਾਂ ਇੱਥੇ ਸ਼ੁਰੂ ਕਰੀਏ ਬਰੋ ਕਿ ਤੁਸੀਂ ਯੂਨੀਵਰਸ ਦੀ ਗੱਲ ਕਰਦੇ ਹੋ। ਵਾਟ ਇਜ਼ ਯੂਨੀਵਰਸ ਟੂ ਯੂ? ਯੂਨੀਵਰਸ ਦਾ ਮਤਲਬ ਹੈ ਕੀ ਹੈ? ਹਰੇਕ ਬੰਦਾ ਆਪਦੇ ਆਪ 'ਚ ਯੂਨੀਵਰਸ ਆ। ਇਹ ਆਪਾਂ ਉਹਦਾ ਪਾਰਟ ਨਹੀਂ ਹੈਗੇ ਯੂਨੀਵਰਸ ਦਾ, ਆਪਾਂ ਆਪ ਹੀ ਯੂਨੀਵਰਸ ਆ। ਹਰ ਬੰਦਾ, ਇੰਨੀ ਜ਼ਿਆਦਾ ਪਾਵਰ ਆ ਹਰ ਬੰਦੇ 'ਚ, ਇੰਨੀ ਸ਼ਕਤੀ ਆ। ਬਸ
ਜਿਵੇਂ ਆਪਣਾ ਜਦੋਂ ਆਪਾਂ ਵੱਡੇ ਹੁੰਦੇ ਆ ਜਿਹੇ ਜਿਹੇ ਮਾਹੌਲ 'ਚ, ਜਿਹੜੇ ਪਰਿਵਾਰ 'ਚ, ਜਿਵੇਂ ਹੁਣ ਪੰਜਾਬੀ ਜਾਂ ਹਿੰਦੂ ਫੈਮਿਲੀ ਜਾਂ ਸਿੱਖ ਫੈਮਿਲੀ ਜਾਂ ਵੈਸਟਰਨ ਕੰਟਰੀਜ਼ 'ਚ ਜਾਂ ਗੋਰੇ ਕਾਲੇ ਕੋਈ ਵੀ ਹੋ ਸਕਦਾ, ਉਹ ਬਸ ਬੰਦਾ ਜੰਮਣ ਤੋਂ ਲੈ ਕੇ ਮਰਨ ਤੱਕ ਉਹਦੇ ਅਕੋਰਡਿੰਗ ਹੀ ਜਿਹੇ ਜਿਹੇ ਐਟਮੋਸਫੇਅਰ 'ਚ ਵੱਡਾ ਹੋਇਆ ਹੁੰਦਾ, ਉਹਦਾ ਸਬਕੌਂਸ਼ੀਅਸ ਮਾਈਂਡ ਉਵੇਂ ਤਿਆਰ ਹੋ ਜਾਂਦਾ ਤੇ ਉਹ ਆਟੋ ਪਾਇਲਟ ਤੇ ਹੀ ਆਪਣੀ ਸਾਰੀ ਜ਼ਿੰਦਗੀ ਕੱਢ ਦਿੰਦਾ। ਜਿਹੜੀਆਂ ਪਾਵਰਸ ਨੇ, ਮੈਂ ਤੁਹਾਨੂੰ ਕਿਹਾ ਹਰ ਬੰਦੇ 'ਚ ਪਾਵਰਸ ਨੇ, ਉਹਨਾਂ ਨੂੰ ਬਿਨਾਂ ਜਾਣੇ ਬਿਨਾਂ ਐਕਟੀਵੇਟ ਕਰੇ ਐਂ ਚਲਿਆ ਜਾਂਦਾ। ਹਰ ਬੰਦੇ 'ਚ ਪਾਵਰ ਆ, ਹਰ ਬੰਦਾ ਆਪਦੀ ਜ਼ਿੰਦਗੀ 'ਚ ਕੁਝ ਵੀ ਅਚੀਵ ਕਰ ਸਕਦਾ, ਰਾਈਟ। ਹੁਣ ਤੁਸੀਂ ਕਿਹਾ ਸੀ ਵੀ ਯੂਨੀਵਰਸ ਤੁਹਾਡੇ ਲਈ ਕੀ ਆ। ਯੂਨੀਵਰਸ ਮੇਰੇ ਲਈ ਮੇਰਾ ਆਪਦਾ ਆਪ ਹੈ, ਵੀ ਮੈਂ ਆ ਯੂਨੀਵਰਸ। ਕਿਉਂਕਿ ਆਪਣੇ ਜਿਹੜਾ ਆਪਾਂ ਸਿੱਖ ਰਿਲੀਜਨ ਨੂੰ ਬਿਲੋਂਗ ਕਰਦੇ ਆ, ਹਨਾ, ਤੇ ਉਹਦੇ 'ਚ ਵੀ ਕਈ ਚੀਜ਼ਾਂ ਨੇ, ਜਿਵੇਂ ਇੱਕ ਜਿਹੜੀ ਪੰਕਤੀ ਆ ਗੁਰੂ ਗ੍ਰੰਥ ਸਾਹਿਬ 'ਚ, ਉਹਦੇ 5-7 ਬੰਦਿਆਂ ਨੇ, ਅੱਡੋ ਅੱਡ ਸੰਸਥਾਵਾਂ ਨੇ, ਉਹਨਾਂ ਨੇ ਆਪਦੇ ਹਿਸਾਬ ਨਾਲ ਉਹਦੇ ਮੀਨਿੰਗ ਕਰਤੇ, ਠੀਕ ਆ। ਪਰ ਜੇ ਮੈਂ ਉਹਨੂੰ ਆਪਦੇ ਹਿਸਾਬ ਨਾਲ ਪੜ੍ਹਦਾ ਟੋਟਲੀ, ਠੀਕ ਆ, ਜਿੰਨੀ ਕੁ ਮੇਰੀ ਸਮਝ ਆ, ਜਿੰਨਾ ਕੁ ਮੈਂ ਉਹਨੂੰ ਦੇਖਦਾ, ਮੈਂ ਥੋੜ੍ਹਾ ਬਹੁਤ ਜਿਵੇਂ ਜਿਹੜਾ ਆਪਣਾ ਜਿਹੜੇ ਟੀਕੇ ਕਰਦੇ ਨੇ ਉਹਨਾਂ ਨੂੰ ਪੜ੍ਹਿਆ ਵੀ ਉਹ ਕਿਵੇਂ ਅਰਥ ਲੈਂਦੇ ਨੇ, ਕਿਵੇਂ ਅਰਥ ਕਰਦੇ ਨੇ ਉਹ ਵਰਡਾਂ ਦੇ, ਹਨਾ। ਤੇ ਉਹ ਮੈਂ ਸਾਰੀ ਮੇਰੇ ਕਾਮਨ ਸੈਂਸ ਦੇ ਨਾਲ, ਵੀ ਜਿਵੇਂ ਆਪਣੀ ਬਾਣੀ 'ਚ ਲਿਖਿਆ ਵੀ ਜੋ ਬ੍ਰਹਮੰਡ ਸੋਈ ਪਿੰਡ ਹੈ, ਜੋ ਸਾਰਾ ਬ੍ਰਹਮੰਡ 'ਚ ਆ, ਜਿੰਨਾ ਕੁਛ ਵੀ ਹੈਗਾ ਸਾਰੇ ਬ੍ਰਹਮੰਡ 'ਚ, ਵੀ ਉਹ ਸਾਰਾ ਕੁਛ ਆਪਣੇ ਅੰਦਰ ਹੈ, ਪਿੰਡੇ 'ਚ ਆ, ਠੀਕ ਹੈ। ਜਾਂ ਜਿਵੇਂ ਕਹਿੰਦੇ ਸੀ ਵੀ ਜੋ ਮੰਗੇ ਠਾਕੁਰ ਆਪਣੇ ਸੇ ਸੂਈ ਸੂਈ ਦੇਵੇ, ਵੀ ਆਪਾਂ ਨੂੰ ਸਾਰੀ ਜ਼ਿੰਦਗੀ ਮੈਂ ਤਾਂ ਇਹੀ ਸੁਣਿਆ ਵੀ ਜੋ ਰੱਬ ਤੋਂ ਮੰਗੋਗੇ ਤੁਸੀਂ, ਤੁਹਾਨੂੰ ਉਹੀ ਮਿਲੂਗਾ, ਠੀਕ ਆ। ਪਰ ਅਸਲ 'ਚ ਜਿਹੜੀ ਉਹ ਬਾਣੀ ਲਿਖ ਕੇ ਗਏ ਸੀ, ਜਿੰਨੀ ਕੁ ਮੈਨੂੰ ਸਮਝ ਆ, ਵੀ ਉਹ ਇਹ ਲਿਖ ਕੇ ਗਏ ਸੀ ਵੀ ਤੁਸੀਂ ਇਹ ਠਾਕੁਰ ਹੋ, ਤੁਸੀਂ ਆਪਦੇ ਆਪ ਨਾਲ ਹੀ ਗੱਲ ਕਰਨੀ ਆ, ਔਰ ਬਾਹਰ ਤਾਂ ਕੁਛ ਹੈ ਨਹੀਂ। ਆਪਾਂ ਨੇ ਕਿਹੜਾ ਕੋਈ ਰੱਬ ਦੇਖਿਆ, ਜ਼ਿੰਦਗੀ ਆਪਾਂ ਨੇ ਜਿਉਣੀ ਹੈ ਨਾ, ਤਾਂ ਆਪਾਂ ਆਪਦੇ ਆਪ ਨਾਲ ਗੱਲਾਂ ਕਰਕੇ ਜਦੋਂ ਧਿਆਨ 'ਚ ਬਹਿੰਦੇ ਆ, ਆਪਾਂ ਮੈਡੀਟੇਸ਼ਨ ਸਵੇਰੇ ਆਪਦੇ ਆਪ ਨਾਲ ਬਹਿੰਦੇ ਆ। ਮੈਂ ਕੋਈ ਵੀ ਬੰਦਾ ਸੁਣ ਰਿਹਾ, ਜ਼ਿਆਦਾਤਰ ਬੰਦੇ ਜੇ ਕਰਦੇ ਹੋਏ ਉਹਨਾਂ ਨੂੰ ਪਤਾ ਹੋਣਾ ਇਹ ਚੀਜ਼ਾਂ ਦਾ, ਵੀ ਜਿਵੇਂ ਆਪਾਂ ਧਿਆਨ 'ਚ ਬਹਿੰਦੇ ਆ, ਸਟਾਰਟ ਕਰਦੇ ਆ, ਮੈਂ ਕਹਿੰਦਾ ਵੀ ਕੋਈ 5 ਮਿੰਟ ਵੀ ਬੰਦਾ ਐਂ ਸਿੱਧਾ ਬੈਕ ਸਿੱਧੀ ਰੱਖ ਕੇ ਥੱਲੇ ਐਂ ਬਹਿ ਨਹੀਂ ਸਕਦਾ ਸਿੱਧਾ, ਕਿਉਂਕਿ ਆਪਣਾ ਜਿਹੜਾ ਬ੍ਰੇਨ ਹੈ ਉਹ ਉਵੇਂ ਸੈਟਅਪ ਹੋਇਆ ਜਿੱਦਾਂ ਦੇ ਆਪਾਂ ਦੀ ਸੁਰਤ ਸਾਂਭੀ ਹੈ, ਉਦੋਂ ਦਾ ਉਵੇਂ ਸੈਟਅਪ ਹੋਇਆ। ਉਹ ਬੈਠਣਾ ਨਹੀਂ ਚਾਹੁੰਦਾ, ਉਹ ਭੱਜਣਾ ਚਾਹੁੰਦਾ, ਵੀ ਮੈਂ ਭੱਜਾਂ। ਉਹ ਕੀ ਕਰਦਾ ਫਿਰ, ਉਹ ਤੁਹਾਡੇ ਕਦੇ ਖੁਰਕਠਾ ਦਿੰਦਾ, ਕਦੇ ਸਾਲਾ ਕਿਧਰੇ ਭੱਜ ਜਾਂਦਾ, ਦਿਮਾਗ ਕਿਧਰੇ ਭੱਜ ਜਾਂਦਾ, ਹਨਾ, ਵੀ ਉਹ ਤੁਹਾਨੂੰ ਬੈਠਣ ਨਹੀਂ ਦੇ ਰਿਹਾ। ਤੁਹਾਡੇ ਕੰਮ ਯਾਦ ਆ ਜਾਂਦੇ ਨੇ, ਉਹ ਯਾਰ ਵੀ ਕੱਲ ਨੂੰ ਕਰਾਂਗੇ ਮੈਡੀਟੇਸ਼ਨ, ਅੱਜ ਤਾਂ ਹੁਣ ਉਹ ਕਰਕੇ ਆਉਣਾ, ਤੁਹਾਨੂੰ ਕੋਈ ਨਾ ਕੋਈ ਰੀਜ਼ਨ ਦੇ ਦੇਣਾ ਦਿਮਾਗ ਨੇ। ਬਸ ਜਿਹੜਾ ਇਹ ਦਿਮਾਗ ਹੈ, ਇਹਦੀ ਖੇਡ ਹੈ ਸਾਰੀ, ਜਿਹੜਾ ਆਪਾਂ ਨੂੰ ਟਿਕਣ ਨਹੀਂ ਦੇ ਰਿਹਾ, ਜਿਹੜਾ ਇਹਨੂੰ ਬਸ ਕੰਟਰੋਲ ਕਰਨਾ। ਜਦੋਂ ਤੁਹਾਨੂੰ ਇਹਨੂੰ ਕੰਟਰੋਲ ਕਰਨਾ ਆ ਗਿਆ, ਤੁਹਾਡੀਆਂ ਪਾਵਰਸ ਐਕਟੀਵੇਟ ਹੋਣ ਲੱਗ ਜਾਣਗੀਆਂ। ਤੁਹਾਨੂੰ ਜ਼ਿੰਦਗੀ 'ਚ ਕੋਈ ਦੁੱਖ, ਈਵਨ ਕਿ ਕੋਈ ਤੁਹਾਡਾ ਫੈਮਿਲੀ 'ਚੋਂ, ਆਪਣੇ ਸਾਰਿਆਂ ਤੋਂ ਵੱਡਾ ਦੁੱਖ ਮੰਨਿਆ ਜਾਂਦਾ ਕੋਈ ਤੁਹਾਡਾ ਫੈਮਿਲੀ 'ਚੋਂ, ਮਾਂ ਬਾਪ, ਭੈਣ ਭਰਾ, ਬੱਚਾ, ਪਾਰਟਨਰ, ਜਦੋਂ ਚਲਿਆ ਜਾਵੇ ਦੁਨੀਆ 'ਚ, ਉਹ ਸੱਚ ਹੈ, ਜਾਣਾ ਸਾਰਿਆਂ ਨੇ, ਠੀਕ ਆ। ਵੀ ਜਦੋਂ ਈਵਨ ਕਿ ਉਹ ਵੀ ਹੋ ਜੇ ਨਾ ਤੁਹਾਡੀ ਫੈਮਿਲੀ 'ਚ, ਤਾਂ ਵੀ ਤੁਸੀਂ ਬੈਲੈਂਸ ਰਹਿੰਦੇ ਹੋ। ਜੇ ਤੁਸੀਂ ਬਹੁਤ ਜ਼ਿਆਦਾ ਸਕਸੈਸ ਅਚੀਵ ਕਰ ਲਈ, ਜਾਂ ਖੁਸ਼ੀ ਦੀ ਕੋਈ ਵੱਡੀ ਖੁਸ਼ੀ ਦੀ ਗੱਲ ਆ ਗਈ, ਤਾਂ ਵੀ ਤੁਸੀਂ ਬੈਲੈਂਸ ਰਹਿੰਦੇ ਹੋ, ਵੀ ਠੀਕ ਆ, ਨੋਰਮਲ ਆ। ਉਵੇਂ ਲਾਈਫ ਹੋਣੀ ਚਾਹੀਦੀ ਆ ਬੰਦਿਆਂ ਦੀ। ਹੁਣ ਤੁਸੀਂ ਜਦੋਂ ਆਪਣੀ ਸੁਸਾਇਟੀ 'ਚ ਜਾਂਦੇ ਆ ਬਾਹਰੇ, ਤਾਂ ਆਪਾਂ ਦੇਖਦੇ ਹਾਂ ਵੀ ਭੱਜ ਦੌੜ ਲੱਗੀ ਹੋਈ ਆ ਲੋਕਾਂ 'ਚ, ਨਾ, ਖਾਸ ਕਰ ਆਪਣੀ ਸੁਸਾਇਟੀ ਦੇ ਮੇਰੇ ਹੈਗੇ, ਆਪਣੇ ਸਾਰਿਆਂ ਦੇ ਯਾਰ ਦੋਸਤ, ਫਰੈਂਡ ਸਰਕਲ ਹੈਗਾ ਨਾ, ਆਪਾਂ ਦੇਖਦੇ ਹਾਂ ਵੀ ਇੱਕ ਚੀਜ਼ ਆਪਾਂ ਨੂੰ ਸਮਝਣੀ ਪਊਗੀ, ਵੀ ਜਦੋਂ ਆਪਾਂ ਕੰਟਰੀ 'ਚ ਆ ਗਏ, ਆਪਾਂ ਜਿਹੜੇ ਮਾਹੌਲ 'ਚ ਆਪਾਂ ਵੱਡੇ ਹੋਏ, ਆਪਾਂ ਇੰਡੀਆ ਵੱਡੇ ਹੋਏ ਆ, ਉੱਥੇ ਪੜ੍ਹੇ ਆ, ਹਨਾ, ਸਾਰਾ ਉੱਥੇ ਦੇ ਮਾਹੌਲ 'ਚ ਆਪਾਂ ਵੱਡੇ ਹੋਏ, ਆਪਣਾ ਸੈਟਅਪ ਉਹਦੇ ਅਕੋਰਡਿੰਗ ਹੋਇਆ। ਹਾਂ, ਇੱਥੇ ਆਪਾਂ ਨੂੰ ਰੂਲ ਫੋਲੋ ਕਰਦੇ ਹਾਂ, ਜਿਵੇਂ ਹੁਣ ਆਪਾਂ ਉੱਥੇ ਰੈੱਡ ਲਾਈਟ ਵੀ ਜੰਪ ਕਰ ਦਿੰਦੇ ਆ, ਬੈਲਟ ਨਹੀਂ ਲਾਉਂਦੇ, ਹਨਾ, ਜਾਂ ਵੀ ਕਿਊ 'ਚ ਖੜਦੇ ਆ ਜਦੋਂ ਆਪਾਂ ਕਿਤੇ ਜਾਂਦੇ ਆ, ਜਾਂ ਜਿਹੜੇ ਵੀ ਉਰੇ ਸੈਟਅਪ ਪੱਕੇ ਰੂਲ ਨੇ ਉਹਨਾਂ ਨੂੰ ਫੋਲੋ ਕਰਦੇ ਆ ਆਪਾਂ। ਹੋਰ ਕੋਈ ਜਿਵੇਂ ਉਰੇ ਲੋਕ ਜ਼ਿੰਦਗੀ ਜਿਉਂਦੇ ਨੇ ਕੰਟਰੀ ਦੇ ਹਿਸਾਬ ਨਾਲ, ਉਵੇਂ ਨਹੀਂ ਆਪਾਂ ਨੇ ਆਪਦੀ ਜ਼ਿੰਦਗੀ ਚੇਂਜ ਕੀਤੀ। ਹੁਣ ਜਵਾਕ ਉਰੇ ਜੰਮੇ ਨੇ, ਆਪਾਂ ਉਹਨਾਂ ਨੂੰ ਮੱਤ ਦੇਈ ਜਾਂਦੇ ਜਿਹੜੀ ਆਪਾਂ ਨੂੰ ਪਤਾ ਹੈ, ਜਿਹੇ ਜਿਹੇ ਮਾਹੌਲ 'ਚ ਆਪਾਂ ਵੱਡੇ ਹਾਂ। ਆਪਾਂ ਨੂੰ ਤਾਂ ਉਰੇ ਦਾ ਕੁਝ ਪਤਾ ਹੀ ਨਹੀਂ, ਜਾਂ ਤਾਂ ਆਪਾਂ ਉਰੇ ਜੰਮੇ ਹੋਈਏ, ਉਰੇ ਗਰੋ ਹੋਈਏ, ਆਪਾਂ ਨੂੰ ਉਰੇ ਦਾ ਸਿਸਟਮ ਪਤਾ ਹੋਵੇ ਵੀ ਕੀ ਹੈ ਉਰੇ ਦਾ ਸਿਸਟਮ। ਆਪਾਂ ਨੂੰ ਤਾਂ ਪਤਾ ਹੀ ਕੁਝ ਨਹੀਂ। ਆਪਾਂ ਨੂੰ ਤਾਂ ਉਹਨਾਂ ਨੂੰ ਸਿੱਖਣਾ ਚਾਹੀਦਾ, ਬੱਚਿਆਂ ਤੋਂ, ਵੀ ਭਾਈ ਵੀ ਆਹ ਕਿਵੇਂ ਚੀਜ਼ਾਂ ਨੇ, ਕੀ ਚੱਲ ਰਿਹਾ। ਹੁਣ ਆਪਣੇ ਕੀ ਕਰਦੇ ਨੇ ਮਾਂ ਪਿਓ,
ਪੇਰੈਂਟਸ ਨੇ ਜਿਹੜੇ ਮੈਂ ਦੇਖਦਾ, ਉਹ ਬੱਚਿਆਂ ਨੂੰ ਦੱਸਦੇ ਨੇ ਵੀ ਨਹੀਂ ਤੂੰ ਆਹ ਗਲਤੀ ਕਰ ਰਿਹਾ ਹੈ, ਆਏ ਨਹੀਂ ਕਰਨਾ। ਉਹ ਜੋ ਉਹਨਾਂ ਨੂੰ ਦੱਸ ਰਹੇ ਨੇ ਉਹ ਆਪਦੇ ਮਤ ਦੇ ਅਕੋਰਡਿੰਗ ਦੱਸ ਰਹੇ ਨੇ ਨਾ, ਉਹਨਾਂ ਨੂੰ ਆਏ ਵੀ ਅਸੀਂ ਬਹੁਤ ਵਧੀਆ ਦੱਸ ਰਹੇ ਹਾਂ, ਪਰ ਅਸਲ 'ਚ ਉਹ ਬੱਚੇ ਨੂੰ ਕਨਫਿਊਜ਼ ਕਰਦੇ ਨੇ। ਬੱਚਾ ਬਾਹਰ ਕੁਝ ਹੋਰ ਦੇਖਦਾ, ਸਕੂਲ 'ਚ ਕੁਝ ਹੋਰ ਲਰਨ ਕਰਕੇ ਆਉਂਦਾ, ਪਰ ਜਦੋਂ ਘਰੇ ਆਉਂਦਾ ਪੇਰੈਂਟਸ ਉਹਨੂੰ ਕੁਝ ਹੋਰ ਕਹਿ ਦਿੰਦੇ ਨੇ। ਠੀਕ ਹੈ, ਨਾਲੇ ਔਨ ਟਾਪ ਆਫ ਇਟ ਬਾਈ ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ, ਇਹਦੇ ਵਿੱਚ ਵੀ ਮੈਂ ਯੂਨੀਵਰਸ ਲੈ ਕੇ ਆਊਂਗਾ। ਆਪਾਂ ਸਾਰੇ ਇੰਡੀਵਿਜੂਅਲ ਪਰਸਨੈਲਿਟੀਜ਼ ਹਾਂ, ਰਾਈਟ? ਤੁਸੀਂ ਅੱਡ ਹੋ, ਮੈਂ ਅੱਡਾਂ, ਸਾਰੀ ਦੁਨੀਆ ਅੱਡ ਆ। ਠੀਕ ਆ, ਜਦ ਆਪਾਂ ਨੂੰ ਡਿਫਰੈਂਟ ਬਣਾਤਾ, ਜਾਂ ਤਾਂ ਆਏ ਹੋਵੇ ਨਾ ਵੀ ਤੁਹਾਨੂੰ ਤੇ ਮੈਨੂੰ, ਜਾਂ ਮਾਂ ਜਾਂ ਪੁੱਤ ਨੂੰ, ਜਾਂ ਮਾਂ ਤਾਂ ਧੀ ਨੂੰ, ਧੀ ਨੂੰ ਪਿਓ, ਪੁੱਤ ਨੂੰ, ਵੀ ਐਂ ਕਹਿਣ ਵੀ ਇਹ ਇੱਕੋ ਹੀ ਨੇ ਨਾ, ਉਹ ਡਿਫਰੈਂਟ। ਆਪਾਂ ਕਹਿੰਦੇ ਵੀ ਦੋ ਜਾਣੇ ਨੇ, ਆਪਾਂ ਇਹ ਤਾਂ ਨਹੀਂ ਕਹਿੰਦੇ ਜਿੱਡਾ ਮਰਜ਼ੀ ਨੇੜੇ ਦਾ ਰਿਸ਼ਤਾ ਵੀ ਉਹ ਇੱਕ ਨੇ, ਉਹ ਦੋ ਕਹਿੰਦੇ ਨਾ ਵੀ ਉਹ ਦੋ ਡਿਫਰੈਂਟ ਪਰਸਨੈਲਿਟੀਜ਼ ਨੇ। ਹੁਣ ਜਦੋਂ ਇੱਕ ਨਵਾਂ ਜੀ ਕਹਿ ਲਓ ਤੁਸੀਂ, ਤਾਂ ਇੱਥੇ ਆ ਗਿਆ ਧਰਤੀ ਤੇ, ਆ ਲਾਈਫ 'ਚ ਆ ਗਿਆ। ਠੀਕ ਆ, ਉਹ ਜੰਮ ਪਿਆ, ਉਹ ਇੱਕ ਡਿਫਰੈਂਟ ਹੈ। ਤੁਸੀਂ ਐਜ਼ ਅ ਪੇਰੈਂਟ ਤੁਹਾਡੀ ਰਿਸਪੌਂਸਿਬਿਲਿਟੀ ਆ ਉਹਨੂੰ ਪਾਲਣਾ, ਉਹਨੂੰ ਸੱਟ ਨਾ ਉਹਦੇ ਲੱਗਣ ਦੇਵੇ, ਕਿਉਂਕਿ ਉਹਨੂੰ ਛੋਟੇ ਹੁੰਦੇ ਨੂੰ ਉਹਨੂੰ ਪਤਾ ਨਹੀਂ ਹੈਗਾ। ਪਰ ਔਨ ਟਾਪ ਆਫ ਇਟ ਆਈ ਸਟਿਲ ਸਟਰੋਂਗਲੀ ਬਲੀਵ ਦੈਟ, ਇਹ ਮੇਰੀ ਗੱਲ ਕਈ ਮੈਨੂੰ ਲੱਗਦਾ ਵੀ ਇਹ ਸਮਝ ਆਊਗੀ, ਪਰ ਵੀ ਮੈਂ ਇਹ ਬਲੀਵ ਕਰਦਾ ਵੀ ਕੁਦਰਤ ਨੇ ਇਕੱਲੇ ਹਿਊਮਨਸ ਨੂੰ ਨਹੀਂ, ਈਵਨ ਕਿ ਜਿਹੜੇ ਆ ਦਰਖਤ ਨੇ ਇਹ ਵੀ ਕੁਦਰਤ ਦਾ ਹੀ ਪਾਰਟ ਆ ਨਾ। ਹਰ ਉਸ ਸੰਜੀਵ ਚੀਜ਼ ਨੂੰ ਕੁਦਰਤ ਨੇ, ਯੂਨੀਵਰਸ ਨੇ ਇੰਨਾ ਕੈਪੇਬਲ ਬਣਾਇਆ ਜੰਮਣ ਤੋਂ ਲੈ ਕੇ ਮਰਨ ਤੱਕ, ਵੀ ਉਹ ਆਪਦੀ ਲੁੱਕ ਆਫਟਰ ਆਪ ਕਰ ਸਕੇ। ਠੀਕ ਆ, ਉਹ ਬੱਚੇ ਆਲਰੇਡੀ ਬਹੁਤ ਸਟਰੋਂਗ ਨੇ। ਹਾਂ, ਜਦੋਂ ਛੋਟੇ ਨੇ, ਟੋਲਰ ਨੇ, ਤਾਂ ਨਹੀਂ ਪਤਾ ਵੀ ਕਿਸੇ ਸੁੱਚ ਨੂੰ ਹੱਥ ਪਾ ਲਿਆ, ਕਰੰਟ ਲੱਗ ਗਿਆ, ਜਾਂ ਕਿਸੇ ਟੋਏ 'ਚ ਡਿੱਗ ਗਏ, ਚਲੋ ਉਹ ਆਪਣੀ ਰਿਸਪੌਂਸਿਬਿਲਿਟੀ ਆ। ਜਦੋਂ ਬੱਚੇ ਸਕੂਲ ਜਾਣ ਲੱਗੇ, ਵੱਡੇ ਹੋ ਗਏ, ਉਹਨਾਂ ਦੇ ਅਕੋਰਡਿੰਗ, ਕਿਉਂਕਿ ਉਹ ਡਿਫਰੈਂਟ ਪਰਸਨੈਲਿਟੀ ਨੇ, ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਵੱਡੇ ਹੋਣ ਦਿਓ। ਹੋ ਸਕਦਾ ਹੈ ਤੁਸੀਂ ਜੋ ਉਹਨਾਂ ਨੂੰ ਦੱਸ ਰਹੇ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਉਹ ਦੱਸ ਰਹੇ, ਤੁਹਾਨੂੰ ਪਤਾ, ਤੇ ਆਪਦੇ ਵਰਗਾ ਬਣਾ ਰਹੇ ਹੋ, ਇਹਦਾ ਮਤਲਬ ਉਹ ਤਾਂ ਡਿਫਰੈਂਟ ਨੇ। ਆਪਾਂ ਉਹਨਾਂ ਨੂੰ ਦੱਸ ਕੇ ਕਿਉਂ ਆਪਦੇ ਵਰਗਾ ਬਣਾਈਏ? ਠੀਕ ਹੈ ਨਾ, ਦੈਟਸ ਅਗੇਂਸਟ ਟੂ ਦ ਯੂਨੀਵਰਸ, ਅਗੇਂਸਟ ਟੂ ਦ ਨੇਚਰ। ਜਾਂ ਤੁਸੀਂ ਗੱਲ ਕਰਦੇ ਹੋ ਤੇ ਇਹ ਗੱਲ ਕਹਿੰਦੇ ਹੋ ਕਿ we are all individuals. Now, I want you to go back into it now. Question yourself. ਕਿ ਜੇ ਮੈਂ ਇੰਡੀਵਿਜੂਅਲ ਹੁੰਦਾ, ਜੇ ਮੇਰੀ ਕੋਈ ਆਪਣੀ ਹੋਂਦ ਹੁੰਦੀ, ਜਾਂ ਮੈਂ ਵੱਖਰਾ ਹੁੰਦਾ, ਤਾਂ ਮੈਂ ਤੇਰੇ ਵਾਂਗ ਸੋਚਦਾ ਵੀ ਨਾ ਹੁੰਦਾ, ਤਾਂ ਮੈਂ ਤੁਹਾਡੇ ਵਾਂਗ ਰੋਂਦਾ ਵੀ ਨਾ ਹੁੰਦਾ, ਤੁਹਾਡੇ ਵਾਂਗ ਮੈਂ ਹੱਸਦਾ ਵੀ ਨਾ ਹੁੰਦਾ, ਤੁਹਾਡੇ ਵਾਂਗ ਮੈਂ ਆਪਣੇ ਦਿਮਾਗ ਦੇ ਵਿੱਚ ਜਾਂ ਪਿਆਰ ਲਾ ਲਓ, ਇੱਜ਼ਤ ਲਾ ਲਓ, ਉਹ ਚੀਜ਼ਾਂ ਸੋਚਦਾ ਵੀ ਨਾ ਹੁੰਦਾ ਜੇ ਮੈਂ ਵੱਖਰਾ ਹੁੰਦਾ। ਸੋ ਵੱਖਰੇ ਤੇ ਆਪਾਂ ਕਿਸੇ ਪਾਸਿਓਂ ਹੈ ਨਹੀਂ ਗੇ। ਵੱਖਰਾ ਕੀ ਹੁੰਦਾ ਆ? ਵੱਖਰਾ ਹੁੰਦਾ ਆ ਤੁਹਾਡਾ ਐਕਸਪੀਰੀਅੰਸ। ਵੱਖਰਾ ਹੁੰਦਾ ਕਿ ਤੁਸੀਂ ਜ਼ਿੰਦਗੀ ਕਿੰਨੀ ਜਿਉਈ ਹੈ। ਤੁਸੀਂ ਅੱਜ 36 ਸਾਲਾਂ 40 ਸਾਲਾਂ ਦੇ ਹੋ, ਰਾਈਟ? ਤੁਹਾਡੀ ਸੋਚ ਉਹ ਐਕਸਪੀਰੀਅੰਸ ਦੇ ਉੱਪਰ ਖੜੀ ਹੈ। ਨਾਓ ਇਫ ਯੂਰ ਫਾਦਰ ਸੇ ਸਮਥਿੰਗ ਟੂ ਯੂ, ਉਹਨਾਂ ਦੀ ਸੋਚ ਉਹ 60-70 ਸਾਲ ਦੀ ਐਕਸਪੀਰੀਅੰਸ 'ਤੇ ਖੜੀ ਆ। ਮਕੈਨਿਜ਼ਮ ਪਿੱਛੇ ਸੇਮ ਹੈ, ਅਤੇ ਤੁਹਾਡੇ ਬੱਚੇ ਦੇ ਵਿੱਚ ਵੀ, ਤੁਹਾਡੇ ਵਿੱਚ ਵੀ, ਤੁਹਾਡੇ ਮਾਂ ਪਿਓ ਵਿੱਚ ਵੀ, ਅਤੇ ਜਿਹੜਾ ਕੋਈ ਬਾਹਰ ਬੈਠਾ ਹੈ ਉਹਦੇ ਵਿੱਚ ਵੀ ਮਕੈਨਿਜ਼ਮ ਇੱਕ ਸੇਮ ਹੈ। ਜਿੱਦਾਂ ਫੋਨ ਆ, ਰਾਈਟ? ਫੋਨ ਦਾ ਮਕੈਨਿਜ਼ਮ ਕੀ ਹੁੰਦਾ ਆ? ਉਹਨੇ ਕਾਲ ਕਰਨੀ ਹੈ, ਕਾਲ ਕਰਨੀ ਉਹ ਕਰਨੀ ਹੈ, ਉਹਨੇ ਫੋਟੋ ਖਿੱਚਣੀ ਹੈ, ਉਹਨੇ ਫੋਟੋ ਖਿੱਚਣੀ ਉਹ ਖਿੱਚਣੀ ਹੈ। ਇੱਕ ਜਿਹੜਾ ਪ੍ਰੋਗਰਾਮਿੰਗ ਹੈ ਉਹ ਸੇਮ ਆ, ਰਾਈਟ? ਕੀ ਉਹਦੇ ਵਿੱਚ ਤੁਸੀਂ ਪਾਉਂਦੇ ਹੋ, ਕਿਹੜੀਆਂ ਵੀਡੀਓਜ਼ ਉਹਦੇ ਵਿੱਚ ਰੱਖਦੇ ਹੋ, ਕਿਹੜੀਆਂ ਫੋਟੋਜ਼ ਉਹਦੇ ਵਿੱਚ ਖਿੱਚਦੇ ਹੋ, ਕਿਹਨੂੰ ਤੁਸੀਂ ਕਾਲ ਕਰਦੇ ਹੋ, ਕਿਹਨੂੰ ਤੁਸੀਂ ਨੋਟ ਬਣਾਉਂਦੇ ਹੋ, ਕਿਹੜੇ ਨੋਟ ਲਿਖ ਕੇ ਰੱਖਦੇ ਹੋ, ਦੈਟ ਇਜ਼ ਟੋਟਲੀ ਡਿਫਰੈਂਟ। ਇਫ ਯੂ ਸੇ ਟੂ ਮੀ ਪੀਜੇ ਯੈਸ ਦੈਟ ਇਜ਼ ਐਨ ਇੰਡੀਵਿਜੂਅਲ ਥਿੰਗ, ਕਿਹੜੀ ਕੀ ਹੈ ਕਿ ਮੈਂ ਜਿਹੜੇ ਨੋਟ ਲਿਖੇ ਆ ਵਿੱਚ ਉਹ ਹੋ ਸਕਦਾ ਆ, ਹੋ ਸਕਦਾ ਹੈ ਸੋਨੂੰ ਬ్రో, ਬਟ ਇਟ ਇਜ਼ ਨਾਟ ਪੋਸੀਬਲ ਬਿਕੋਜ਼ ਯੂ ਨੋ ਵਾਈ? ਇੱਕ ਤੇਰੇ ਥਾਟ ਜਿਹੜਾ ਪ੍ਰੋਸੈਸ ਹੈ ਨਾ ਬ్రో, ਉਹ ਥਾਟ ਪ੍ਰੋਸੈਸ ਮੇਰੇ ਵਿੱਚ ਵੀ ਹੈ, ਮੇਰੇ ਨਾਲ ਦੀ ਵਿੱਚ ਵੀ ਹੈ, ਮੇਰੇ ਮਾਪਿਓ ਵਿੱਚ ਵੀ ਹੈ, ਤੁਹਾਡੇ ਮਾਪਿਓ ਵਿੱਚ ਵੀ ਹੈ। ਥਾਟ ਪ੍ਰੋਸੈਸ ਸੇਮ ਹੋਇਆ ਕਿ ਨਹੀਂ ਹੋਇਆ? ਐਗਰੀ। ਜੇ ਮੇਰਾ ਥਾਟ ਪ੍ਰੋਸੈਸ ਸੇਮ ਆ, ਸੋਚਦੇ ਉਹੀ ਹੋ, ਤੁਸੀਂ ਕੌਨਸ਼ੀਅਸਨੈਸ ਦੀ ਗੱਲ ਕੀਤੀ ਹੈ। ਕੌਨਸ਼ੀਅਸਨੈਸ ਸਾਡੀ ਸਾਰਿਆਂ ਦੀ ਇੱਕ ਆ, ਰਾਈਟ? ਕਿਉਂ ਇੱਕ ਆ? ਕਿਉਂਕਿ ਸਾਡੇ ਵਿੱਚ ਥਾਟ ਪ੍ਰੋਸੈਸ ਇੱਕ ਆ। Can you question that? No, you cannot question that. ਉਹ ਤਾਂ ਗੱਲ ਸਹੀ ਹੈ। We all have the thoughts ਹੈਗੇ ਆ ਨਾ।
ਹੁਣ ਉੱਥੇ ਕਿੱਥੇ ਇੰਡੀਵਿਜੂਅਲਿਟੀ ਹੋਊਗੀ ਜਿੱਥੇ ਤੁਹਾਡੇ ਥਾਟ ਬੈਠੇ ਆ ਸਾਰਿਆਂ ਨੂੰ, ਤੇਰੇ ਬੱਚੇ ਦੇ ਵੀ ਥਾਟ ਬੈਠੇ ਆ, ਉਹੀ ਕੁਝ ਤੈਨੂੰ ਸਿਖਾ ਰਿਹਾ ਆ। ਆਈ ਅੰਡਰਸਟੈਂਡ ਯੂ ਵਿਲ ਸੇ ਭਾਜੀ ਮੈਨੂੰ ਉਹ ਚੀਜ਼ਾਂ ਨਹੀਂ ਸਿਖਾ ਰਿਹਾ ਜਿਹੜੇ ਮੈਂ ਪਹਿਲਾਂ ਸਿੱਖੇ ਨੇ, ਪਰ ਇੱਕ ਡਿਫਰੈਂਟ ਵੇ ਨਾਲ ਚੀਜ਼ਾਂ ਸਿਖਾ ਰਹੇ ਹੋ ਨਾ। ਜੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਤੂੰ ਯਾਰ ਆਹ ਨਾ ਕਰ, ਆਪਣੇ ਆਪ ਨੂੰ ਓਪਨ ਰੱਖ, ਉਹ ਵੀ ਤਾਂ ਚੀਜ਼ ਸਿਖਾ ਹੀ ਰਹੇ ਹੋ ਨਾ, ਉਹ ਵੀ ਇੱਕ ਤਰੀਕੇ ਦਾ ਪੈਟਰਨ ਹੀ ਹੈ ਨਾ। ਹਾਂਜੀ, ਪਰ ਇਹਦੇ 'ਚ ਡਿਫਰੈਂਸ ਇਹ ਹੈ, ਜਿਹੜਾ ਇੱਕ ਤਾਂ ਹੁੰਦਾ ਵੀ ਜਿਵੇਂ ਹੁਣ ਸਪੋਜ਼ ਕਰੋ ਇੱਕ ਦੋ ਤਰ੍ਹਾਂ ਦਾ ਸਿਖਾਉਣਾ ਹੁੰਦਾ, ਦੋ ਤਰ੍ਹਾਂ ਦਾ, ਇੱਕ ਹੁੰਦਾ ਸਿਖਾਉਣਾ, ਇੱਕ ਹੁੰਦਾ ਦੱਸਣਾ। ਜਿਹੜਾ ਸੱਚ ਹੈ ਉਹ ਦੱਸਿਆ ਜਾ ਸਕਦਾ ਹੈ ਵੀ ਆਹ ਸੱਚ ਹੈ, ਠੀਕ ਆ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਵੀ ਮੈਂ ਹੁਣ ਮੇਰੇ ਬੱਚੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਭਾਈ ਮੇਰੇ ਨਾਲ ਬੈਠੋ ਧਿਆਨ 'ਚ 5 ਮਿੰਟ ਬੈਠੋ, ਜ਼ਿਆਦਾ ਟਾਈਮ ਨਹੀਂ, 5 ਮਿੰਟ ਬੈਠੋ ਥੋੜਾ, ਠੀਕ ਆ। ਹੁਣ ਉਹ ਮੈਂ ਦੱਸਦਾ, ਸੱਚ ਦੱਸਦਾ। ਸੱਚ ਦੀ ਡੈਫੀਨੇਸ਼ਨ ਕੀ ਹੈ? ਸੱਚ ਦੀ ਡੈਫੀਨੇਸ਼ਨ ਇਹੀ ਹੈ ਵੀ ਜਿਵੇਂ ਹੁਣ ਜਿਹੜੀਆਂ ਗੱਲਾਂ ਮੈਂ ਉਹਨਾਂ ਨੂੰ ਦੱਸਦਾ, ਮੇਰੇ ਲਵੇ ਆ ਕੇ, ਜਿਵੇਂ ਹੁਣ ਮੇਰੀ ਨਮਰੀਤ ਕਹਿ ਰਹੀ ਸੀ, ਮੇਰੀ ਕੁੜੀ ਆ 12 ਸਾਲਾਂ ਦੀ, ਮੈਨੂੰ ਕਹਿੰਦੀ ਵੀ ਪਾਪਾ ਸਕੂਲ 'ਚ ਇੱਕ ਕੁੜੀ ਆ ਸਾਡੀ ਕਲਾਸ 'ਚ ਵੀ ਉਹ ਬਹੁਤ ਅਨੋਏ ਕਰਦੀ ਆ ਸਾਰਿਆਂ ਨੂੰ, ਈਵਨ ਕਿ ਟੀਚਰ ਵੀ ਉਹ ਤੋਂ ਬਹੁਤ ਅਪਸੈਟ ਆ। ਪਰ ਕਹਿੰਦੀ ਟੁਡੇ we had 3 people of, with 3 friends, and we started to bully her back, like bully her. I said, did she bully you? ਉਹ ਕਹਿੰਦੀ ਨਹੀਂ, ਕਹਿੰਦੀ ਪਰ ਅਨੋਏ ਬਹੁਤ ਕਰਦੀ ਸੀ ਸਾਨੂੰ, ਵੀ ਜਿਵੇਂ ਸਾਨੂੰ ਬਾਲ ਨਹੀਂ ਦੇ ਰਹੀ ਸੀ, ਬਾਲ ਮੰਗ ਰਹੀ ਸੀ ਉਹ ਤੋਂ ਜਦੋਂ ਵੀ ਉਹਨਾਂ ਦਾ ਫ੍ਰੀ ਟਾਈਮ ਸੀ। ਤੇ ਮੈਂ ਕਿਹਾ ਵੀ ਤੂੰ ਜੇ ਉਹਦੀ ਥਾਂ ਤੇ ਤੂੰ ਹੁੰਦੀ, ਤੈਨੂੰ ਤੂੰ ਭੁੱਲ ਜਾ, forget about it, she annoys you or whatever she is. If you are there at her place, put your feet into her shoes, and 3 ਹੋਰ ਕੁੜੀਆਂ ਆ ਕੇ ਤੈਨੂੰ ਉਵੇਂ ਕਰਦੀਆਂ, ਤੈਨੂੰ ਕਿਵੇਂ ਫੀਲ ਹੁੰਦਾ? ਤੇ ਉਹ ਕਹਿੰਦੀ ਵੀ ਮੈਨੂੰ ਵਧੀਆ ਨਹੀਂ ਸੀ ਫੀਲ ਹੁੰਦਾ, ਵੀ ਮੈਂ ਬੈਡ ਫੀਲ ਕਰਦੀ, ਸੈਡ ਵੀ ਕਰਦੀ, ਉਹ ਸਾਰਾ ਮੈਂ ਰੋ ਵੀ ਪੈਂਦੀ। ਮੈਂ ਕਿਹਾ ਵੀ ਸੈਮ, ਮੈਂ ਕਿਹਾ ਜਿਹੜੀ ਉਹ ਤੈਨੂੰ ਅਨੋਏ ਕਰਦੀ ਆ, ਕਿਉਂਕਿ ਤੂੰ ਹੋ ਰਹੀ ਆ। The key is in your hand. Don't get annoyed. Distract yourself. Go to the different oval. Do some drawing. ਇਹ ਹੈਗਾ ਸੱਚ। ਇਹਨੂੰ ਦੁਨੀਆ ਦਾ ਕੋਈ ਬੰਦਾ ਝੂਠ ਨਹੀਂ ਕਹਿ ਸਕਦਾ। ਜਿਹੜਾ ਸਿਖਾਉਣਾ ਹੁੰਦਾ ਉਹ ਇਹ ਸਿਖਾਉਣਾ ਹੁੰਦਾ ਵੀ ਜਿਵੇਂ ਆਪਾਂ ਆਪਣੇ ਬੈਕਗਰਾਊਂਡ ਕਲਚਰ ਚੋਂ ਆਇਆ, ਉਹਨੂੰ ਕਹਿਣਾ, ਬੱਚਿਆਂ ਨੂੰ ਕਹਿਣਾ ਵੀ ਯਾਰ ਵੀ ਤੁਸੀਂ ਖਾਸ ਕਰ ਆਪਣੇ ਜਦੋਂ ਕੁੜੀਆਂ ਜਵਾਨ ਹੁੰਦੀਆਂ ਨੇ ਉਰੇ, ਵੀ ਤੁਸੀਂ ਆਹ ਕੱਪੜੇ ਨਹੀਂ ਪਾਉਣੇ, ਤੁਸੀਂ ਗੁਰਦੁਆਰੇ ਹਰੇਕ ਵੀਕਐਂਡ ਤੇ ਜਾਣਾ, ਜਾਂ ਜੇ ਕੋਈ ਘਰੇ ਆਉਂਦਾ ਹੈ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣਾ, ਉਹਦੇ ਪੈਰੀ ਹੱਥ ਲਾਉਣਾ। ਜਦੋਂ ਆਪਾਂ ਇਹ ਚੀਜ਼ਾਂ ਆਪਣੇ ਤਾਂ ਇਹ ਕਲਚਰ 'ਚ ਕਹਿੰਦੇ ਨੇ ਵੀ ਬੱਚੇ ਨੂੰ ਕਿੰਨੇ ਮੈਨਰਸ ਨੇ, ਕਿਵੇਂ ਸਤਿ ਸ੍ਰੀ ਅਕਾਲ ਬੁਲਾਉਂਦਾ, ਹੋਰ ਕਰਦਾ। ਨੋ, ਆਪਾਂ ਉਦੋਂ ਛੋਟੇ ਹੁੰਦੇ ਹੀ ਬੱਚੇ ਨੂੰ ਸਿਖਾਉਣ ਲੱਗ ਜਾਂਦੇ ਆ ਵੀ ਤੁਸੀਂ ਲੋਕਾਂ ਨੂੰ ਪਲੀਜ਼ ਕਿਵੇਂ ਕਰਨਾ ਹੈ। ਆਪਾਂ ਕਹਿ ਦਿੰਦੇ ਵੀ ਇਹ ਤੇਰੀ ਭੂਆ ਹੈ, ਇਹਨੇ ਆਪਣੀ ਉੱਥੇ ਹੈਲਪ ਕੀਤੀ ਸੀ, ਆ ਤੇਰਾ ਮਾਮਾ, ਇਹਨੇ ਆਪਣੀ ਉੱਥੇ ਹੈਲਪ ਕੀਤੀ ਸੀ। ਤੇ ਉਹ ਬੱਚੇ ਦੇ ਦਿਮਾਗ 'ਚ ਪਹਿਲਾਂ ਹੀ ਹਾਲਾਂਕਿ ਬੱਚਾ ਉਹਨਾਂ ਨੂੰ ਪਸੰਦ ਨਾ ਕਰਦਾ ਹੋਵੇ, ਪਰ ਬੱਚੇ ਨੂੰ ਪਤਾ ਯਾਰ ਵੀ ਮੰਮੀ ਨੇ ਕਿਹਾ ਸੀ, ਇਹਨੇ ਹੈਲਪ ਕੀਤੀ ਸੀ ਸਾਡੀ ਮਾੜੇ ਟਾਈਮ 'ਚ, ਵੀ ਸਤਿ ਸ੍ਰੀ ਅਕਾਲ। ਉੱਥੋਂ ਇਹ ਲਰਨਿੰਗ ਪ੍ਰੋਸੈਸ ਹੈ ਜਿਹੜਾ ਉੱਥੋਂ ਇਹ ਆਪਣੀਆਂ ਫੈਮਲੀਆਂ 'ਚੋਂ ਸਟਾਰਟ ਹੁੰਦਾ। ਫਿਰ ਕੀ ਹੁੰਦਾ, ਇਹਦਾ ਕੌਨਸੀਕੁਐਂਸਿਸ ਕੀ ਹੁੰਦਾ, ਉਹ ਬੱਚਾ ਸਾਰੀ ਜ਼ਿੰਦਗੀ ਆਪਦੀ ਜ਼ਿੰਦਗੀ ਭੁੱਲ ਕੇ ਲੋਕਾਂ ਨੂੰ ਪਲੀਜ਼ ਉਹ 'ਚ ਜ਼ਿੰਦਗੀ ਜਿਉਣ ਲੱਗ ਜਾਂਦਾ। ਇਹ ਡਿਫਰੈਂਸ ਹੈ ਦੋਨਾਂ 'ਚ। ਆਈ ਅੰਡਰਸਟੈਂਡ ਯੂ। ਤੁਸੀਂ ਅੱਜ ਕਿਵੇਂ ਕਹਿ ਸਕਦੇ ਹੋ ਕਿ ਜਿਹੜੀ ਜ਼ਿੰਦਗੀ ਤੁਸੀਂ ਜੀ ਰਹੇ ਹੋ, ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਜਿਹੜੀ ਜ਼ਿੰਦਗੀ ਤੁਸੀਂ ਅੱਜ ਜੀ ਰਹੇ ਹੋ ਇਹ ਕਿਸੇ ਦੀ ਜ਼ਿੰਦਗੀ ਨਹੀਂ ਹੈਗੀ, ਇਹ ਮੇਰੀ ਆਪਣੀ ਜ਼ਿੰਦਗੀ ਹੈ? ਇਹਦੀ ਡੈਫੀਨੇਸ਼ਨ ਕੀ ਹੈ? ਓਕੇ, ਉਹ ਡੈਫੀਨੇਸ਼ਨ ਬਰੋ, ਜਦੋਂ ਤੁਸੀਂ ਇੰਡੀਵਿਜੂਅਲ ਹੋ, ਤੁਸੀਂ ਇੰਡੀਵਿਜੂਅਲ ਦੀ ਤਾਂ ਆਪਾਂ ਗੱਲ ਕਰਤੀ, ਉਹਦਾ ਆਪਾਂ ਗੱਲ, ਹਾਂਜੀ, ਆਪਾਂ ਥਾਟ ਪ੍ਰੋਸੈਸ ਤਾਂ ਤੁਹਾਡੇ 'ਚ ਹੈਗਾ ਨਾ, ਹੈਗਾ। ਇੰਡੀਵਿਜੂਅਲ ਕਿੱਥੋਂ ਹੋ ਗਏ ਫਿਰ ਜੇ ਤੁਹਾਡੇ 'ਚ ਵੀ ਉਹ ਥਾਟ ਪ੍ਰੋਸੈਸ ਹੈਗਾ? ਪਹਿਲਾਂ ਤਾਂ ਇਹਨੂੰ ਇੰਡੀਵਿਜੂਅਲਿਟੀ ਨੂੰ ਛੱਡ ਦਿਓ, ਮੈਨੂੰ ਇਹਦਾ ਆਪਾਂ ਕਲੀਅਰ ਕੱਟ ਕਰ ਲਈ, ਹਾਂਜੀ, ਕਿ ਇੰਡੀਵਿਜੂਅਲਿਟੀ ਕਿੱਥੋਂ ਆ ਜੂਗੀ ਤੁਹਾਡੇ ਵਿੱਚ? ਤੁਸੀਂ ਸੋਚਦੇ ਤਾਂ ਉੱਦਾਂ ਹੀ ਹੋ, ਹਾਂ, ਇੱਕ ਡਿਫਰੈਂਟ ਵੇ ਨਾਲ ਸੋਚ। ਤੁਸੀਂ ਕਿਹਾ ਮੈਂ ਆਪਣੇ ਬੱਚੇ ਨੂੰ ਮੈਂ ਇਹ ਨਹੀਂ ਸਿਖਾਉਣਾ ਨਹੀਂ ਹੈਗਾ, ਮੈਂ ਉਹਨੂੰ ਦੱਸਣਾ ਆ, ਰਾਈਟ? ਦੱਸਣ ਦੇ ਵਿੱਚ ਕੀ ਸਿਖਾਉਣਾ ਨਹੀਂ ਆਉਂਦਾ?
ਮੈਂ ਤੁਹਾਨੂੰ ਅੱਜ ਦੱਸਾਂ, ਮੈਂ ਦੱਸ ਰਿਹਾ ਤੈਨੂੰ ਬ్రో ਕਿ ਹੈ ਨਾ ਇੱਧਰ ਜਾਏਗਾ ਨਾ, ਜੇ ਤੂੰ ਰੀਅਲ estate ਦੇ ਵਿੱਚ ਜਾਏਗਾ ਤਾਂ ਇੱਦਾਂ ਕਰੀ। ਦੱਸਣ 'ਚ ਸਿਖਾਉਣ 'ਚ ਫਰਕ ਕਿੰਨਾ ਆ, ਇੱਕ ਬੜੀ ਥਿਨ ਲਾਈਨ ਦਾ ਫਰਕ ਆ। ਕੀ ਤੁਹਾਨੂੰ ਥਿਨ ਲਾਈਨ ਦਿਖੂਗੀ? ਇੱਕ ਬੱਚੇ ਨੂੰ ਦਿਖੂਗੀ? ਨਹੀਂ ਦਿਖੂ, ਕਦੇ ਵੀ ਨਹੀਂ ਦਿਖੂ। ਬੱਚੇ ਤਾਂ ਬੱਚਾ ਆ, ਤਾਂ ਹੀ ਪ੍ਰੋਬਲਮ ਹੈ, ਦਿਖਦੀ ਨਹੀਂ ਉਹਨੂੰ। ਦ ਇਸ਼ੂ ਸੱਚ ਮੰਨ ਲੈਂਦਾ, ਪੇਰੈਂਟ ਕਿਸੇ ਨੂੰ ਸੱਚ ਮੰਨ ਲੈਂਦਾ, ਨਹੀਂ ਮੰਨਦਾ ਹੈਗਾ, ਨਹੀਂ ਮੰਨਦਾ ਜੇ ਬ్రో ਨਹੀਂ ਤੈਨੂੰ, ਕਿਉਂਕਿ ਜਿਹੜੀ ਆਪਣੀ ਸਬਕੌਂਸ਼ੀਅਸ ਦੀ ਮੈਮਰੀ ਹੈ ਨਾ, ਉਹ 3 ਸਾਲਾਂ ਤੋਂ ਲੈ ਕੇ 8-9 ਸਾਲਾਂ ਤੱਕ ਸਾਇੰਸ ਕਹਿੰਦੀ ਆ ਵੀ ਉਦੋਂ ਤੱਕ ਉਹ ਰੈਡੀ ਟੂ ਗੋ ਹੋ ਜਾਂਦੀ ਆ। ਸਾਰੀ ਜ਼ਿੰਦਗੀ ਫਿਰ ਬੰਦਾ ਆਟੋ ਪਾਇਲਟ ਤੇ ਚੱਲਦਾ। ਉਹ ਮਾਹੌਲ ਜਿਹੋ ਜਿਹਾ ਮਾਹੌਲ ਹੈ। ਹੁਣ ਤੁਸੀਂ ਇੱਕ ਚੀਜ਼, ਹੁਣ ਮੈਂ ਲਾਊਡ ਬੋਲਦਾ, ਦੇਖੋ ਮੇਰੇ ਇਹ ਜਨਰੇਸ਼ਨ ਟਰੈਵਲਿੰਗ ਹੁੰਦੀ ਆ, ਕਈ ਚੀਜ਼ਾਂ ਦੀ ਹੋ ਜਾਂਦੀ ਆ, ਟਰੋਮੇ ਵੀ ਹੁੰਦੇ ਨੇ ਨਾ। ਆਈ ਐਗਰੀ ਵਿਦ ਯੂ। ਜਿਹਦਾ ਡੈਡੀ ਇੱਥੇ ਖੜੋ 2 ਮਿੰਟ। ਆਈ ਅੰਡਰਸਟੈਂਡ ਦੈਟ ਕਿ ਹਾਂ ਇੱਕ ਉਹ ਹੋ ਗਿਆ। ਤੁਸੀਂ ਅੱਜ ਇੰਨੇ ਵੱਖਰੇ ਹੋ, ਤੁਸੀਂ ਆਪਣੇ ਨੂੰ ਵੱਖਰਾ ਮੰਨਦੇ ਹੋ ਨਾ ਅੱਜ ਦੇ ਟਾਈਮ ਦੇ ਵਿੱਚ? ਨਹੀਂ, ਮੈਂ ਵੱਖਰਾ ਕੁਝ ਨਹੀਂ ਮੰਨਦਾ। ਇੰਡੀਵਿਜੂਅਲਿਟੀ ਹੈਗੀ ਹੈ ਨਾ। ਹਾਂ ਯੈਸ, ਵੀ ਆਲ ਆਰ, ਦੈਟਸ ਵਾਟ ਆਈ ਬਲੀਵ। ਓਕੇ, ਤੁਹਾਡੀ ਗਰੋਥ ਕਿਵੇਂ ਹੋਈ ਸੀਗੀ ਜਦੋਂ ਤੁਸੀਂ ਛੋਟੇ ਸੀਗੇ? ਇਹਦੇ 'ਚ 2 ਚੀਜ਼ਾਂ ਨੇ, ਕਨਫਿਊਜ਼ ਨਾ ਹੋ ਜਾਈਏ, ਕਿਉਂਕਿ ਆਪਾਂ ਫਿਰ ਨਾ ਇਹਦੇ 'ਚ ਮੈਂ ਬਲੀਵ ਕਰਦਾ ਵੀ ਆਲ ਆਰ ਵਨ ਐਟ ਦਾ ਐਂਡ। ਜਦੋਂ ਤੁਸੀਂ ਮੈਂ ਪਤਾ ਕੀ ਗੱਲ ਕਰਨੀ ਚਾਹੁੰਦਾ, ਜਦੋਂ ਤੁਸੀਂ ਛੋਟੇ ਸੀ ਨਾ, ਤੁਹਾਡੇ ਬਾਪੂ ਤੇ ਬੇਬੇ ਨੇ ਤੁਹਾਨੂੰ ਉਹੀ ਟ੍ਰੈਡੀਸ਼ਨਲ ਵੇ ਨਾਲ ਸਿਖਾਇਆ ਨਾ ਜੋ ਉਹਨਾਂ ਨੇ ਸਿੱਖਿਆ ਸੀਗਾ। ਅੱਜ ਤੁਸੀਂ ਕਿੱਦਾਂ ਡਿਫਰੈਂਟ ਹੋ ਗਏ ਫਿਰ? ਦੇਖੋ ਫਿਰ ਇਹੀ ਗੱਲ ਹੈ ਨਾ। ਓਕੇ, ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਹੁਣ ਮੈਂ ਤੁਹਾਨੂੰ ਆਪਦਾ ਦੱਸਦਾ, ਮੇਰਾ ਚਾਈਲਡਹੁੱਡ ਕੀ ਸੀ। ਮੇਰਾ ਜਨਮ ਹੋਇਆ ਸੁਨਾਮ, ਠੀਕ ਆ, ਸੰਗਰੂਰ ਜ਼ਿਲ੍ਹੇ ਦਾ ਹੈਗਾ। ਤੇ ਜਦੋਂ ਮੇਰਾ ਜਨਮ ਹੋਇਆ, ਮੇਰਾ ਡੈਡੀ ਗੁਰਦੁਆਰੇ 'ਚ ਗ੍ਰੰਥੀ ਸੀ ਜੀ। ਨਕਟੇ ਚੱਠੇ ਪਿੰਡ ਹੈ ਸੁਨਾਮ ਤੋਂ। ਹਾਂ, ਮੈਨੂੰ ਪਤਾ ਹੈ। ਉੱਥੇ ਡੈਡੀ ਮੇਰਾ ਰਿਹਾ 20 ਸਾਲ। ਵਿਆਹ ਤੋਂ ਪਹਿਲਾਂ 10-15 ਸਾਲ ਹੋ ਗਏ ਸੀ ਰਹਿੰਦੇ ਨੂੰ। ਫਿਰ ਡੈਡੀ ਦਾ ਵਿਆਹ ਉੱਥੇ ਹੀ ਹੋਇਆ, ਉੱਥੇ ਮੇਰਾ ਜਨਮ ਹੋਇਆ। ਜਦੋਂ ਹਸਪੀਟਲ 'ਚੋਂ ਮੈਂ ਆਇਆ ਨਾ, ਮੈਂ ਗੁਰਦੁਆਰੇ 'ਚ ਹੀ ਆਇਆ ਜੀ। ਘਰ ਨਹੀਂ ਸੀ ਕੋਈ ਹੈਗਾ, ਘਰ ਬਾਅਦ 'ਚ ਸੰਗਰੂਰ ਪਾਇਆ। ਜਦੋਂ ਮੈਂ 7-8 ਸਾਲਾਂ ਦਾ ਸੀ ਉਦੋਂ ਪਾ ਲਿਆ ਘਰ। ਉਦੋਂ ਬਾਅਦ ਘਰੇ ਮੂਵ ਹੋ ਗਈ ਸੀ, ਠੀਕ ਆ। ਹੁਣ ਤੁਸੀਂ ਇਹ ਚੀਜ਼ ਦੇਖੋ, ਮੈਨੂੰ ਡੈਡੀ ਨੇ ਸੰਥਿਆ ਦਿੱਤੀ ਸੀ 6-7 ਸਾਲਾਂ ਦੇ ਨੂੰ ਹੀ, ਜਪਜੀ ਸਾਹਿਬ ਤੇ ਰਹਿਰਾਸ ਦੀ, ਸਾਰੀਆਂ 5 ਬਾਣੀਆਂ ਦੀ ਦਿੱਤੀ ਸੀ। ਤੇ ਮੇਰੀ ਜੌਬ ਹੁੰਦੀ ਸੀ ਮੋਸਟ ਆਫ ਦਾ ਡੇਜ਼ ਵੀ ਆਫਟਰਨੂਨ 5-5:30 ਵਜੇ ਜਦੋਂ ਰਹਿਰਾਸ ਨਹੀਂ ਹੁੰਦੀ ਸਪੀਕਰ 'ਚ, ਵੀ ਉਹ ਮੈਂ ਕਰਨੀ ਹੁੰਦੀ ਸੀ। 7-8 ਸਾਲਾਂ ਦੇ ਨੂੰ ਐ ਵਧੀਆ ਹੁੰਦੀ ਸੀ, ਠੀਕ ਆ। ਪਰ ਤੁਸੀਂ ਇਹ ਦੇਖੋ, ਮੈਨੂੰ ਕਹਿੰਦੇ ਸੀ ਵੀ ਰਹਿਰਾਸ ਕਰ। ਸਕੂਲੋਂ ਮੈਂ ਆਇਆ 3 ਵਜੇ, 3:30, 4 ਵਜੇ ਤੱਕ ਫਰੈਸ਼ ਫਰੀ ਹੋਇਆ, 4:30 ਤੱਕ। 5 ਵਜੇ ਖੇਡਣ ਦਾ ਟਾਈਮ ਹੁੰਦਾ ਸੀ ਬੱਚਿਆਂ ਨਾਲ। ਉਹੀ ਉਮਰ ਸੀ ਖੇਡਣ ਦੀ 7-8 ਸਾਲਾਂ ਦੇ। ਆਂਢ ਗੁਆਂਢ ਦੇ ਇੰਨੇ ਲੋਕ, ਬੱਚੇ ਖੇਡਦੇ ਖੁਸ਼ ਹੋ ਕੇ ਗਰਾਊਂਡਾਂ 'ਚ, ਹਨਾ। ਮੇਰੇ ਦਿਮਾਗ 'ਚ ਹੁੰਦਾ ਵੀ ਯਾਰ ਓਹੋ, ਮੇਰੇ ਤਾਂ ਰਹਿਰਾਸ ਦਾ ਟਾਈਮ ਆ। ਮੈਂ ਗੁਰਦੁਆਰੇ ਤਾਂ ਜਾਂਦਾ, ਇੰਨਾ ਗੁੱਸੇ ਅੰਦਰੋਂ ਗਾਲਾਂ ਕੱਢਦਾ ਜਾਂਦਾ, ਵਿੱਚੀ ਬਾਬਿਆਂ ਨੂੰ, ਸਾਰਿਆਂ ਨੂੰ, ਜਿਹੜਾ ਧਰਮ ਜਾ ਕਿੱਥੋਂ ਬਣਾਤਾ ਵੀ ਸਾਲਾ। ਤੁਸੀਂ ਇਹ ਦੇਖੋ ਯਾਰ, ਬੱਚੇ ਦਾ ਬਚਪਨ। ਹੁਣ ਆਪਣਾ ਕਲਚਰ ਤੈਨੂੰ ਕਹੂਗਾ ਕਿੰਨੀ ਵਧੀਆ ਗੱਲ ਹੈ, ਛੋਟਾ ਬੱਚਾ ਰਹਿਰਾਸ ਉਹ 'ਚ ਪੜ ਰਿਹਾ। ਪਰ ਮੇਰੇ ਯਾਦ ਹੈ, ਉਹ ਮੇਰੇ ਲਈ ਟੌਰਚਰ ਸੀ। ਉਹ ਤੁਸੀਂ ਕਿਸੇ ਨੂੰ ਟੌਰਚਰ ਕਰਕੇ, ਕੋਈ ਧਰਮ ਐਂ ਕਹੂਗਾ ਵੀ ਟੌਰਚਰ ਕਰਕੇ ਵੀ ਬੱਚੇ ਦਾ ਬਚਪਨ ਨੂੰ ਤੁਸੀਂ ਉਹਦਾ ਜਿਹੜਾ ਖੇਡਣ ਦਾ ਮੇਨ ਟਾਈਮ ਹੈ, ਉਹ ਟਾਈਮ ਤੁਸੀਂ ਉਹਨੂੰ ਕਿਤੇ ਹੋਰ ਲਾ ਦਿਓ। ਅੱਛਾ, ਹੁਣ ਇਹ ਚੀਜ਼ ਜਿਹੜੀ ਹੈਗੀ ਆ, ਮੈਂ ਇਹਦੇ ਬਾਰੇ ਗੱਲ ਕਰ ਰਿਹਾ ਵੀ ਆਹ ਸਿਖਾਉਣਾ ਹੁੰਦਾ। ਹੁਣ ਇਹਨੂੰ ਕੋਈ ਵੀ ਬੰਦਾ ਗਲਤ ਨਹੀਂ ਕਹੂਗਾ ਵੀ ਯਾਰ ਵੀ ਪਾਠ ਸਿਖਾਇਆ, ਪਾਠ ਕਰਦਾ, ਯਾਰ ਕਿੰਨੀ ਵਧੀਆ ਗੱਲ ਆ, ਸਾਰੀ ਦੁਨੀਆ ਲਈ ਵਧੀਆ ਗੱਲ ਹੈ। ਮੇਰੇ ਬਾਰੇ ਕੋਈ ਪੁੱਛ ਹੀ ਨਹੀਂ ਰਿਹਾ, ਮੇਰੇ ਬਾਰੇ ਕੋਈ ਵੀ ਪੁੱਤ ਤੈਨੂੰ ਕਿਵੇਂ ਲੱਗ ਰਿਹਾ, ਤੂੰ ਕਰਨਾ ਚਾਹੁੰਦਾ ਪਾਠ, ਤੂੰ ਜਾਣਾ ਚਾਹੁੰਦਾ, ਕਿਸੇ ਨੇ ਨਹੀਂ ਪੁੱਛਿਆ। ਸਾਲਾਂ ਬੱਧੀ ਐਂ ਜਿਹੜਾ ਟਾਈਮ ਹੁੰਦਾ ਜੀ। ਹੁਣ ਚੀਜ਼ ਉਹ ਵਧੀਆ ਸੀ, ਪਰ ਮੇਰੇ ਦਿਮਾਗ 'ਚ ਨਫ਼ਰਤ, ਸਾਰੇ ਸਿੱਖ ਧਰਮ ਨੂੰ ਨਫ਼ਰਤ, ਸਾਰੇ ਗੁਰੂਆਂ ਨੂੰ ਨਫ਼ਰਤ। ਮੈਂ ਕਦੇ ਦੱਸੀ ਨਹੀਂ ਇਹ ਗੱਲ, ਮੈਂ ਤੁਹਾਨੂੰ ਦੱਸਦਾ। ਮੈਂ ਛੋਟਾ ਜਿਹਾ ਹੁੰਦਾ ਸੀ, ਕਿਉਂਕਿ 7-8 ਸਾਲਾਂ 9 ਸਾਲਾਂ ਦਾ ਤਾਂ ਅਸੀਂ ਉੱਥੋਂ ਮੂਵ ਹੋ ਗਏ ਸੀ। ਸੰਡੇ ਦਾ ਦਿਨ ਸੀ। ਮੈਂ ਦੇਖਿਆ ਕਰਾਂ ਯਾਰ ਵੀ ਇਹ ਨਾ ਸਿਰ ਕਿਉਂ ਢੱਕ ਕੇ, ਪੈਰ ਨੰਗੇ ਪੈਰੀ ਅੰਦਰ ਮੱਥਾ ਟੇਕਣ ਆਉਂਦੇ ਨੇ। ਵੀ ਮੈਂ ਪੁੱਛਿਆ ਸਾਰਿਆਂ ਨੂੰ, ਬੰਦਿਆਂ ਨੂੰ, ਮੰਮੀ ਨੂੰ, ਹੋਰਾਂ ਨੂੰ, ਮੈਂ ਕਿਹਾ ਵੀ ਇਹ ਕਿਉਂ? ਕਹਿੰਦੇ ਪਾਪ ਲੱਗਦਾ, ਬਾਬਾ ਸਜ਼ਾ ਦਿੰਦਾ ਜੇ ਨਾ ਕਰੀਏ। ਉਹ ਲੋਕ, ਪਿੰਡ ਦੇ ਲੋਕ ਵੀ ਕਹਿੰਦੇ। ਉਦੋਂ ਥੋੜਾ ਜਿਹਾ ਜ਼ਿਆਦਾ ਹੁੰਦਾ ਸੀ, ਅੱਜ ਤੋਂ 40-35 ਸਾਲ ਪਹਿਲਾਂ।
ਮੈਂ ਕਿਹਾ ਵੀ ਯਾਰ ਵੀ ਮੈਂ ਰੋਜ਼ ਤਾਂ ਅੰਦਰ ਪਾਠ ਕਰਕੇ ਆਉਣਾ, ਅੰਦਰ ਇੱਕ ਬੁੱਕ ਪਈ ਆ, ਠੀਕ ਆ, ਵੀ ਉਹ ਕੀ ਪਾਪ ਲੱਗੂ ਯਾਰ, ਵੀ ਮੈਨੂੰ ਸਮਝ ਵੀ ਮੈਂ ਕੀ ਕੀਤਾ ਨਾ। ਇੱਕ ਦਿਨ ਦੁਪਹਿਰੇ ਸੰਡੇ ਨੂੰ ਕੋਈ ਨਹੀਂ ਸੀ, ਸਾਰੇ ਘਰ ਦੇ ਗਏ, ਮੈਂ ਇਕੱਲਾ, ਕਿਉਂਕਿ ਲੋਕ ਮੱਥਾ ਟੇਕਣ ਸਵੇਰੇ ਸ਼ਾਮ ਆਉਂਦੇ ਨੇ, ਦੁਪਹਿਰੇ ਕੋਈ ਵੀ ਨਹੀਂ। ਮੈਂ ਕੀ ਕੀਤਾ, ਮੈਂ ਚੱਪਲਾਂ ਲਾਈਆਂ ਬੂਟ ਤੇ ਸਿਰ ਤੇ ਨਹੀਂ ਮੈਂ ਕੁਛ ਵੀ ਬੰਨਿਆ। ਮੈਂ ਪਹਿਲਾਂ ਤਾਂ ਸਿਰ ਜਾ ਅੰਦਰ ਕੀਤਾ ਦਰਵਾਜ਼ੇ ਤੇ ਥੋੜਾ ਜਿਹਾ, ਮੈਂ ਕਿਤੇ ਉੱਤੋਂ ਬਾਬਾ ਘੂਪ ਮਾਰੇ ਤੇ ਮੈਂ ਬਾਹਰੇ ਆ ਕੇ ਮੈਂ ਕਿਹਾ ਵੀ ਕੁਛ ਵੀ ਨਹੀਂ। ਫਿਰ ਮੈਂ ਅੰਦਰ ਗੇੜਾ ਗੂੜਾ ਚੰਗੀ ਤਰ੍ਹਾਂ ਦੇ ਕੇ ਆਇਆ, ਬਾਹਰੇ ਆ ਗਿਆ ਮੈਂ ਕਿਹਾ ਵੀ ਯਾਰ ਇਹ ਤਾਂ ਕੁਛ ਵੀ ਨਹੀਂ ਹੋਇਆ। ਤੇ ਉਦੋਂ ਬਾਅਦ ਮੈਂ ਗੱਲ ਤਾਂ ਕਿਸੇ ਨਾਲ ਕੀਤੀ ਨਹੀਂ, ਡਰ ਲੱਗਦਾ ਵੀ ਛਿੱਤਰਾਂ ਤੋਂ ਵੀ ਕੁੱਟਣਗੇ, ਵੀ ਨੰਗੇ ਸਿਰ ਜਾਣ ਕੇ ਜਾ ਕੇ ਆਇਆ। ਪਰ ਜਦੋਂ ਮੈਂ ਰੋਜ਼ ਦੇਖਿਆ ਕਰਾਂ ਲੋਕਾਂ ਨੂੰ, ਮੈਂ ਅੰਦਰੋਂ ਹੱਸਿਆ ਕਰਾਂ ਵੀ ਇਹਨਾਂ ਨੂੰ ਪਤਾ ਹੀ ਨਹੀਂ ਸਾਲਿਆਂ ਨੂੰ ਵੀ ਅੰਦਰ ਤਾਂ ਕੋਈ ਸਜ਼ਾ ਸੁਜਾ ਨਹੀਂ, ਮੈਂ ਤਾਂ ਜਾ ਆਇਆ, ਮੈਂ ਤਾਂ ਗੇੜਾ ਦੇ ਆਇਆ। ਹੁਣ ਤੁਸੀਂ ਐਂ ਦੇਖੋ ਵੀ ਮੇਰੀ ਜਿਹੜੀ ਮੇਰੀ ਜੰਗ ਸੀ, ਜਿਹੜੀ ਮੇਰੀ ਆਪਦੇ ਆਪ ਨਾਲ ਸੀ, ਕਿਉਂਕਿ ਜਿਹੇ ਜਿਹਾ ਕਈ ਬੰਦੇ ਨਹੀਂ, ਜਿਵੇਂ ਉਹ ਤਾਰੇ ਜ਼ਮੀਨ ਤੇ ਫਿਲਮ ਨਹੀਂ ਹੈਗੀ, ਮੈਨੂੰ ਐਂ ਲੱਗਦਾ ਵੀ ਕਦੇ ਕਦੇ ਮੇਰਾ ਉਹੋ ਜਿਹਾ ਸਿਸਟਮ ਸੀ। ਜਿਵੇਂ ਸਕੂਲ 'ਚ ਇਹ ਫੀਸ ਫੂਸ ਭਰਨ ਜਾਂਦੇ ਸੀ ਜਦੋਂ, ਤਾਂ ਉਹ ਮੈਡਮਾਂ ਕਹਿੰਦੀਆਂ ਸੀ ਵੀ ਇਹ ਵੀ ਐਂ ਤਾਂ ਛੱਤ ਗਣੀਏ ਝਾਕੀ ਜਾਂਦਾ, ਉਹਦਾ ਤਾਂ ਘੰਟਾ ਮੂੰਹ 'ਚ ਪੈਨਸਲ ਪਾ ਕੇ ਅਸੀਂ ਬੁਲਾਈ ਜਾਂਦੇ ਹਾਂ ਵੀ ਇਹਦਾ ਚੱਕਰ ਕੀ ਹੈ, ਵੀ ਇਹ ਕੀ ਸੋਚਦਾ ਰਹਿੰਦਾ ਇਹ, ਠੀਕ ਆ। ਵੀ ਉਹ ਮੇਰੀ ਬਸ ਐਂ ਸੀ, ਮੈਂ ਇਕੱਲਾ ਸੀ। ਮੈਂ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ ਨਾ, ਦਰਅਸਲ ਉਦੋਂ ਬਾਅਦ ਚਲੋ ਵੱਡੇ ਹੋਏ, ਫਰੈਂਡ ਸਰਕਲ ਵੀ ਬਣੇ, ਸਾਰਾ ਕੁਝ ਕੀਤਾ ਜ਼ਿੰਦਗੀ 'ਚ, ਪਰ ਉਹ ਮੈਨੂੰ ਉੱਥੋਂ ਮੇਰੀ ਸਟਰਗਲ ਛੋਟੇ ਹੁੰਦੇ ਦੀ, ਬਚਪਨ ਤੋਂ ਹੀ ਸਟਾਰਟ ਹੋ ਗਈ ਮੇਰੀ ਸਟਰਗਲ। ਮੇਰੀ ਮੈਮਰੀ ਜਿਹੜੀ ਬਣੀ ਹੋਈ ਆ, ਉਹੋ ਜਿਹੀ ਬਣੀ ਹੋਈ ਆ। ਹੁਣ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ, ਹੁਣ ਬੱਚਿਆਂ ਦੀ ਮੈਮਰੀ ਮੈਨੂੰ ਪਤਾ ਸਾਰੀ, ਉਹਨੂੰ ਤਾਂ ਆਪਾਂ ਕੋਈ ਨਹੀਂ ਝੁਠਲਾ ਸਕਦਾ। ਜਿਹੜਾ ਸਬਕੌਂਸ਼ੀਅਸ ਹੈ ਉਹ 3 ਸਾਲ ਤੋਂ ਲੈ ਕੇ 10 ਸਾਲ ਤੱਕ, 9 ਸਾਲ ਤੱਕ ਤਿਆਰ ਹੋ ਜਾਂਦਾ, ਠੀਕ ਆ। ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਕੌਨਸ਼ੀਅਸ ਮਾਈਂਡ ਚੋਂ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ। ਸਬਕੌਂਸ਼ੀਅਸ ਨੇ ਕਦੋਂ ਕੰਮ ਕਰਨਾ ਹੈ, ਆਰਾਮ ਨਾਲ ਪਿਆ। ਸਬਕੌਂਸ਼ੀਅਸ ਨੇ ਕੰਮ ਉਦੋਂ ਕਰਨਾ ਜਦੋਂ ਰਿਐਕਟ ਕਰਨਾ। ਉਹ ਰਿਐਕਸ਼ਨ ਕਿੱਥੋਂ ਆਊਗਾ? ਜੇ ਹੁਣ ਸਪੋਜ਼ ਕਰੋ ਜਵਾਕ ਨੇ ਦੁੱਧ ਪੀ ਰਿਹਾ, ਜਵਾਕ ਕੱਪ 'ਚ ਗਲਾਸ 'ਚ, ਉਹ ਤੋਂ ਸਲਿੱਪ ਹੋ ਗਿਆ, ਤੁਸੀਂ ਉਹਨੂੰ 2-3 ਵਾਰੀ ਕਿਹਾ ਵੀ ਪੁੱਤ ਖੜ ਕੇ ਬਹਿ ਕੇ ਪੀ ਲਾ, ਉੱਥੇ ਡੁੱਲ ਜੂਗਾ ਜਾਂ ਕੱਪ ਟੁੱਟ ਜੂਗਾ, ਕੰਚ 'ਚ ਹੋ ਜੂਗਾ। ਉਹਨੇ ਗੱਲ ਨਹੀਂ ਲਿਸਨ ਕੀਤੀ, ਉਹ ਤੁਰਿਆ ਆਇਆ, ਇੱਥੇ ਆ ਕੇ ਉਹਨੇ ਡ੍ਰੌਪ ਕਰ ਗਿਆ, ਉਹਦਾ ਹੱਥ 'ਚ ਸਲਿੱਪ ਕਰ ਗਿਆ, ਸਾਰਾ ਦੁੱਧ ਡੁੱਲ ਗਿਆ। ਉਹ ਜਿਹੜਾ ਤੁਸੀਂ, ਕਿਉਂਕਿ ਉਹ ਜਿਹੜਾ ਉਦੋਂ ਰਿਐਕਸ਼ਨ ਆਊਗਾ ਵੀ ਸਾਲਾ ਮੈਂ ਤੈਨੂੰ ਕਿਹਾ ਸੀ 3 ਵਾਰੀ, ਮੈਂ ਤੈਨੂੰ ਪਹਿਲਾਂ ਕਹਿਤਾ ਵੀ ਤੂੰ ਇੱਥੇ ਬਹਿ ਕੇ ਪੀ ਲਾ। ਇਹ ਆਉਂਦਾ 3 ਤੋਂ 8 ਸਾਲਾਂ ਦਾ ਜਿਹੜਾ ਤਿਆਰ ਹੋਇਆ। ਉਹ ਨਹੀਂ ਕੌਨਸ਼ੀਅਸ 'ਚ ਆਉਂਦਾ, ਉਹ ਸਬ ਕੌਨਸ਼ੀਅਸ 'ਚ ਆਉਂਦਾ। ਜਿਹੜੇ ਰਿਐਕਸ਼ਨ ਨੇ, ਉਹ ਐਂਗਰ ਹੈ ਤੁਹਾਡਾ, ਉਹ ਫਲਾਈਟ ਮੋਡ ਹੈ, ਜਾਂ ਉਹ ਕਹਿੰਦੇ ਨਹੀਂ ਹੁੰਦੇ ਫਲਾਈਟ ਕਿਹੜਾ ਹੁੰਦਾ, ਉਹ ਜੋ ਵੀ ਤੁਹਾਡੇ ਐਕਸ਼ਨ ਨੇ, ਉਹ ਇੱਥੋਂ ਆਉਣੇ ਨੇ। ਬਸ ਪੇਰੈਂਟ ਦੀ ਜੌਬ ਆ ਵੀ ਉਹਨਾਂ ਨੂੰ ਮਾਹੌਲ ਵਧੀਆ ਦਵੋ, ਉੱਚੀ ਨਾ ਬੋਲੋ, ਰੌਲਾ ਨਾ ਪਾਓ। ਕਿਉਂਕਿ ਹੁਣ ਮੈਂ ਉੱਚੀ ਬੋਲਦਾ, ਠੀਕ ਆ। ਆਪਣੇ ਕਲਚਰ 'ਚ ਤਾਂ ਫੇਰ ਪਤਾ, ਜਦੋਂ ਮੈਂ ਉਰੇ ਗੋਰਿਆਂ ਗਾਰਿਆਂ 'ਚ ਖੜਦਾ, ਮੈਂ ਜਦੋਂ ਹੁਣ ਗੱਲ ਕਰ ਰਿਹਾ, ਮੈਂ ਐਕਸਾਈਟਡ ਹੋ ਜਾਂਦਾ ਗੱਲ ਕਰਦਾ, ਤੇ ਮੈਂ ਉਹਦੇ ਉੱਚੀ ਬੋਲਦਾ, ਠੀਕ ਆ। ਇਹ ਮੇਰੇ ਪੇਰੈਂਟਸ ਤੋਂ ਹੈ, ਮੇਰੀ ਮਦਰ ਦੀ ਫੈਮਿਲੀ ਟੂ ਲਾਊਡ ਹੈ, ਮੇਰੇ ਡੈਡ ਟੂ ਲਾਊਡ ਨੇ, ਠੀਕ ਆ। ਮੈਂ ਉਹਨਾਂ ਨੂੰ ਬਲੇਮ ਨਹੀਂ ਕਰ ਰਿਹਾ, ਇਹ ਸੱਚਾਈ ਆ। ਪਰ ਤੁਸੀਂ ਚੇਂਜ ਕਰ ਸਕਦੇ ਹੋ, ਮੈਂ ਬਹੁਤ ਚੇਂਜ ਕਰ ਲਿਆ। ਮੈਂ ਪਹਿਲਾਂ ਹੋਰ ਬਹੁਤ ਡਿਫਰੈਂਟ ਹੁੰਦਾ ਸੀ, ਵੀ ਹੈਵ ਦ ਕੈਪੇਬਿਲਿਟੀ ਟੂ ਚੇਂਜ ਇਟ। ਹੁਣ ਉਹ ਮੈਂ ਕੀ ਕੀਤਾ, ਤੇ ਮੇਰੇ 'ਚ ਗੁੱਸਾ ਬਹੁਤ ਜ਼ਿਆਦਾ ਸੀ। ਮੇਰੀ ਨਾਨਾ, ਮੇਰੀ ਮੰਮੀ, ਮੇਰਾ ਡੈਡੀ ਬਹੁਤ ਗੁੱਸੇ ਵਾਲੇ ਸੀ, ਸਟ੍ਰਿਕਟ ਬਹੁਤ ਜ਼ਿਆਦਾ ਸੀ। ਮੇਰੇ 'ਚ ਤਾਂ ਬਹੁਤ ਜ਼ਿਆਦਾ ਗੁੱਸਾ। ਮੈਂ ਹਰ ਵੀਕ ਆਪਦੇ ਬੱਚਿਆਂ ਨੂੰ 1-2 ਵਾਰੀ ਮੈਂ ਯੈਲ ਕਰ ਹੀ ਦਿੰਦਾ ਸੀ, ਠੀਕ ਹੈ। ਮਾਰਿਆ ਤਾਂ ਚਲੋ ਮੈਂ ਕਦੇ ਹੈ ਨਹੀਂ, ਕੀ ਕਹਿਣਾ ਵੀ ਐਂ ਮਾੜਾ ਮੋਟਾ ਪਿੱਛੇ ਥੱਪੜ ਲਾਤਾ ਹੋਵੇ, ਪਰ ਐਂ ਨਹੀਂ, ਮੈਂ ਯੈਲ ਕਰਦਾ ਸੀ। ਜਦੋਂ ਮੈਂ ਯੈਲ ਕਰਦਾ ਸੀ, ਉਹਦਾ ਵਿਚਾਰੇ ਛੋਟੇ ਬੱਚੇ ਨੂੰ ਤਾਂ ਸਮਝ ਜਾਂਦੇ ਸੀ। ਮੇਰੀ ਤਾਂ ਆਵਾਜ਼ ਇੰਨੀ ਜ਼ਿਆਦਾ, ਐਡਾ ਵੱਡਾ ਬੰਦਾ, ਇੰਨੀ ਲਾਊਡ ਆਵਾਜ਼ ਆ। ਜਦੋਂ ਸਮਝ ਆਉਂਦੀ, ਮੈਨੂੰ 5-4 ਮਿੰਟਾਂ ਬਾਅਦ ਇੰਨਾ ਅਫਸੋਸ ਹੋਇਆ ਕਰੇ ਵੀ ਯਾਰ ਵੀ ਤੂੰ ਸਾਲਾ ਕਿੱਡਾ ਵੱਡਾ ਪਾਪ ਕਰਤਾ ਯਾਰ, ਬੱਚਿਆਂ ਦੇ ਯਾਰ। ਮੈਨੂੰ ਕਰਨੀ ਚਾਹੁੰਦਾ ਸੀ ਚੇਂਜ। ਤੇ ਉਦੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਇਹ ਸਾਲਾ ਕਿਵੇਂ ਕੰਮ ਕਰਦੀ ਹੈ ਚੀਜ਼, ਵੀ ਇਹ ਜਨਰੇਸ਼ਨ ਟਰੋਮਾ ਇਹ ਤੇਰੇ ਬੱਚਿਆਂ 'ਚ ਵੀ ਟਰੈਵਲ ਹੋਊਗਾ, ਇਹ ਵੀ ਇਹੀ ਕਰਨਗੇ, ਇਹਨੂੰ ਬ੍ਰੇਕ ਕਰ ਇੱਥੇ ਜੀ, ਠੀਕ ਆ। ਫਿਰ ਮੈਂ ਉਹਦੀ ਟੈਕਨੀਕ ਕੀਤੀ ਉਹਨੂੰ, ਮੈਂ ਕਿਉਂਕਿ ਜਿਹੜੀ ਨਵਰੀਤ ਆ ਉਹ 12 ਸਾਲਾਂ ਦੀ ਆ, ਉਹਦੀ ਮੈਮਰੀ ਉਦੋਂ ਤਿਆਰ ਹੋ ਚੁੱਕੀ ਸੀ। 2 ਸੀ ਜਿਹੜੇ ਮੇਰੇ ਦੂਜੇ ਬੱਚੇ, ਉਹ ਛੋਟੇ ਸੀ, ਉਦੋਂ ਉਹਨਾਂ ਦੀ ਮੈਮਰੀ ਤਿਆਰ ਹੋ ਰਹੀ ਸੀ ਜਦੋਂ ਮੈਨੂੰ ਪਤਾ ਲੱਗ ਗਿਆ ਸੀ। ਹੁਣ ਤੁਸੀਂ ਡਿਫਰੈਂਟ ਦੇਖੋ, ਮੇਰੇ 3 ਬੱਚੇ ਦੇ ਡਿਫਰੈਂਸ ਦੇਖੋ। ਜਿਹੜੀ ਨਵਰੀਤ ਹੈ, ਉਹਨੇ ਮੈਨੂੰ ਦੇਖਿਆ ਯੈਲ ਕਰਦੇ ਨੂੰ, ਗੁੱਸੇ 'ਚ ਦੇਖਿਆ ਮੈਨੂੰ। ਹੁਣ ਉਹ ਫਤਿਹ ਮਿਡਲ ਕਿਡ ਆ, ਮੇਰਾ ਕੁੜੀ ਆ 10 ਸਾਲਾਂ ਦੀ, ਜ਼ਰਾਵਰ ਹੈਗਾ 5 ਸਾਲਾਂ ਦਾ ਮੁੰਡਾ। ਹੁਣ ਉਹਨਾਂ ਦੋਨਾਂ ਦੀ ਆਪਸ 'ਚ ਜੋ ਭੈਣ ਭਾਈਆਂ ਦੀ ਹੁੰਦੀ ਹੈ, ਹੁਣ ਫਤਿਹ ਤਾਂ ਆਰਾਮ ਨਾਲ ਉੱਥੇ ਆਏ ਬੈਠੂਗੀ, ਮੂੰਹ ਨਾਲ ਵਰਬਲ ਹੀ ਕਰੂਗੀ,
ਉਹਨੂੰ ਗੁੱਸਾ ਚੜਦਾ, ਉਹ ਭੱਜ ਕੇ ਆ ਕੇ 3-4 ਉਹਦੇ ਮਾਰ ਦਿੰਦੀ ਆ। ਹੋਰ ਜ਼ਰਾਵਰ ਵੀ ਨਹੀਂ, ਜ਼ਰਾਵਰ ਵੀ ਪੂਰਾ ਕਾਮ, ਬਹੁਤ ਵਧੀਆ ਬੱਚਾ, ਹਜੇ ਉਹਦੀ ਤਿਆਰ ਹੋ ਰਹੀ ਆ 5 ਦਾ। ਹੁਣ ਮੈਂ ਉਹਦੇ ਘਰ 'ਚ ਹੀ ਇੱਕ 'ਚ ਮੈਂ ਕਾਮਯਾਬ ਹੋ ਗਿਆ, 2 ਬੱਚਿਆਂ 'ਚ ਜਨਰੇਸ਼ਨ ਟਰੋਮਾ ਸਿਰਫ ਇੱਕ ਚੀਜ਼ ਦਾ ਵੀ ਐਂਗਰ ਦਾ ਤੇ ਲਾਊਡ ਵਾਲਾ ਮੈਂ ਮਿਨੀਮਾਈਜ਼ ਕਰਤਾ ਉਹਨੂੰ। ਹੁਣ ਉਹ ਜਦੋਂ ਵੱਡੇ ਹੋਣਗੇ, ਉਹਨਾਂ ਦੇ ਜਵਾਕ ਹੋਣਗੇ, ਉਹਨਾਂ ਨੇ ਉਹ ਨਹੀਂ ਕਰਨਾ ਬੱਚਿਆਂ ਨਾਲ। ਇਹ ਐਂ ਹਰ ਚੀਜ਼ ਜਨਰੇਸ਼ਨ ਟੂ ਜਨਰੇਸ਼ਨ ਤੁਹਾਡੇ ਟਰੈਵਲ ਕਰਦੀ ਆ, ਠੀਕ ਆ। ਤੇ ਤੁਹਾਡਾ ਕੁਐਸਚਨ ਸੀ ਵੀ ਐਟ ਦਾ ਐਂਡ ਯੈਸ, ਉਹ ਚੀਜ਼ ਨਾਲ ਮੈਂ ਐਗਰੀ ਕਰਦਾ ਵੀ ਆਪਾਂ ਤੁਸੀਂ ਇਹ, ਕਿਉਂਕਿ ਆਪਾਂ ਇੰਡੀਵਿਜੂਅਲ ਆ, ਜਿਹੜੀ ਸੋਚ ਹੈ, ਜਿਹੜੀ ਤੁਹਾਡੀ, ਜਿਹੜਾ ਆਪਣੇ 'ਚ ਬ੍ਰੇਨ ਲੱਗਿਆ, ਬ੍ਰੇਨ ਲਾਤਾ ਹਿਊਮਨ 'ਚ ਲੱਗਿਆ ਹੋਇਆ, ਠੀਕ ਆ। ਹੋਰ ਇਹ ਕਿਸੇ ਚੀਜ਼ 'ਚ ਨਹੀਂ ਹੈਗਾ। ਹੋ ਸਕਦਾ ਏਲੀਅਨ ਅਲੂਨੀਆ 'ਚ ਆਪਣੇ ਤੋਂ ਤਕੜਾ ਹੋਵੇ, ਆਪਾਂ ਨੇ ਦੇਖਿਆ ਹੀ ਨਹੀਂ। ਪਰ ਜਿਹੜੀ ਵੀ ਚੀਜ਼ ਆ ਪਲੈਨਟ ਤੇ ਰਹਿ ਰਹੀ ਆ, ਜਿਹੜੀ ਨੌਲੇਜ 'ਚ ਹੈ, ਸਾਰਿਆਂ ਤੋਂ ਜ਼ਿਆਦਾ ਵਧੀਆ ਆਪਣਾ ਦਿਮਾਗ ਆ, ਰਾਈਟ। ਸੌਰੀ ਮੈਂ ਤੁਹਾਨੂੰ ਬੋਲਣ ਹੀ ਨਹੀਂ ਦੇ ਰਿਹਾ। ਸਾਰਿਆਂ ਤੋਂ ਵਧੀਆ ਆਪਣਾ ਦਿਮਾਗ ਆ, ਠੀਕ ਆ। ਸ਼ਾਰਪ ਵੀ ਆ, ਸੋਚ ਵੀ ਸਕਦੇ ਆ, ਬਦਲ ਵੀ ਸਕਦੇ ਆ, ਸਾਰਾ ਕੁਝ। ਖੋਜਾਂ ਕਿੰਨੀਆਂ ਕਰਦੀਆਂ, ਜਹਾਜ਼ ਬਣਾਤੇ, ਸਾਰਾ ਕੁਝ, ਲਾਈਟਾਂ, ਕੈਮਰੇ, ਕਿੰਨਾ ਕੁਝ ਆ ਗਿਆ, ਠੀਕ ਆ। ਹੁਣ ਇਹ ਤੁਹਾਡਾ ਇੰਡੀਵਿਜੂਅਲ ਆ, ਮੈਂ ਤੁਹਾਨੂੰ ਡਿਫਰੈਂਸ ਦੱਸਦਾ। ਹੁਣ ਜਿਹੜਾ ਤੁਹਾਡਾ ਦਿਮਾਗ ਹੈ, ਮੈਂ ਤੁਹਾਨੂੰ ਐਂ ਥੋੜੀ ਦੱਸ ਸਕਦਾ ਤੁਸੀਂ ਕਿਵੇਂ ਸੋਚਣਾ, ਉਹ ਤੁਸੀਂ ਆਪਦਾ ਸੋਚਣਾ। ਇੰਡੀਵਿਜੂਅਲ ਆ ਤੁਹਾਡੀ, ਉਹ ਤੁਹਾਡਾ ਆਪਦਾ ਨਾ। ਮੈਂ ਤੁਹਾਨੂੰ ਦੱਸ ਦੂੰਗਾ ਵੀ ਤੁਸੀਂ ਕਿਵੇਂ ਸੋਚਣਾ, ਉਹ ਹੋ ਜਾਊਗਾ ਤੁਹਾਨੂੰ ਮੈਂ ਆਪਦੇ ਵਰਗਾ ਬਣਾਉਣਾ। ਮੈਂ ਤਾਂ ਤੁਹਾਡੇ ਵਰਗਾ ਪਹਿਲਾਂ ਹੀ ਆ, ਪਹਿਲੇ ਉਹ ਦੱਸ, ਉੱਥੇ ਜਾਊਂਗਾ ਮੈਂ ਕਿਵੇਂ ਹੋ ਤੁਸੀਂ। ਮੈਂ ਵੀ ਇਹ ਗੱਲ ਮੰਨਦਾ ਵੀ ਤੁਸੀਂ ਆਪਣੇ 'ਚ ਕੋਈ ਫਰਕ ਨਹੀਂ, ਆਪਾਂ ਤਾਂ ਫੇਰ ਹਿਊਮਨ ਆ। ਮੈਂ ਕਹਿੰਦਾ ਵੀ ਮੇਰੇ 'ਚ ਤੇ ਦਰਖਤ 'ਚ ਵੀ ਕੋਈ ਫਰਕ ਨਹੀਂ ਹੈਗਾ, ਠੀਕ ਹੈ ਨਾ। ਇਹ ਤਾਂ ਬਹੁਤ, ਚਲੋ। ਪਰ ਜਿਹੜੀ ਇਹ ਗੱਲ ਮੈਂ ਕਰ ਰਿਹਾ ਨਾ, ਇੰਡੀਵਿਜੂਅਲਿਟੀ ਕੀ ਹੈ ਇਹਦੇ 'ਚ, ਹਰੇਕ ਬੰਦੇ ਦੀ ਇੰਡੀਵਿਜੂਅਲਿਟੀ ਕੀ ਹੈ, ਉਹ ਹੈਗਾ ਉਹਦਾ ਥਾਟ ਪ੍ਰੋਸੈਸ। ਉਹ ਇੰਡੀਵਿਜੂਅਲ ਆ, ਉਹਨੇ ਤੁਹਾਡੀ ਜਰਨੀ, ਉਹਨੇ ਤੁਹਾਨੂੰ ਐਕਸਪੀਰੀਅੰਸ। ਆਪਾਂ ਜਾਣਾ ਤਾਂ ਕਿਤੇ ਵੀ ਨਹੀਂ, ਰਹਿਣਾ ਉਰੀ ਹੈ। ਮਰ ਵੀ ਜਾਈਏ ਨਾ, ਕਨਸੈਪਟ ਜਿਹੜਾ ਅਸਲ 'ਚ ਜ਼ਿੰਦਗੀ ਦਾ ਕਨਸੈਪਟ ਹੈ, ਉਹ ਇਹ ਤਾਂ ਹੈ ਹੀ ਨਹੀਂ ਵੀ ਆਪਾਂ ਜੰਮਿਆ ਤੇ ਆਪਾਂ ਮਰਨਾ ਹੈ ਤੇ ਆਪਾਂ ਜ਼ਿੰਦਗੀ 'ਚ ਕੁਛ ਨਾ ਕੁਛ ਤਬਾਹੀ ਕਰਕੇ ਜਾਣੀ ਆ, ਕਾਮਯਾਬ ਹੋ ਕੇ ਜਾਣਾ, ਜਾਂ ਬਹੁਤ ਪੈਸਾ ਕਮਾਉਣਾ, ਜਾਂ ਜੇ ਬੰਦੇ ਇਹ ਜ਼ਿੰਦਗੀ 'ਚ ਕਈ ਨਸ਼ਾ ਕਰਕੇ ਵੀ ਮਰ ਜਾਂਦੇ ਨੇ ਵੀ ਉਹ ਗਲਤ ਮਰ ਗਏ ਨਸ਼ਾ ਕਰਕੇ, ਨਹੀਂ, ਠੀਕ ਹੈ। ਉਹਨਾਂ ਦਾ ਆਪਦਾ ਥਾਟ ਪ੍ਰੋਸੈਸ ਸੀ। ਹੁਣ ਜਿਹੜਾ ਬੰਦਾ ਨਸ਼ਾ ਕਰਦਾ ਹੈ, ਉਹ ਤੁਸੀਂ ਆਪਦੇ ਵਰਗਾ ਕਿਵੇਂ ਕਹਿ ਦੋਗੇ? ਉਹਦਾ ਥਾਟ ਪ੍ਰੋਸੈਸ ਹੈ, ਉਹ ਨਸ਼ਾ ਕਰਦਾ ਹੈ। ਤੁਸੀਂ ਉਹਨੂੰ ਜਿੰਨਾ ਮਰਜ਼ੀ ਕਹੋ, ਉਹਨੇ ਛੱਡਣਾ ਹੀ ਨਹੀਂ ਨਸ਼ਾ। ਜਿੰਨਾ ਮਰਜ਼ੀ ਸਿਖਾ ਲਓ, ਉਹਨੇ ਨਸ਼ਾ ਨਹੀਂ ਛੱਡਣਾ। ਉਹ ਡਿਫਰੈਂਟ ਚੀਜ਼ ਆ, ਥਾਟ ਪ੍ਰੋਸੈਸ। ਉਹ ਹਰ ਬੰਦੇ ਨੂੰ ਆਪਦੀ ਜਰਨੀ ਦੇ ਅਕੋਰਡਿੰਗ, ਜਿਵੇਂ ਕਿਉਂਕਿ ਹਰੇਕ ਦੀ ਜਰਨੀ ਅੱਡ ਹੈ, ਉਵੇਂ ਉਹਦਾ ਥਾਟ ਪ੍ਰੋਸੈਸ ਬਣਦਾ ਹੈ, ਉਵੇਂ ਦੇ ਐਕਸਪੀਰੀਅੰਸ ਨੇ। ਉਹਨੂੰ ਇੰਡੀਵਿਜੂਅਲ ਹੀ, ਜੇ ਉਹਨੂੰ ਲੋੜ ਹੋਊਗੀ ਕਿਸੇ ਹੈਲਪ ਦੀ, 100 ਹੈਲਪਾਂ ਨੇ ਲੈ ਸਕਦਾ, ਸਾਈਕੋਲੋਜਿਸਟ, ਸਾਈਕਾਇਟਰਿਸਟ, ਪਰ ਉਹਨੂੰ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ। ਉਹਨੂੰ ਲੋੜ ਹੋਊ ਐਡਵਾਈਸ ਦੀ, ਦੱਸੂ। ਪੇਰੈਂਟ ਦੱਸ ਦਿੰਦੇ ਨੇ, ਠੀਕ ਹੈ, ਸੁਣ ਲਓ ਪੇਰੈਂਟ ਦੀ, ਓਕੇ ਹੈ, ਕੋਈ ਗਲਤ ਗੱਲ ਨਹੀਂ ਹੈਗੀ। ਪਰ ਇਹ ਚੀਜ਼ ਇੰਡੀਵਿਜੂਅਲ ਆ। ਤੇ ਜਿਹੜੀ ਚੀਜ਼ ਮੈਂ ਮੰਨਦਾ ਵੀ ਆਲ ਆਰ ਵਨ, ਕਿਉਂਕਿ ਆਪਾਂ ਇਹ ਤਾਂ ਹੈ ਹੀ ਨਹੀਂ ਜੋ ਬੈਠੇ ਆ ਉਰੇ। ਹੁਣ ਇਹ ਤਾਂ ਸਾਰੀ ਇੱਕ ਹਵਾ ਹੈ। ਜਿਵੇਂ ਹੁਣ ਆਪਾਂ ਕੱਲ ਗੱਲ ਕਰ ਰਹੇ ਸੀ, ਆ ਨੱਕ ਮੈਂ ਫੜ ਲਿਆ, ਉਂਗਲ ਫੜ ਲਈ ਮੈਂ ਆਪਦੀ, ਇਹ ਆਪਾਂ ਨੂੰ ਲੱਗ ਰਿਹਾ ਵੀ ਸੋਲਿਡ ਹੈ, ਸੋਲਿਡ ਚੀਜ਼ ਹੈ, ਹਨਾ। ਪਰ ਅਸਲ 'ਚ ਇਹ ਹਵਾ ਹੈ। ਹੁਣ ਜਿਹੜੀ ਆਪਣੀ ਬਾਡੀ ਹੈ, ਦਰਖਤ ਨੇ, ਕੁੱਤੇ ਬਿੱਲੇ, ਜਾਨਵਰ, ਜੋ ਵੀ ਕੁਦਰਤ ਨੇ ਬਣਾਈ ਚੀਜ਼ ਆ, ਉਹ ਕਮਾਲ ਦੀ ਗੱਲ ਦੇਖੋ, ਉਹ ਸਾਰੇ ਇੱਕ ਮਟੀਰੀਅਲ ਤੋਂ ਹੀ ਬਣੇ ਹੋਏ ਨੇ, ਐਟਮਸ ਤੋਂ, ਅਣੂਆਂ ਤੋਂ, ਛੋਟੇ ਛੋਟੇ ਅਣੂ ਨੇ। ਜਿਵੇਂ ਇੱਕ ਸਕਿੰਟ, ਇੱਕ ਦੇ ਪਿੱਛੇ ਆਪਾਂ 3 ਜ਼ੀਰੋ ਲਾ ਦਈਏ, 1000 ਬਣ ਗਿਆ, 4 ਲਾ ਦਈਏ, 10,000 ਬਣ ਗਿਆ, 5 ਲਾ ਦਈਏ, ਲੱਖ ਬਣ ਗਿਆ। ਜਦੋਂ ਇੱਕ ਦੇ ਪਿੱਛੇ ਆਪਾਂ 22 ਜ਼ੀਰੋ ਲਾ ਦਿੰਦੇ ਹਾਂ, 19 ਮਿਲੀਅਨ, ਟ੍ਰਿਲੀਅਨ ਬਣ ਗਿਆ, ਉਹ ਜੋ ਵੀ ਬਣ ਗਿਆ ਨੰਬਰ, ਓਨੀ ਅਮਾਊਂਟ 'ਚ ਜਿਹੜੇ ਉਹ ਅਣੂ ਨੇ, ਉਹ ਟੁੱਟਦੇ ਨੇ ਤੇ ਬਣਦੇ ਨੇ ਹਰੇਕ ਸੈਕਿੰਡ 'ਚ, 1 ਸੈਕਿੰਡ 'ਚ। ਸਾਰੀਆਂ ਚੀਜ਼ਾਂ ਦੇ, ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੇ ਰਹੀਆਂ, ਭਾਵੇਂ ਦਰਖਤ ਹੈ, ਕੋਈ ਵੀ ਚੀਜ਼ ਹੈ, ਤੁਸੀਂ ਕਮਾਲ ਦੀ ਗੱਲ ਦੇਖੋ ਵੀ ਇੱਕ ਚੀਜ਼ ਤੋਂ ਹੀ ਬਣੇ ਹੋਏ ਨੇ ਸਾਰੇ, ਇੱਕ ਮਟੀਰੀਅਲ ਸੇਮ ਆ, ਠੀਕ ਆ। ਤੇ ਜਦੋਂ ਉਹ 1 ਸਕਿੰਟ 'ਚ ਇੰਨੀ ਜ਼ਿਆਦਾ ਅਮਾਊਂਟ 'ਚ ਟੁੱਟ ਕੇ ਬਣਦੇ ਨੇ,
ਉਹ ਅਮਾਉਂਟ ਇੰਨੀ ਜ਼ਿਆਦਾ ਹੈ ਤਾਂ ਕਰਕੇ ਆਪਾਂ ਨੂੰ ਇਹ ਸੋਲਿਡ ਲੱਗ ਰਿਹਾ। ਜਦੋਂ ਤੁਸੀਂ ਡੀਪ ਮੈਡੀਟੇਸ਼ਨ 'ਚ ਜਾਂਦੇ ਹੋ, ਜਿਹੜੇ ਜਾਂਦੇ ਨੇ ਉਹਨਾਂ ਨੂੰ ਤਾਂ ਪਤਾ ਹੋਣਾ ਸਾਰੀਆਂ ਗੱਲਾਂ, ਜਦੋਂ ਤੁਸੀਂ ਬਹਿੰਦੇ ਹੋ ਧਿਆਨ 'ਚ ਤਾਂ ਤੁਸੀਂ ਫੀਲ ਕਰਦੇ ਹੋ ਸੈਂਸੇਸ਼ਨ ਸਾਰੀ ਹੈਡ ਟੂ ਟੋ। ਅੰਦਰ ਤਾਂ ਛੱਡੋ, ਤੁਸੀਂ ਅੰਦਰ ਕਰਦੇ ਹੋ, ਬੋਡੀ ਦੇ ਅੰਦਰ ਵੀ ਮੇਰਾ ਅਜੀਬ ਦੰਦ ਵਿਗਲ ਕਰਦੇ ਨੇ, ਅੰਦਰ ਬੋਡੀ ਦੇ ਪਾਰਟ ਵਿਗਲ ਕਰਦੇ ਨੇ, ਠੀਕ ਆ। ਉੱਥੇ ਮੈਂ ਮੰਨਦਾ ਐਟ ਦਾ ਐਂਡ ਇਹ ਲਾਈਫ ਐਕਸਪੀਰੀਅੰਸ ਆਪਾਂ ਇੰਡੀਵਿਜੂਅਲ ਆ, ਪਰ ਐਟ ਦਾ ਐਂਡ ਇਹ ਨੈਵਰ ਐਂਡ ਆ। ਆਪਾਂ ਪੂਰੀ એનર્ਜੀ ਆ ਉਹਦੀ ਰਹਿ ਜਾਣੀ ਆ। ਐਟ ਦਾ ਐਂਡ ਆਪਾਂ ਸਾਰੇ ਇੱਕੋ ਹੀ ਆ। ਓਕੇ। ਤੇ ਜਦੋਂ ਆਪਾਂ ਸਾਰਿਆਂ ਨੂੰ ਇੱਕ ਦੇਖਦੇ ਆ, ਫਿਰ ਤੁਹਾਡੇ ਦਿਮਾਗ 'ਚ ਕੋਈ ਜੈਲਸੀ, ਕੋਈ ਸਾੜਾ, ਕੋਈ ਜਦੋਂ ਤੁਸੀਂ ਲਾਈਫ ਨੂੰ ਇਹ ਦੇਖਣ ਲੱਗੇ ਵੀ ਯਾਰ ਵੀ ਇਹ ਜਿਵੇਂ ਮੈਂ ਦੇਖਦਾ ਵੀ ਇਹ ਯਾਰ ਜਦੋਂ ਆਪਾਂ ਜੰਮੇ ਸੀ ਖਾਲੀ ਹੱਥ ਆਏ ਸੀ, ਜਾਣਾ ਖਾਲੀ ਹੱਥ ਆ, ਇਹ ਤਾਂ ਤੈਅ ਆ, ਇਹ ਸੱਚ ਹੈ, ਆਪਾਂ ਨੇ ਦੇਖਿਆ, ਕੋਈ ਸੁਣਿਆ ਹੋਇਆ ਨਹੀਂ ਵੀ ਖਾਲੀ ਹੱਥ ਆਏ ਸੀ ਖਾਲੀ ਗਏ ਨੇ ਲੋਕ, ਠੀਕ ਆ। ਸਿਕੰਦਰ ਵਰਗੇ ਗੱਲਾਂ ਸੁਣਦੇ ਆ। ਹੁਣ ਜਦ ਖਾਲੀ ਹੱਥ ਆਏ ਸੀ, ਖਾਲੀ ਜਾਣਾ, ਇਹ ਸੱਚ ਪਤਾ ਹੈ। ਪਰ ਤੁਸੀਂ ਦੇਖੋ ਹਿਊਮਨ ਦੀ ਨੇਚਰ, ਦਿਮਾਗ ਕਿੱਡਾ ਸ਼ਾਤਰ ਹੈ ਸਾਲਾ, ਇਹ ਸੱਚ ਨੂੰ ਕਦੇ ਰਿਅਲਾਈਜ਼ ਹੀ ਨਹੀਂ ਕਰਦਾ। ਹੁਣ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਤੁਹਾਨੂੰ ਪਤਾ ਹੈ ਇਹ ਸੱਚ, ਪਰ ਇਹ ਸੱਚ ਆਇਆ ਕਿੱਥੋਂ? ਅੱਛਾ, ਉਹ ਜਿਹੜਾ ਸੱਚ ਆਇਆ ਬ్రో, ਉਹ ਪ੍ਰੋਸੈਸ ਹੈ, ਉਹ ਪ੍ਰੋਸੈਸ ਹੈ। ਤੁਹਾਨੂੰ ਸੱਚ ਦਾ ਕਿੱਥੋਂ ਪਤਾ ਲੱਗਦਾ ਆ? ਕਿਵੇਂ ਵੀ ਜਦੋਂ ਆਪਾਂ ਜੰਮੇ ਆ ਤੇ ਮਰੇ ਆ, ਦੇਖੋ ਪਤਾ ਤਾਂ ਆਪਾਂ ਨੂੰ ਕੁਝ ਵੀ ਨਹੀਂ ਹੋ ਸਕਦਾ। ਇਹ ਸਾਰੀ ਇਲੂਜਨ ਹੀ ਹੋਵੇ ਜਿੱਥੇ ਆਪਾਂ ਬੈਠੇ ਆ, ਹੋ ਸਕਦਾ ਇਹ ਮੈਚ ਆਪਾਂ ਗੱਲਾਂ ਕਰ ਰਹੇ ਹਾਂ ਇਲੂਜਨ ਹੀ ਹੋਵੇ ਸਾਰੀ। ਮੈਂ ਇੱਥੇ ਹੀ ਆ ਰਿਹਾ। ਹੁਣ ਸੋਚੋ ਤੁਸੀਂ ਕੀ ਕਹਿ ਰਹੇ ਹੋ, ਦੋ ਤਾਂ ਗੱਲਾਂ ਕਹਿ ਰਹੇ ਹੋ। ਪਹਿਲੇ ਇੱਕ ਤੁਸੀਂ ਸੱਚ ਮੰਨੀ ਬੈਠੇ ਹੋ, ਇਹ ਤੁਹਾਡੇ ਲਈ ਤਾਂ ਸੱਚ ਹੈ ਨਾ? ਹਾਂਜੀ, ਤੁਹਾਡੇ ਲਈ ਤਾਂ ਸੱਚ ਹੈ ਨਾ। ਇੱਕ ਚੀਜ਼ ਨੂੰ ਤੁਸੀਂ ਸੱਚ ਮੰਨੀ ਬੈਠੇ ਹੋ, ਪਰ ਸੱਚ ਦੀ ਡੈਫੀਨੇਸ਼ਨ ਕਿੱਥੋਂ ਆਉਂਦੀ ਹੈ? ਰਾਈਟ, ਇੱਕ ਜਿਹੜਾ ਸੱਚ ਨਹੀਂ ਤਾਂ ਬਾਈ ਜ਼ਿੰਦਗੀ ਬਹੁਤ ਔਖੀ ਹੋ ਜੂ ਆਪਣੀ। ਜੇ ਮੈਂ ਜਿਵੇਂ ਹੁਣ ਆਪਣੀ ਇਹ ਲਾਈਫ ਹੈ, ਸਰੀਰ ਹੈ, ਠੀਕ ਹੈ, ਆਪਾਂ ਨੂੰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਹੋ ਸਕਦਾ ਹੈ ਜਾਂ ਇਹ ਇਲੂਜਨ ਹੋਵੇ ਸਾਰੀ, ਮੈਂ ਨਹੀਂ ਕਹਿ ਰਿਹਾ, ਮੈਂ ਕਿਹਾ ਠੀਕ ਹੈ, ਕਿਹਾ ਸੀ ਮੈਂ ਇੱਥੇ ਆਉਣਾ, ਪਰ ਮੈਂ ਕਿਹਾ ਵੀ ਇਹ ਹੋ ਸਕਦਾ ਹੈ। ਜਦੋਂ ਮੈਂ ਕਿਹਾ ਵੀ ਬੱਚਾ ਜੰਮਦਾ ਹੈ ਖਾਲੀ ਹੱਥ ਤੇ ਮਰਦਾ ਖਾਲੀ ਹੱਥ, ਮੈਂ ਹੋ ਸਕਦਾ ਨਹੀਂ ਕਿਹਾ, ਮੈਂ ਸ਼ੋਰ ਸ਼ਾਟ ਕਿਹਾ। ਓਕੇ, ਜਿਹੜੀ ਚੀਜ਼ ਸ਼ੋਰ ਸ਼ਾਟ ਮੈਨੂੰ ਪਤਾ ਹੈ, ਮੈਂ ਉਹਦੇ ਤੇ ਬਲੀਵ ਕਰ ਲਿਆ। ਹੋਲਡ ਔਨ ਹਾਂਜੀ, ਤੁਹਾਨੂੰ ਇਹ ਕਿੱਥੋਂ ਪਤਾ ਲੱਗਿਆ ਕਿ ਬੰਦਾ ਖਾਲੀ ਹੱਥ ਆਉਂਦਾ ਤੇ ਖਾਲੀ ਹੱਥ ਮਰਦਾ? ਕਿੱਥੋਂ ਪਤਾ ਲੱਗਿਆ? ਕਿਉਂਕਿ ਮੇਰਾ ਬੱਚੇ ਜਦੋਂ ਤਿੰਨੇ ਜੰਮੇ ਨੇ ਖਾਲੀ ਹੱਥ ਆਏ ਨੇ। ਤੁਹਾਨੂੰ ਕਿਵੇਂ ਪਤਾ ਲੱਗਾ ਕਿ ਖਾਲੀ ਹੱਥ ਆਏ ਨੇ? Because they didn't have anything in their hand. They don't have anything. Okay. You believe in universe, right? Yes. So how can you say that? Okay, I got it. Yes, okay. Yeah. How can you say that कि they did not bring anything with them? But ਇਹ ਬਣਾ ਜਿਹੜੀਆਂ ਤੁਸੀਂ ਇਹ ਗੱਲਾਂ ਖਾਲੀ ਹੱਥ ਆਏ, ਖਾਲੀ ਇਹਨਾਂ ਨੇ ਸਾਡਾ ਬੇੜਾ ਗਰਕ ਕੀਤਾ ਪਿਆ। Okay. Yeah. You have to go dig into deep, right? ਪਹਿਲੀ ਗੱਲ, ਤੁਹਾਡੀ ਕੌਨਸ਼ੀਅਸਨੈਸ ਕਦੇ ਮਰਦੀ ਨਹੀਂ ਹੈਗੀ। ਯੂ ਹੈਵ ਸੈਡ ਇਟ ਅਰਲੀਅਰ ਐਨੀਵੇ ਇਨ ਦ ਪੋਡਕਾਸਟ। ਜਦ ਤੁਹਾਡੀ ਕੌਨਸ਼ੀਅਸਨੈਸ ਮਰੀ ਹੋਈ ਨਹੀਂ ਹੈਗੀ, ਨਹੀਂ ਮਰੀ ਨਾ, ਕਿਉਂ ਨਹੀਂ ਮਰੀ? ਉਹ ਮੈਂ ਤੁਹਾਨੂੰ ਉਹਦਾ ਰੀਜ਼ਨ ਦਿੰਦਾ ਕਿਉਂ ਨਹੀਂ ਮਰੀ। ਕਿਉਂਕਿ ਜੇ ਉਹ ਮਰ ਜਾਂਦੀ ਨਾ ਤਾਂ ਤੇਰੇ ਵਰਗਾ ਦੁਆਰ ਤੋਂ ਪੁੱਤ ਜੰਮਣਾ ਨਹੀਂ ਸੀ। ਸੁਣ ਲਿਓ ਗੱਲ ਮੇਰੀ, ਤੁਹਾਡੇ ਵਰਗੀ ਸੋਚ ਬਗਾਨੇ ਪੁੱਤ ਕੋਲ ਹੋਣੀ ਨਹੀਂ ਸੀ। ਤੁਸੀਂ ਆਪਣੇ ਆਪ ਨੂੰ ਕਿੱਦਾਂ ਸਪੈਸ਼ਲ ਮੰਨਦੇ ਹੋ ਜਦ ਅੱਜ ਦੇ ਟਾਈਮ ਦੇ ਵਿੱਚ there are billions people out on the earth and you are telling me ਕਿ ਤੁਹਾਡੀ ਵਰਗੀ ਸੋਚ ਸਿਰਫ ਤੁਹਾਡੇ ਕੋਲ ਹੀ ਹੈ। This is the most selfish thing one can say. Think about it right now. ਉਹ ਕਿਉਂ? ਕਿਉਂਕਿ ਇੱਕ ਬਿਲੀਅਨ ਲੋਕ ਕਿੰਨੇ ਕੁ ਥਾਟ ਪ੍ਰੋਸੈਸ ਹੋਣਗੇ ਉਹਨਾਂ ਕੋਲ। ਤੁਹਾਨੂੰ ਨਹੀਂ ਲੱਗਦਾ ਹੈ ਕਿ ਉਹ ਥਾਟ ਪ੍ਰੋਸੈਸ ਰਿਪੀਟ ਹੋ ਰਹੇ ਹੋਣਗੇ? ਜੇ ਤੁਸੀਂ ਯੂਨੀਵਰਸ 'ਚ ਬਿਲੀਵ ਕਰਦੇ ਹੋ, ਇੱਕ ਬੱਚਾ ਜੰਮਦਾ ਆ, ਬੱਚਾ ਕਿਸਮਤ ਨਾਲ ਲੈ ਕੇ ਆਉਂਦਾ, ਉਹ ਤਾਂ ਇੱਕ ਸੈਪਰੇਟ ਵਿਸ਼ਾ। ਇੱਕ ਕੌਨਸ਼ੀਅਸਨੈਸ ਜਿਹੜੀ ਗਈ ਹੈ, ਘੁੰਮ ਰਹੀ ਹੈ, ਉਹੀ ਕੌਨਸ਼ੀਅਸਨੈਸ ਉਹਦੇ ਵਿੱਚ ਹੈ ਬੱਚੇ ਦੇ। ਜਦੋਂ ਬੱਚਾ ਮਰੇਗਾ, ਬੁੜਾ ਹੋ ਕੇ ਮਰੂਗਾ, ਜਦੋਂ ਮਰੂਗਾ ਉਹੀ ਕੌਨਸ਼ੀਅਸਨੈਸ ਫੇਰ ਕਿਸੇ ਆ ਜਾਣੀ ਹੈ। ਹਾਂਜੀ, ਇਹਦਾ ਮੈਂ ਤੁਹਾਨੂੰ ਦੱਸਦਾ। ਜਦੋਂ ਮੈਂ ਕਿਹਾ ਸੀ ਨਾ, ਪਹਿਲੀ ਗੱਲ ਇਹ ਕਹੀ ਸੀ ਵੀ ਆਪਾਂ ਖਾਲੀ ਹੱਥ ਆਏ ਸੀ, ਖਾਲੀ ਹੱਥ ਜਾਣਾ, ਵੀ ਮੈਂ ਜ਼ਿੰਦਗੀ ਨੂੰ ਕਿਵੇਂ ਦੇਖਦਾ। ਮੇਰਾ ਮਤਲਬ ਇਹ ਨਹੀਂ ਸੀ ਹੈਗਾ ਵੀ ਆਪਾਂ ਖਾਲੀ ਹੱਥ ਤੋਂ ਮਤਲਬ ਵੀ ਮਟੀਰੀਅਲਿਜ਼ਮ, ਨਾਟ which the universe gave it to us or you know the consciousness or whatever, the body or ਇਹਦੀ ਗੱਲ ਨਹੀਂ ਸੀ ਮੈਂ ਕਰ ਰਿਹਾ। ਮੈਂ ਸਿਰਫ ਮਟੀਰੀਅਲ ਦੀ ਵੀ, ਨਾ ਉਹਦੇ ਕੋਲ ਕਾਰ ਸੀ, ਨਾ ਪੈਸਾ ਸੀ, ਨਾ ਘਰ ਸੀ, ਮੈਂ ਉਹ ਤੁਹਾਨੂੰ ਦੱਸ ਰਿਹਾ ਸੀ ਵੀ ਮੈਂ ਜ਼ਿੰਦਗੀ ਨੂੰ ਕਿਵੇਂ ਦੇਖਦਾ। ਸੋਨੂ ਸਿੰਘ ਜੀ, ਉਹ ਤਾਂ ਬੜੀਆਂ ਸੁਪਰਫਿਸ਼ੀਅਲ ਗੱਲਾਂ ਨੇ, ਆਪਾਂ ਸੁਪਰਫਿਸ਼ੀਅਲ ਗੱਲਾਂ ਨਹੀਂ ਕਰ ਰਹੇ ਹੈਗੇ।
ਆਪਾਂ ਇਹ ਨਹੀਂ ਕਰ ਰਹੇ ਹੈਗੇ ਕਿ ਉਹ ਤਾਂ ਬਸ ਸੁਣੀਆਂ ਨੇ ਗੱਲਾਂ ਯਾਰ ਨਹੀਂ ਉਹਦਾ bro, ਮੈਂ ਉਹ ਜ਼ਿੰਦਗੀ ਜਿਉ ਰਿਹਾ ਨਾ, ਮੈਂ ਤੁਹਾਨੂੰ ਵੀ ਦੱਸ ਰਿਹਾ ਵੀ ਮੈਂ ਕੀ ਮੰਨਦਾ। ਹਾਂਜੀ ਹਾਂ ਸਾਰੇ ਹਰੇਕ ਇਹ ਬੰਦਾ ਤਾਂ ਜਿਹੜੀ ਤੁਸੀਂ ਇਹ ਗੱਲ ਕਹੀ ਹੈ ਨਾ ਬ్రో, ਇਹ ਤਾਂ ਮੇਰਾ ਬਾਪੂ ਵੀ ਮੰਨਦਾ ਆ। ਓਕੇ, ਤੁਹਾਡਾ ਬਾਪੂ ਮੰਨਦੇ ਸਾਰੇ ਨੇ। ਹੁਣ ਤੁਹਾਨੂੰ ਪਤਾ ਹੈ ਵੀ ਸ਼ਰਾਬ ਪੀਣੀ ਮਾੜੀ ਹੈ ਜੀ, ਲੋਕਾਂ ਨੂੰ ਪਤਾ, ਜਿਹੜੇ ਪੀਂਦੇ ਨੇ ਵੀ ਸ਼ਰਾਬ ਪੀਣੀ ਮਾੜੀ ਹੈ, ਸਾਰੇ ਰੋਜ਼ ਫੇਰ ਠੇਕੇ ਤੇ ਜਾਂਦੇ ਨੇ। ਗੱਲ ਹੁੰਦੀ ਹੈ ਪਤਾ ਸਾਰੇ ਨੂੰ ਹੈ, ਮੰਨਦੇ ਸਾਰੇ ਨੇ, ਪਰ ਐਕਸ਼ਨ ਇਨ ਯੋਰ ਲਾਈਫ। ਹੈਲਪ ਮੀ ਅੰਡਰਸਟੈਂਡ ਦਿਸ। ਹਾਂਜੀ ਬੋਲੋ। ਇੱਕ ਬੰਦਾ ਆ ਜਿਹਦੀ ਲਾਈਫ ਦੇ ਵਿੱਚ ਸਾਰਾ ਕੁਝ ਖਤਮ ਹੋ ਗਿਆ ਆ, ਰਾਈਟ? ਯੂ ਹੈਵ ਬੀਨ देयर, ਯੂ ਯੂਜ਼ਡ ਟੂ ਡਰਿੰਕ, ਯੂ نو ਆਈ ਯੂਜ਼ਡ ਟੂ ਡੂ। ਸਾਨੂੰ ਪਤਾ ਹੈ ਉਹ ਲਾਈਫ ਦੇ ਵਿੱਚ ਅਸੀਂ ਇੱਕ ਫਨ ਭਾਲਦੇ ਸੀਗੇ, ਰਾਈਟ? ਕਈਆਂ ਲੋਕਾਂ ਦੀ ਜ਼ਿੰਦਗੀ 'ਚ ਬੜਾ ਕੁਝ ਗਿਆ ਹੁੰਦਾ ਹੈ, ਉਹਨਾਂ ਦਾ ਥਾਟ ਉਹਨਾਂ ਦੇ ਕੰਟਰੋਲ ਹੇਠਾਂ ਨਹੀਂ ਰਹਿੰਦਾ ਹੈਗਾ, right? They need some kind of substances to forget about stuff going on in their life. They want to go, it's better to have 5 drinks than killing yourself, right? ਹਰੇਕ ਬੰਦੇ ਦਾ ਇੱਕ ਥਾਟ ਪ੍ਰੋਸੈਸ ਹੁੰਦਾ ਹੈ, ਹਰੇਕ ਬੰਦੇ ਦਾ ਇੱਕ ਡੀਲ। ਤੁਸੀਂ ਐਕਸਪੀਰੀਅੰਸ ਕੀਤਾ ਆ, ਯੂ ਹੈਵ ਬੀਨ ਥਰੂ ਯੋਰ ਲਾਈਫ, ਆਈ ਹੈਵ ਰੈਡ ਥਿੰਗਸ ਅਬਾਊਟ ਯੂ। ਤੁਸੀਂ ਉਹ ਲਾਈਫ 'ਚ ਲੰਘੇ ਹੋ, ਅੱਜ ਉਹ ਲੰਘ ਕੇ ਅੱਜ ਤੁਸੀਂ ਕਹਿ ਰਹੇ ਹੋ। ਹੁਣ ਮੈਂ ਇੱਥੇ ਬਹਿ ਕੇ ਕਦੇ ਕਿਸੇ ਨੂੰ ਇਹ ਨਹੀਂ ਗੱਲ ਕਹੂੰਗਾ ਕਿ ਤੁਸੀਂ ਪੀਓ ਜਾਂ ਨਾ ਪੀਓ, ਤੇ ਤੁਸੀਂ ਡੱਫੋ ਜਾਂ ਨਾ ਨਹੀਂ ਯਾਰ, ਯੋਰ ਲਾਈਫ, ਤੁਹਾਡੀ ਚੋਇਸ। ਮੇਰੀ ਲਾਈਫ ਹੈ, ਮੈਨੂੰ ਲਾਈਫ ਦੇ ਵਿੱਚ ਮੈਂ ਇਹ ਐਕਸਪੀਰੀਅੰਸ ਕਰਦਾ ਆ। ਮੈਂ ਐਕਸਪੀਰੀਅੰਸ ਕਰਦਾ ਕਿ ਇੱਕ ਉਹੀ ਗੱਲਾਂ ਵਾਰ-ਵਾਰ ਹਰੇਕ ਹੀ ਜ਼ਿੰਦਗੀ 'ਚ ਘੁੰਮਦੀਆਂ ਆ। ਬੰਦਾ ਕੀ ਕਰਦਾ, ਲਰਨ ਕਰਦਾ, ਡਿੱਗਦਾ ਆ, ਲਰਨ ਕਰਦਾ ਆ, ਫਿਰ ਤੁਰਦਾ ਆ, ਫਿਰ ਲਰਨ ਕਰਦਾ, ਡਿੱਗਦਾ ਆ, ਇਹੀ ਚੱਲੀ ਜਾਂਦਾ। ਨਾਓ ਮੈਂ ਇਹ ਗੱਲਾਂ ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ। ਆਈ ਐਮ ਇੰਟਰਸਟਿਡ ਟੂ ਲਿਸਨ ਟੂ ਯੂ ਔਰ ਐਨੀਵਨ ਐਲਸ। ਮੈਂ ਬਹਿ ਕੇ ਗੱਲਾਂ ਸੁਣਦਾ ਆ, ਰਾਈਟ? ਹੁਣ ਜਿਹੜੀਆਂ ਤੁਸੀਂ ਮੈਨੂੰ ਗੱਲਾਂ ਦੱਸ ਰਹੇ ਹੋ ਨਾ, ਮੈਂ ਸੁਣ ਰਿਹਾ, ਰਾਈਟ? ਹੁਣ ਇੱਥੋਂ ਮੈਂ ਸਿੱਖਣਾ ਨਹੀਂ ਸਿੱਖਣਾ ਕਰ, ਉਹ ਤੁਹਾਨੂੰ ਕੀ ਲੱਗਦਾ ਜੇ ਮੇਰੇ ਮਾਂ ਪਿਓ ਨੇ ਨਾ, ਹੁਣ ਤੁਹਾਡੀ ਮੈਂ ਐਗਜ਼ਾਮਪਲ ਲੈਂਦਾ, ਮੈਂ ਆਪਣੀ ਲੈਣਾ ਹੈ। ਤੁਸੀਂ ਕਿਹਾ ਕਿ ਮੈਂ ਪਾਠ ਪੂਜਾ ਕਰ, ਗੁਰਦੁਆਰੇ ਧੱਕੇ ਨਾਲ ਭੇਜਿਆ, ਨਹੀਂ ਭੇਜਿਆ, ਉਹ ਕਰ। ਮੇਰੇ ਮੋਮ ਛੋਟੇ ਹੁੰਦੇ ਨਾ, ਮੈਂ ਉਹਨਾਂ ਨੂੰ ਮੈਂ ਪਾਠ ਕਰਦੇ ਦੇਖਿਆ ਆ। ਸਵੇਰੇ 4 ਵਜੇ ਉੱਠਣਾ, ਉਹਨਾਂ ਨੇ ਕੇਸੀ ਇਸ਼ਨਾਨ ਕਰਕੇ ਪਾਠ ਕਰਨਾ। ਮੈਨੂੰ ਉਹਨਾਂ ਨੇ ਕਦੇ ਧੱਕੇ ਨਾਲ ਕਰਾਇਆ ਨਹੀਂ, ਜਾਂ ਕਰਾਇਆ ਵੀ ਹੈ ਬ్రో, ਉਹ ਮੈਨੂੰ ਅੱਜ ਬੜਾ ਹੈਲਪਫੁਲ ਹੋਇਆ। ਯੂ ਨੋ ਵਾਈ? not that I believe in that, but I understand that it is a part of universe. How can I hate a person who's praying every day? How can I hate my father who have made me get up at 4 o'clock in the morning? Because you love universe. ਇਸੇ ਯੂਨੀਵਰਸ ਤੇਰੇ ਬੱਚੇ, ਇਸੇ ਯੂਨੀਵਰਸ 'ਚ ਮੇਰੀ ਨਾਲ ਦੀ, ਮੇਰੇ ਬੱਚੇ, ਮੇਰੀ ਘਰ ਵਾਲੀ, ਮੇਰੀ ਐਕਸ, ਮੇਰੇ ਮਾਂ ਪਿਓ, ਸਾਰਾ ਕੁਛ। I cannot hate them. I cannot, ਮੈਂ ਉਹ ਜਿਹੜੀ ਮੈਮਰੀ ਤੁਸੀਂ ਪਹਿਲਾਂ ਗੱਲ ਕਰਦੇ ਸੀ ਨਾ, ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਪਈਆਂ, ਜਿਹੜੇ ਤੁਸੀਂ ਕਹਿੰਦੇ ਹੋ ਕਿ 3 9 ਸਾਲ ਦੇ ਵਿੱਚ ਆ ਜਾਂਦੀਆਂ, would love to question you on it. Yeah, 100%. Bro, I'm loving this conversation. I can talk months, No. stop on it. Help me understand this. ਇੱਕ ਯੂਨੀਵਰਸ ਦਾ ਪ੍ਰੋਸੈਸ ਆ। Yes. The process is, you understand it right now. Yeah. You understand how universe work? Yeah. Yes. You do meditation, right? Yeah. You understand that, right? Yeah. How are you still holding on to the memories that has happened? ਜਿਹੜੀਆਂ ਤੁਸੀਂ 9 ਸਾਲ ਦੇ ਸੀਗੇ, 6 ਸਾਲ, ਉਹ ਮੈਮਰੀਜ਼ ਨੂੰ ਅੱਜ ਕਿੱਦਾਂ ਹੋਲਡ ਕਰਕੇ ਬੈਠੇ ਹੋ ਤੁਸੀਂ? ਓਕੇ, ਉਹੀ ਤਾਂ ਬ్రో ਮੈਮਰੀ, ਕਿਉਂਕਿ ਮੈਂ ਥੋੜੀ ਹੋਲਡ ਕੀਤੀ ਆ। ਹਾਂ, ਉਹ ਤਾਂ ਮੇਰੇ ਸਬਕੌਂਸ਼ੀਅਸ ਨੇ ਸੇਵ ਕਰ ਲਈ ਨਾ। ਬੀ ਵੈਰੀ ਕੇਅਰਫੁਲ what you are saying, ਸੋਨੂ bro. ਯੈਸ, ਕਿਉਂਕਿ ਜਿਹੜੇ ਮਾਹੌਲ 'ਚ ਮੈਂ ਵੱਡਾ ਹੋਈ, ਹਾਂਜੀ, ਮੈਂ ਉਦੋਂ ਮੇਰੀ ਤਿਆਰ ਹੋ ਰਹੀ ਸੀ, ਜਿਹੜੀ ਆਪਣੀ ਚਿੱਪ ਹੁੰਦੀ ਹੈ ਮੈਮਰੀ ਵਾਲੀ, ਜਿਹੜੀ ਸਾਰੀ ਜ਼ਿੰਦਗੀ ਕੰਮ ਕਰਦੀ ਆ, ਉਹ ਮਾਹੌਲ ਜਿਹੜਾ ਹੈਗਾ ਸੀ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਜਿਵੇਂ ਹੁਣ ਮੈਨੂੰ ਡਰਾਤਾ ਜਾਂ ਮੈਂ ਖੇਡਣਾ ਚਾਹੁੰਦਾ ਸੀ, ਉਹੀ ਟਾਈਮ ਮੇਰੇ ਖੇਡਣ ਦਾ ਸੀ, ਉਹੀ ਪਾਠ ਦਾ ਸੀ, ਜਿਹੜਾ ਉਹ ਕਲੈਸ਼ ਸੀ, ਜਿਹੜੇ ਇਹੋ ਜਿਹੀਆਂ ਸਿਚੁਏਸ਼ਨ ਸੀ ਨਾ, ਕਿਤੇ ਵੀ ਆਈਆਂ ਨੇ, ਉਹ ਸਾਰੀਆਂ ਸੇਵ ਨੇ, ਕਿਉਂਕਿ ਉਹ ਇਹਦਾ ਪਾਰਟ ਹੈ ਸਭ ਕੁਝ। ਐਬਸੋਲੂਟਲੀ bro, I understand where that coming from. ਤੁਸੀਂ ਅੱਜ 40 ਸਾਲਾਂ ਦੇ ਹੋ। You have worked out the universe. You have worked out meditation. You have worked out your thought process. You have worked out everything. Yeah. But ਹੁਣ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ subconscious mind ਹੈ, ਉਹਦੇ ਤੁਹਾਡਾ ਕੋਈ ਕੰਟਰੋਲ ਨਹੀਂ ਹੈਗਾ। No bro, I didn't say that. ਉਹ ਤਾਂ ਮੈਂ ਚੇਂਜ ਕਰਤਾ, ਮੈਂ ਤੁਹਾਨੂੰ ਦੱਸਿਆ। ਅੱਛਾ, ਮੈਂ ਉਹ ਟਰੌਮੇ ਕੱਢਤੇ, ਉਹ ਆਪਾਂ ਕੱਢ ਸਕਦੇ ਹਾਂ, ਹਰੇਕ 'ਚ ਹੈਗੀ ਆ, ਪਾਵਰ ਟੈਕਨੀਕ ਹੈਗੀ ਆ, ਬਹੁਤ ਹੱਦ ਤੱਕ, ਸਾਰੇ ਨਹੀਂ ਜਾਂਦੇ ਪਰ ਹੋ ਜਾਂਦੀਆਂ ਨੇ ਚੀਜ਼ਾਂ। Now ਜਦ ਅਸੀਂ ਇੱਕ ਜੇ ਤੇ ਆਪਾਂ ਇਕੱਲੇ for the sake of conversation we are talking about it, that's fine. Okay. Right? That is fine. But if it's still haunting you, right? And if you still say that, now ਮੈਂ ਤੁਹਾਨੂੰ ਗੱਲ ਕਰਦਾ ਹਾਂ, ਮੈਂ ਜੇ 9 ਸਾਲ ਦਾ ਸੀਗਾ ਤੇ ਮੈਂ ਉਹ ਹੇਟ ਕੀਤਾ ਆ, ਤੇ ਅੱਜ ਵੀ ਜੇ ਮੈਂ ਉਹਨੂੰ ਹੇਟ ਕਰਦਾ ਨਾ, ਉਹ ਪ੍ਰੋਸੈਸ ਨੂੰ,
then I'm still holding on to ਇਹਦਾ ਜਵਾਬ ਸਿਰਫ ਤੁਸੀਂ ਦੇ ਸਕਦੇ You're right. 100% right and I agree with that. ਇਹ ਗੱਲ ਦਾ ਜਵਾਬ ਤੁਸੀਂ ਆਪਣੇ ਆਪ ਨੂੰ ਦੇ ਸਕਦੇ ਹੋ, ਮੈਨੂੰ ਨਹੀਂ ਦੇਣਾ ਹੈਗਾ, ਰਾਈਟ? ਪਰ ਜੇ ਤੁਸੀਂ ਉਹਨੂੰ ਹੋਲਡ ਹਜੇ ਵੀ ਕਰੀ ਬੈਠੇ ਹੋ, ਸੋ ਲੁੱਕ ਇਨਟੂ ਦਿਸ ਬ్రో, ਜੇ ਤੁਸੀਂ ਉਹਨੂੰ ਹਜੇ ਵੀ ਹੋਲਡ ਕਰੀ ਬੈਠੇ ਹੋ ਨਾ, then you have not done absolutely anything for yourself. True. 100%. now ਮੈਂ ਇੱਕ ਹੋਰ ਗੱਲ ਕਰਦਾ, ਮਾਂ ਪਿਓ ਦਾ ਕੰਮ ਹੁੰਦਾ ਆ ਉਹ ਕੁਝ ਦੱਸਣਾ ਜਾਂ ਕੁਝ ਸਿਖਾਉਣਾ। ਵਿਚਾਰਿਆਂ ਨੇ ਜੀ ਬਹੁਤ ਵਧੀਆ ਕਰਦੇ ਨੇ, ਹਰੇਕ ਮਾਂ ਪਿਓ ਇਹ ਥੋੜੀ ਚਾਹੂਗਾ ਵੀ ਅਸੀਂ ਆਪਦੇ ਬੱਚੇ ਨੂੰ ਇਹੋ ਜਿਹੀ ਚੀਜ਼ ਕਹੀਏ ਵੀ ਜਿਹੜੀ ਇਹਨੂੰ ਫਿਊਚਰ 'ਚ ਇਹਦੀ ਜ਼ਿੰਦਗੀ 'ਚ ਤਕਲੀਫ ਦੇਵੇ। ਉਹ ਤਾਂ ਵਿਚਾਰੇ ਉਹਦਾ ਬੈਸਟ ਕਰਦੇ ਨੇ। ਮੈਂ ਪਤਾ ਕਿਉਂ ਗੱਲ ਕਰ ਰਿਹਾ ਇਹ ਜੋ ਬੈਸਟ ਵੀ ਨਹੀਂ, ਬੈਸਟ ਵੀ ਸੈਲਫ, ਦੇਰ ਇਜ਼ ਸੈਲਫ ਦੇਅਰ ਬ్రో। ਮੈਂ ਨਹੀਂ ਕਹਿ ਰਿਹਾ ਕਿ ਉਹ ਚੰਗਾ ਕਰਦੇ ਮਾੜਾ ਕਰਦੇ, ਮੈਂ ਇੱਕ ਚੀਜ਼ ਨੂੰ ਅੰਡਰਸਟੈਂਡ ਕਰਾਉਣ ਦੀ ਕੋਸ਼ਿਸ਼ ਕਰਦਾ ਪਿਆ ਕਿ ਜਦੋਂ ਮਾਂ ਪਿਓ ਜੰਮੇ ਉਹਨਾਂ ਦੇ ਮਾਂ ਪਿਓ ਨੇ ਉਹਨਾਂ ਨੂੰ ਸਿਖਾਇਆ, ਉਹਨਾਂ ਨੂੰ ਬੌਟ ਅਪ ਕੀਤਾ। ਤੁਸੀਂ ਅੱਜ ਆਪਣੇ ਆਪ 'ਤੇ ਝਾਕੀ ਮਾਰ ਕੇ ਵੇਖ ਲਓ ਕਿ ਤੁਸੀਂ ਆਪਣੇ ਬੱਚੇ ਨੂੰ ਸਿਖਾ ਰਹੇ ਹੋ ਕਿ ਨਹੀਂ ਸਿਖਾ ਰਹੇ, ਹਾਂ ਜਾਂ ਨਾ ਦਾ ਜਵਾਬ। ਮੈਂ ਉਹਨੂੰ ਸਿਖਾ ਤਾਂ ਜੀ ਮੈਂ ਕੁਝ ਵੀ ਨਹੀਂ ਰਿਹਾ, ਮੈਂ ਤਾਂ ਕਦੇ ਨਾ ਉਹਨੂੰ, ਅੱਛਾ ਹਾਂ ਮੈਂ ਖੇਡਦਾ ਜਾਂ ਡਿੱਗਦੇ ਨੇ ਜਾਂ ਉਹਦੇ ਸੱਟ ਵੱਜ ਗਈ, ਉਹਨੂੰ ਪਤਾ ਨਹੀਂ ਹੈਗਾ ਜਿਹੜੀ ਚੀਜ਼ ਦਾ, ਮੈਂ ਉਹ ਦੱਸ ਦਿੰਦਾ ਵੀ ਇਹ ਥੋੜੇ ਦਿਨਾਂ ਦਾ ਪ੍ਰੋਸੈਸ ਹੈ, ਇਹ ਠੀਕ ਹੋ ਜੂਗੀ ਤੇਰੀ ਇੰਜਰੀ ਹੋ ਗਈ, ਜਾਂ ਮੈਂ ਕੀ ਸਿਖਾ ਸਕਦਾ ਨਹੀਂ ਦੱਸੋ। ਨਾ ਸੋਚੋ, ਫਿਰ ਸੋਚੋ। ਤੁਸੀਂ ਪਹਿਲਾਂ ਕਹਿ ਕੇ ਹਟੇ ਸੀਗੇ ਕਿ ਬੱਚਾ ਤੁਹਾਡਾ ਸਕੂਲ ਗਿਆ ਤੇ ਤੁਹਾਡੀ ਬੇਟੀ ਨੇ, ਤਾਂ ਗੱਲ ਹੋ ਨਹੀਂ ਨਾ ਸਕਦੀ। ਹੁਣ ਤੁਸੀਂ ਕਹਤਾ ਵੀ ਤੁਸੀਂ ਸਿਖਾ ਰਹੇ ਹੋ, ਹੁਣ ਬੱਚਾ ਮੇਰੇ ਨਾਲ 7 ਦਿਨ 24 ਘੰਟੇ ਰਹਿੰਦਾ। ਨਹੀਂ ਉਹ ਤਾਂ I agree on that. ਮੈਂ ਇਹ ਗੱਲ ਮੈਂ ਕਹਿ ਰਿਹਾ ਬ్రో, ਸੋਨੂ ਬ్రో, I am not questioning you or your fatherhood or motherhood or anything like that. But ਮੈਂ ਇਹ ਕਹਿ ਰਿਹਾ ਕਿ ਤੁਸੀਂ ਫਿਰ ਵੀ ਸਿਖਾ ਹੀ ਰਹੇ ਹੋ। ਤੁਸੀਂ ਇਹ ਹੋ ਹੀ ਨਹੀਂ ਸਕਦਾ ਕਿ ਤੁਸੀਂ ਨਹੀਂ ਸਿਖਾਓ, ਕਿਉਂਕਿ ਤੁਸੀਂ ਇਹ ਐਕਸਪੀਰੀਅੰਸ ਹੋ ਜਾਂਦਾ, ਕਈ ਚੀਜ਼ਾਂ ਹੋ ਜਾਂਦੀਆਂ ਨੇ। ਹਾਂ ਸਿਖਾ ਰਹੇ ਹਾਂ, ਤੁਸੀਂ ਉਹਨਾਂ ਨੂੰ ਜੋ ਖਾਣਾ ਖਾ ਰਿਹਾ ਸਿਖਾ ਸਕਦੇ ਹਾਂ, ਕੋਈ ਇਹਦੇ 'ਚ ਮਾੜੀ ਗੱਲ ਨਹੀਂ। ਇਹ ਬ్రో ਇੱਕ ਕੌਨਸ਼ੀਅਸ ਯੂਨੀਵਰਸ ਦਾ ਕੌਨਸ਼ੀਅਸ ਪੈਟਰਨ ਹੈ ਇਹ, ਔਰ ਅਨਕੌਨਸ਼ੀਅਸ ਪੈਟਰਨ ਹੈ, ਅਨਕੌਨਸ਼ੀਅਸ ਪੈਟਰਨ ਹੈ ਜਿਹੜਾ ਕੀ ਹੈ ਕਿ ਇਹਨੇ ਸਿਖਾਉਣਾ ਹੀ ਸਿਖਾਉਣਾ ਆ। ਇੱਕ ਕੁੱਤਾ ਆਪਣੇ ਬੱਲੇ ਨੂੰ ਸਿਖਾਉਂਦਾ ਹੈ ਕਿ ਦੁੱਧ ਕਿੱਦਾਂ ਪੀਣਾ ਤੇ ਭੌਂਕਣਾ ਕਿੱਦਾਂ, ਉਹ ਅਨਕੌਨਸ਼ੀਅਸ ਸਿਖਾਉਂਦਾ ਹੀ ਸਿਖਾਉਂਦਾ ਆ। ਤੁਸੀਂ ਨੇ ਇੱਕ ਕੁੱਤੇ ਨੂੰ, ਸਾਡੇ ਕੁੱਤੇ ਨੇ, ਛੋਟਾ ਸਾਡਾ ਕੁੱਤਾ, ਅਸੀਂ ਉਹਨੂੰ ਕਦੇ ਬਾਹਰ ਨਹੀਂ ਲੈ ਕੇ ਗਏ, ਉਹਨੂੰ ਕਦੇ ਸਿਖਾਇਆ ਨਹੀਂ, ਉਹਨੂੰ ਸਿੱਖਿਆ ਨਹੀਂ, ਉਹ ਕਿੱਦਾਂ ਹੰਪਿੰਗ ਕਰਨਾ ਸਿੱਖ ਜਾਂਦਾ ਕੁੱਤਾ। ਹਾਂਜੀ ਇਹ ਇੱਕ ਨਾ ਮੈਂ ਪਤਾ ਗੱਲ, ਇੱਕ ਅਨਕੌਨਸ਼ੀਅਸ ਪੈਟਰਨ ਹੈ ਯੂਨੀਵਰਸ ਦਾ। ਹਾਂਜੀ ਹੈਗਾ। ਤੁਸੀਂ ਬੱਚਿਆਂ ਨੂੰ ਤੁਸੀਂ ਕਹੋਗੇ ਮੈਂ ਨਹੀਂ ਸਿਖਾਉਣਾ, ਪਰ ਯੂ ਐਂਡ ਅਪ ਸਿਖਾਇੰਗ ਸਮਥਿੰਗ, ਉਹਨਾਂ ਨੂੰ ਕੁਛ ਨਾ ਕੁਛ ਸਿਖਾਓਗੇ ਹੀ ਸਿਖਾਓਗੇ। ਹਾਂਜੀ ਰਾਈਟ, ਯੂ ਅੰਡਰਸਟੈਂਡ ਦੈਟ। ਉਹ ਤਰੀਕਾ ਸਹੀ ਹੈ ਜਾਂ ਗਲਤ? ਸੋਨੂ ਬ్రో, ਅੱਜ ਦੀ ਡੇਟ ਵਿੱਚ ਤੁਸੀਂ ਕਹਿ ਸਕਦੇ ਹੋ ਮੇਰਾ ਤਰੀਕਾ ਸਹੀ ਹੈ, ਕਹਿ ਸਕਦੇ ਹੋ, ਕਹੋ। ਇਹੀ ਤੁਹਾਡੇ ਮਾਪਿਓ ਨੇ ਕੀਤਾ ਸੀਗਾ 20 ਸਾਲ ਪਹਿਲਾਂ, 25 ਸਾਲ ਪਹਿਲਾਂ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਤਰੀਕਾ ਸਹੀ ਹੈ। ਇੱਕ ਗੱਲ ਹੋਰ ਸੁਣਿਓ, ਫਤਿਹ ਜ਼ੋਰਾਵਰ ਤੇ ਤੁਹਾਡਾ ਵੱਡੀ ਬੇਟੀ, ਉਹਨਾਂ ਨੇ ਜਦੋਂ ਵੱਡੇ ਹੋਣਾ ਨਾ, ਜਦੋਂ ਉਹਨਾਂ ਦਾ ਟਾਈਮ ਆਉਣਾ, ਉਹਨਾਂ ਨੇ ਇਹ ਗੱਲ ਆਪਣੇ ਬੱਚਿਆਂ ਨੂੰ ਵੀ ਸਿਖਾਉਣੀ ਹੈ। There is no way on this earth that it is possible that you would not teach anyone anything. Now, ਮੈਂ ਤੁਹਾਡੇ ਨਾਲ ਕਨਵਰਸੇਸ਼ਨ ਕਰ ਰਿਹਾ ਅੱਜ ਬੈਠਾ, ਇਹ ਹੋ ਹੀ ਨਹੀਂ ਸਕਦਾ ਕਿ ਮੈਂ ਤੇਰੇ ਤੋਂ 4 ਗੱਲਾਂ ਨਾ ਸਿੱਖਾਂ ਤਾਂ ਤੁਸੀਂ ਮੇਰੇ ਤੋਂ ਗੱਲਾਂ 4 ਨਾ ਸਿੱਖ, ਇਹ ਹੋ ਹੀ ਨਹੀਂ ਸਕਦਾ। ਹਾਂਜੀ, ਇਹਦਾ ਮਤਲਬ ਪਤਾ ਕੀ ਆ, ਇੱਕ ਪੈਟਰਨ ਆ। ਨਾਓ ਲੈਟ ਮੀ ਡਿਗ ਯੂ ਇਨ ਯੂਰ ਸਬਕੌਂਸ਼ੀਅਸ ਐਂਡ ਕੌਂਸ਼ੀਅਸ ਮਾਈਂਡ। ਦਿਸ ਇਜ਼ ਦ ਮੋਸਟ ਬੁਲਸ਼ਿਟ ਥਿੰਗ that we have been taught. Why? What? कि आप सबकॉन्शियस माइंड है या कॉन्शियस माइंड है? Bro, तुसी क्या, universe is one. Absolutely, end of the day is one. My mind is one. My body is one. Kartar is one. The universe, whole thing is one. जब one आ गया तो फिर 2 conscious and subconscious mind क्यों आए? ਬਾਈ ਗੱਲਾਂ ਆ, ਦੇਖੋ ਹੁਣ ਜਿਹੜੀਆਂ ਇਹ ਗੱਲਾਂ ਆਪਾਂ ਕਰ ਰਹੇ ਹਾਂ ਵੀ ਆਪਾਂ, ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਆਪਦੇ ਅੰਦਰ 100% ਮੈਨੂੰ ਸੱਚ ਗੱਲ ਦੱਸਣੀ ਪੁੱਛ ਕੇ ਵੀ ਤੁਸੀਂ ਇਹਦੇ ਤੇ 100% ਆਪਦੀ ਜ਼ਿੰਦਗੀ ਬਤੀਤ ਕਰ ਰਹੇ ਹੋ, ਵੀ ਮੰਨ ਕੇ ਵੀ ਸਾਰਾ ਕੁਝ ਇੱਕ ਹੈ, ਵੀ ਉਹ ਵੀ ਮੈਂ ਤੇ ਮੈਂ ਵੀ ਉਹੀ ਆ, ਹੋ ਹੀ ਨਹੀਂ ਸਕਦਾ, ਕੋਈ ਕਰ ਹੀ ਨਹੀਂ ਸਕਦਾ। ਠੀਕ ਹੈ, ਹੁਣ ਜਦੋਂ ਉਹ ਚੀਜ਼ ਇੰਪੋਸੀਬਲ ਨਹੀਂ ਹੈਗੀ ਜੀ, No, it's not impossible. It is possible, but there is a process, years and years, you know. जी.
ਪਰ ਜਦੋਂ ਆਪਾਂ ਸੋਸਾਇਟੀ ਦੇਖਦੇ ਹਾਂ, ਮੈਜੋਰਿਟੀ ਆਫ ਸੋਸਾਇਟੀ ਕੀ ਚੱਲ ਰਹੀ ਆ, ਆਪਣੇ ਬਾਪ ਦਾਦਿਆਂ ਨੂੰ ਪਤਾ ਹੈ ਆਪਾਂ ਨੂੰ, ਉਹਨਾਂ ਨੇ ਖੇਤੀਆਂ ਕੀਤੀਆਂ ਨੇ, ਉਦੋਂ ਬਾਅਦ ਮਰ ਗਏ। ਹੁਣ ਆਪਣੇ ਡੈਡੀਆਂ ਨੇ ਮਿਹਨਤਾਂ ਕੀਤੀਆਂ ਸਾਰੀ ਜ਼ਿੰਦਗੀ, ਉਹਨਾਂ ਦਾ ਟਾਈਮ ਆ ਜਾਣਾ। ਆਪਾਂ ਇਹ ਤਾਂ ਸਮਾਜ 'ਚ ਚੀਜ਼ਾਂ ਦੇਖ ਰਹੇ ਹਾਂ ਨਾ। ਕੀ ਦੇਖ ਰਹੇ ਹਾਂ? ਓਕੇ, ਵੀ ਜਿਵੇਂ ਹੁਣ ਮੇਰੇ ਦਾਦੇ ਨੇ ਸਾਰੀ ਜ਼ਿੰਦਗੀ ਮਿਹਨਤ ਕੀਤੀ, ਉਹਦੀ ਡੈਥ ਹੋ ਗਈ, ਹੁਣ ਮੇਰੇ ਡੈਡੀ ਨੇ ਕੀਤੀ ਉਹਨਾਂ ਦੀ। ਆਪਾਂ ਇਹ ਚੀਜ਼ ਦੇਖ ਰਹੇ ਹਾਂ ਵੀ ਉਹਨਾਂ ਦਾ ਜ਼ਿੰਦਗੀ ਦਾ ਪੈਟਰਨ ਕੀ ਸੀ। ਆਪਾਂ ਗੱਲ ਕਰ ਰਹੇ ਹਾਂ ਕੌਨਸ਼ੀਅਸ ਤੇ ਸਬਕੌਨਸ਼ੀਅਸ ਮਾਈਂਡ ਦੀ। ਹਾਂ, ਪਰ ਪ੍ਰੋਬਲਮ ਇਹ ਹੈ ਨਾ, ਤੁਸੀਂ ਕਹਿ ਰਹੇ ਹੋ ਵੀ ਆਪਾਂ ਨੂੰ ਦੱਸਿਆ ਕੌਨਸ਼ੀਅਸ ਤੇ ਸਬਕੌਨਸ਼ੀਅਸ। ਮੈਂ ਤਾਂ ਸਾਲਾ 5 ਸਾਲ ਪਹਿਲਾਂ ਤੱਕ ਇਹ ਕਦੇ ਸੁਣਿਆ ਵੀ ਨਹੀਂ ਸੀ। ਆਪਣੇ ਤਾਂ ਇਹ ਚੀਜ਼ ਸਾਰੀ ਹੈ ਹੀ ਨਹੀਂ, ਆਪਣੇ ਤਾਂ ਇੰਡੀਆ ਕਲਚਰ। ਹੁਣ ਮੈਂ ਵੀ ਤੁਹਾਨੂੰ ਦੱਸਦਾ ਹਾਂ, ਮੈਂ ਵੀ ਇਹ ਚੀਜ਼ ਬਾਰੇ ਬੜੀ ਪੜ੍ਹਿਆ। ਸਭ ਨਾਲੋਂ ਪਹਿਲੀ ਬੁੱਕ ਮੈਂ ਪੜ੍ਹੀ ਸੀਗੀ ਪਾਵਰ ਆਫ ਸਬਕੌਨਸ਼ੀਅਸ ਮਾਈਂਡ। You work on it, right? And that is why I always say that the biggest book is out there. If there is one, that is you right now. If someone say that, oh, you want to read a book, I would say I want to read you, because that is who you are. That is who other people are. That is what universe is, because you are the whole universe. And that's the beauty of the universe. No. Everyone have the different, the. Oh, bro, ਆਪਾਂ ਫਿਰ ਨਹੀਂ ਆਪਾਂ bro different। ਤੁਸੀਂ ਕਿੱਥੋਂ ਫਿਰ ਆਪਾਂ ਉੱਥੇ ਆ ਗਏ bro ਯਾਰ। ਮੈਂ ਬਰੋ ਇਹ ਗੱਲ ਕਹਿ ਰਿਹਾ ਕਿ ਜੇ ਤੁਸੀਂ ਯੂਨੀਵਰਸ ਨੂੰ ਕਰ ਰਹੇ ਹੋ ਕਿ ਯੂਨੀਵਰਸ ਹੈ, ਯੂਨੀਵਰਸ ਵਿੱਚ there is no difference bro, there is no individual in the universe, there is just one conscious subconscious thing. It's a game that we have been played with, that ਤੁਹਾਡਾ ਮਾਈਂਡ ਦੇ ਵਿੱਚ ਦੋ ਚੀਜ਼ਾਂ ਹੈ, ਸਬਕੌਨਸ਼ੀਅਸ ਐਂਡ ਕੌਨਸ਼ੀਅਸ। ਸਬਕੌਨਸ਼ੀਅਸ ਨੂੰ ਕਿਕ ਇਨ ਕਰਦਾ ਆ। ਤੁਸੀਂ ਹਾਂ ਹੈਗਾ ਤਾਂ ਇੱਕੋ ਹੀ ਐਟ ਦਾ ਐਂਡ। ਹਾਂਜੀ ਹਾਂ bro, ਮੈਂ ਬੁੱਕਾਂ ਪੜ੍ਹੀਆਂ। when you read something bro, now listen to this, when you read or you look at something, you will get very intrigued. ਤੁਸੀਂ ਉਹਨੂੰ ਚਾਅ ਚੜ੍ਹਦਾ ਹੈ ਕੋਈ ਨਵੀਂ ਚੀਜ਼ ਆਵੇ। ਜਿੱਦਾਂ ਤੁਸੀਂ ਮੈਡੀਟੇਸ਼ਨ ਦੀ, ਮੈਂ ਝੱਥੜੇ ਉਡਾ ਦਿਆਂ ਮੈਡੀਟੇਸ਼ਨ ਦੇ। ਮੈਡੀਟੇਸ਼ਨ ਹੈ ਕਿ ਮੈਂ ਤੁਹਾਨੂੰ ਉਹਦੇ ਬਾਰੇ ਵੀ ਗੱਲ ਕਰਾਂਗਾ। ਜਦੋਂ ਤੁਸੀਂ ਗੱਲ ਕਰਦੇ ਹੋ ਨਾ ਕਿ ਸਬਕੌਨਸ਼ੀਅਸ ਤੇ ਕੌਨਸ਼ੀਅਸ ਮਾਈਂਡ ਨੂੰ ਤੋੜ ਕੇ ਵਿੱਚ ਬੈਠਣ ਦੀ, ਨਾ ਮੈਂ ਕਹਿ ਰਿਹਾ ਕਿ ਇੱਕ ਚੀਜ਼ ਹੈ ਸਾਰਾ ਕੁਛ। there is whole one thing, right? I read the book, ਮੈਨੂੰ ਲੱਗਿਆ ਕਿ ਬੜਾ ਕੁਛ ਹੈ, ਬੜਾ ਮੈਂ ਸਰਪ੍ਰਾਈਜ਼ ਹੋਇਆ ਪੜ੍ਹ ਕੇ। ਅੱਛਾ, ਜੇ ਮੈਂ ਬਹਿ ਕੇ ਮੈਨੀਫੈਸਟ ਕਰਾਂਗਾ ਨਾ ਤੇ ਇਹ ਹੋ ਜਾਏਗਾ, ਹੈ ਨਾ। Then I said to myself, I said to myself, I said, hold on, who is this command? Where is this command coming from? ਹੁਣ ਤੁਸੀਂ ਸਬਕੌਨਸ਼ੀਅਸ ਨੂੰ ਕੋਈ ਕਮਾਂਡ ਦੇ ਰਹੀ ਹੋ, ਕੌਣ ਦੇ ਰਹੀ ਕਮਾਂਡ? ਉਹ ਕੌਣ ਕਮਾਂਡ ਦੇ ਰਿਹਾ? ਮੈਂ ਦੇ ਰਿਹਾ, ਮੇਰਾ ਥਾਟ ਦੇ ਰਿਹਾ। ਜਿਹੜਾ ਮੇਰਾ ਥਾਟ ਬਣ ਰਿਹਾ ਉਹ ਬਹਿ ਕੇ ਉਹ ਸਾਡੇ ਦਿਮਾਗ ਨੂੰ ਇਹਨੂੰ ਦੇ ਰਿਹਾ ਕਮਾਂਡ ਕਿ ਅੱਛਾ ਇਹਦੇ ਬਾਰੇ ਸੋਚੀ ਚੱਲ। ਹੁਣ ਕਿ ਜੇ ਤੂੰ ਨਹੀਂ ਸੋਚੇਂਗਾ ਤਾਂ ਮੇਰਾ ਕੁਛ ਨਹੀਂ ਬਣਨਾ। ਮਾਈਂਡ ਇੱਕ ਤੋੜਿਆ ਦੋ, ਹੁਣ ਦੋ ਨੂੰ ਥਾਟ ਕਿਹੜਾ ਦੇ ਰਿਹਾ? ਸਬਕੌਨਸ਼ੀਅਸ ਨੂੰ ਆਰਡਰ ਕਮਾਂਡ ਕੌਣ ਦੇ ਰਿਹਾ? ਕੌਨਸ਼ੀਅਸ ਮਾਈਂਡ ਕਿ ਸਬਕੌਨਸ਼ੀਅਸ ਮਾਈਂਡ? ਮੈਂ ਮੰਨਦਾ ਇਹਦੇ ਚ ਕੀ ਆ, ਇਹਦੇ ਚ ਨਾ ਇਹ ਕੌਣ ਕਮਾਂਡ ਦੇ ਰਿਹਾ? ਵੱਡਾ ਦਰਵਾਜ਼ਾ ਵਿਚਾਲੇ ਚੌਂਕੀਦਾਰ ਹੈ, ਉਹ ਸਾਲਾ ਚੌਂਕੀਦਾਰ ਜਾਣ ਨਹੀਂ ਦੇ ਰਿਹਾ। ਮੈਂ ਇਹਨੂੰ ਐਂ ਸਮਝਦਾ ਵੀ ਚੌਂਕੀਦਾਰ ਹੈ ਜਿਹੜਾ ਉਹ ਕਮਾਂਡ ਨਹੀਂ ਜਾਣ ਦੇ ਰਿਹਾ। ਕੌਨਸ਼ੀਅਸ ਵੀ ਸਬਕੌਨਸ਼ੀਅਸ ਚ ਜਿਹੜੀ ਮੈਡੀਟੇਸ਼ਨ ਹੈ ਉਹਨੂੰ ਰਿਮੂਵ ਕਰ ਦਿੰਦੀ ਆ। ਉਹ ਫਿਰ ਤੁਸੀਂ ਬ్రో ਮੈਡੀਟੇਸ਼ਨ ਕੀ ਹੈ? ਆਪਦੇ ਨਾਲ ਬੈਠਣਾ, ਦੇਖਣਾ ਵੀ ਕੀ ਚੱਲ ਰਿਹਾ ਹੈ। ਕੀ ਉਹ ਮੈਡੀਟੇਸ਼ਨ ਹੈਗੀ ਅਵੇਅਰਨੈਸ। ਤੁਸੀਂ ਉਹ ਤਾਂ ਚੀਜ਼ਾਂ ਚਲੋ ਨਾ ਜ਼ਿੰਦਗੀ ਚ ਸਮਝ ਨਹੀਂ ਆਉਣੀਆਂ। ਉਹ ਮੇਰਾ ਉਹ ਮੰਨਣਾ ਵੀ ਤੁਸੀਂ ਬਸ ਦੋ ਚੀਜ਼ਾਂ ਹੋ। ਭਾਈ ਸਾਹਿਬ ਜੀ, ਮੈਡੀਟੇਸ਼ਨ ਕੀ ਹੈ? ਜੇ ਤੁਹਾਡੀ ਮੈਡੀਟੇਸ਼ਨ ਅਵੇਅਰਨੈਸ ਆ, ਅਵੇਅਰਨੈਸ ਕਿੱਥੋਂ ਆ ਰਹੀ ਹੈ? ਥਾਟ ਤੋਂ ਆ ਰਹੀ ਹੈ? ਥਾਟ ਤੋਂ ਬਗੈਰ ਅਵੇਅਰਨੈਸ ਆ ਰਹੀ ਹੈ? if you are in a meditated state, how can you feel a thing, bro? You said to me you feel sensations. You said to me that you feel so much going on, right? Oh yes, you're melting and all that. This is all imagination. Your thought is letting you feel that way. Now, what is meditation? I am not saying that you should believe on it, but question yourself. I always say that you should question yourself. ਮੈਂ ਇੱਕ ਸਟੇਟ 'ਚ ਇੱਥੇ ਬੈਠਾ ਹਾਂ, ਮੈਂ ਅੱਖਾਂ ਬੰਦ ਕਰਕੇ ਬਹਿ ਗਿਆ। ਜੇ ਮੇਰਾ ਥਾਟ ਮੈਨੂੰ ਕਹਿ ਰਿਹਾ ਹੈ ਕਿ ਪੀਜੇ ਧਿਆਨ ਲਾ ਅੱਖਾਂ ਦੇ ਵਿੱਚ, ਮੱਥੇ 'ਚ ਧਿਆਨ ਲਾ, ਜਾਂ ਫੀਲ ਕਰ ਕੰਨਾਂ ਦੇ ਵਿੱਚ ਜਿਹੜੀ ਆਵਾਜ਼ ਸਾਇਲੈਂਸ ਆ ਰਹੀ ਉਹਨੂੰ ਫੀਲ ਕਰ। ਕੌਣ ਫੀਲ ਕਰ ਰਿਹਾ ਹੈ? ਉਹ ਕੌਣ ਪੀਜੇ ਫੀਲ ਕਰ ਰਿਹਾ? ਕਿਹਦੇ ਥਰੂ ਫੀਲ ਕਰ ਰਿਹਾ? ਇੱਕ ਥਾਟ ਦੇ ਥਰੂ ਫੀਲ ਕਰ ਰਿਹਾ। ਜੇ ਤੁਸੀਂ ਮੈਨੂੰ ਬਹਿ ਕੇ ਮੈਡੀਟੇਸ਼ਨ ਵਾਲੀ ਸਟੇਟ ਐਕਸਪਲੇਨ ਕਰ ਰਹੇ ਹੋ ਨਾ ਬਰੋ, ਯੂ ਡੋਂਟ ਨੋ ਐਨੀਥਿੰਗ ਅਬਾਊਟ ਮੈਡੀਟੇਸ਼ਨ, ਦੈਨ ਆਮ ਸੌਰੀ।
you could not be able to explain meditated state. You Because cannot. We can't. Exactly. Yeah. When you We only can feel it. uh-huh. Yeah. No, hold That's on. the personal experience. I can feel it. And I can't explain. No, absolutely you can feel it. Absolutely you can feel it, but that feeling Okay. where if you say ਕਿ ਮੈਂ ਫੀਲ ਕੀਤਾ, ਮੈਂ ਚੁੰਡੀ ਵੱਡੀ ਤੂੰ ਫੀਲ ਕੀਤਾ, ਮੈਨੂੰ ਠੰਡ ਲੱਗੀ ਮੈਂ ਫੀਲ ਕੀਤਾ, ਜੇ ਤਾਂ ਉੱਥੇ ਮਾਈਂਡ ਜਾਂ ਤਾਂ ਥਾਟ ਹੈ ਉਹਨੇ ਥਾਂ ਹੀ ਤੁਹਾਨੂੰ ਫੀਲ ਕਰਾਉਣਾ ਹੈ ਨਾ। ਤੁਸੀਂ ਪੁਰਾਣੇ ਗ੍ਰੰਥਾਂ 'ਚ ਸੁਣਿਆ ਹੋਣਾ ਕਿ ਪਹਿਲੇ ਟਾਈਮ ਦੇ ਵਿੱਚ ਲੋਕੀ ਬਰਫ਼ 'ਤੇ ਬਹਿ ਕੇ ਤਪੱਸਿਆ ਕਰਦੇ ਸੀ, ਅੱਗ 'ਚ ਬਹਿ ਕੇ ਸਾਧੂ ਪੁਸ਼ ਕਰਦੇ ਸੀਗੇ, and there are people who still do it. They're sitting there, they are not feeling a thing. ਹੁਣ ਉਹਨੂੰ ਤੁਸੀਂ ਮੈਡੀਟੇਸ਼ਨ ਨਹੀਂ ਕਹੋਗੇ। ਮੈਡੀਟੇਸ਼ਨ ਕੀ ਸਟੇਟ ਹੈ ਬ్రో? ਮੈਡੀਟੇਸ਼ਨ ਇਜ਼ ਅ ਸਟੇਟ ਰਾਈਟ ਨਾਓ ਵੈਨ ਆਮ ਸਿਟਿੰਗ ਡਾਊਨ ਵਿਦ ਯੂ, I am in that very meditative state if there is no thoughts going on in my mind. That's it. Agreed. Agree? ਹੁਣ ਜਦ ਮੈਨੂੰ ਕੁਝ ਫੀਲ ਹੋਇਆ, ਇੱਥੋਂ ਆ ਕੇ ਸ਼ਾਹ ਨੇ ਮੇਰੇ ਚਪੇੜ ਮਾਰੀ, ਮੈਨੂੰ ਫੀਲ ਹੋਇਆ, ਐਟ ਦ ਸੇਮ ਟਾਈਮ ਮੇਰਾ ਥਾਟ ਕਿੱਕ ਇਨ ਕੀਤਾ, ਜਿਹੜਾ ਮੈਨੂੰ ਲੱਗਿਆ ਕਿ ਹਾਂ ਹੁਣ ਇਹ ਵੱਖਰੀ ਚੀਜ਼ ਹੈ ਬ్రో। ਅੱਜ ਦੇ ਟਾਈਮ ਦੇ ਵਿੱਚ ਉਹ ਸਟੇਟ ਕੋਈ ਪਾਉਂਦਾ ਕਿ ਨਹੀਂ ਪਾਉਂਦਾ, ਕੀ ਗੱਲਬਾਤ, ਲੋਕੀ ਐਕਸਪਲੇਨ ਕਰਦੇ ਆ, ਤੁਸੀਂ ਉਹਨੂੰ ਫੀਲ ਵੀ ਨਹੀਂ ਕਰ ਸਕਦੇ ਬ్రో। All you will have is Witness? no. All you will have is blank. Not, you cannot explain. Even you cannot explain it was blank. The only problem is, bro. The problem is what we are learning. Now, ਤੁਹਾਡਾ ਤੁਸੀਂ ਕਿਸੇ ਨੂੰ ਕਹਿ ਰਹੇ ਹੋ ਕਿ ਮੈਂ ਤੁਹਾਨੂੰ ਸਿਖਾਣਾ, ਮੈਂ ਤੁਹਾਨੂੰ ਦੱਸ ਰਿਹਾ, ਹੁਣ ਮੈਂ ਤੁਹਾਨੂੰ ਦੱਸ ਰਿਹਾ, ਰਾਈਟ, ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਕਹੇ ਪੀਜੇ ਤੂੰ ਮੈਨੂੰ ਸਿਖਾ ਰਿਹਾ ਹੈ, ਨਹੀਂ ਮੈਂ ਤੁਹਾਨੂੰ ਦੱਸ ਰਿਹਾ, ਮੈਂ ਕੀ ਕਹਿ ਰਿਹਾ, ਵੇਖ ਇਹਨੂੰ, ਵੇਖ ਮੈਂ ਕੀ ਬੋਲ ਰਿਹਾ, ਇਹਨੂੰ ਸੁਣ, ਤੈਨੂੰ ਵੇਖ। ਨਾਓ ਤੁਸੀਂ ਯਾਰ ਨਹੀਂ, ਹਾਂ ਠੀਕ ਹੈ, ਓਕੇ ਆ, ਉਹ ਠੀਕ ਆ, ਤੁਸੀਂ ਗੱਲ ਛੱਡਤੀ, ਭੁੱਲ ਗਏ, ਦੈਟਸ ਫਾਈਨ। ਪਰ ਤੁਸੀਂ ਕੀ ਕੀਤਾ, ਮੈਂ ਇੱਥੋਂ ਗਿਆ ਸਵੇਰੇ, ਕੱਲ੍ਹ ਨੂੰ ਤੁਸੀਂ ਸਵੇਰੇ 4 ਵਜੇ ਉੱਠੇ ਕਿ ਯਾਰ ਹੋਲਡ ਔਨ, let me see it. All you will, you know what you will happen to you? You will see it. That's all. You will just observe it ਕਿ ਕੁਛ ਚੱਲ ਰਿਹਾ ਹੈ, ਕੁਛ ਚੱਲ ਰਿਹਾ, ਉਹਨੂੰ ਐਕਸਪਲੇਨ, ਠੰਡ ਵੀ ਨਹੀਂ, ਗਰਮ ਵੀ ਨਹੀਂ, ਚੁੰਡੀ ਵੀ ਨਹੀਂ, ਦਰਦ ਵੀ ਨਹੀਂ, ਕੁਛ ਵੀ ਨਹੀਂ। ਪਰ ਕੀ ਹੈ, ਉਹ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ, ਜਦੋਂ ਤੁਸੀਂ ਇਹਨੂੰ ਵਰਤੋਗੇ, ਮੈਂ ਨਹੀਂ ਕਹਿ ਰਿਹਾ ਵਰਤ ਇਹਨੂੰ, ਮੈਂ ਨਹੀਂ ਕਹਿ ਰਿਹਾ ਇਹਨੂੰ ਸਿੱਖ ਇਹਨੂੰ, ਮੈਂ ਨਹੀਂ ਕਹਿ ਰਿਹਾ ਕਿ ਇਹ ਅਪਣਾ ਇਹਨੂੰ, ਪਰ don't get into this bullshit game of what they are teaching you. You are the same thing like your kids are. ਮੈਂ ਤੈਨੂੰ ਇਹ ਗੱਲ ਨਹੀਂ ਕਹਿ ਰਿਹਾ ਕਿ ਤੂੰ ਕਰ, ਮੈਂ ਤੈਨੂੰ ਇਹ ਨਹੀਂ ਕਹਿ ਰਿਹਾ ਤੂੰ ਫੀਲ ਕਰ, ਮੈਂ ਤੈਨੂੰ ਇਹ ਕਹਿ ਰਿਹਾ ਆਪਣੇ ਆਪ ਨੂੰ ਅਨਲਰਨ ਕਰ ਇਹਨਾਂ ਚੀਜ਼ਾਂ ਤੋਂ, ਜਿਹੜੀਆਂ ਚੀਜ਼ਾਂ ਤੋਂ ਤੁਸੀਂ ਵੀ ਬ్రో ਤੁਸੀਂ ਵੀ ਸਿੱਖ ਕੇ ਬੋਲ ਰਹੇ ਹੋ ਨਾ। ਮੈਂ ਕਹਾਂ ਮੈਂ ਪਾਵਰ ਆਫ ਸਬਕੌਂਸ਼ੀਅਸ ਮਾਈਂਡ ਦੀ ਬੁੱਕ ਪੜ੍ਹੀ ਮੈਂ ਪੜ੍ਹ ਕੇ ਮੈਂ ਸਿੱਖਿਆ, ਮੈਂ ਵੀ ਸੋਚਣ ਲੱਗ ਗਿਆ, ਪਰ ਮੈਂ ਇੱਕ ਦਿਨ ਬਹਿ ਕੇ ਫਿਰ ਵੇਖਿਆ, ਮੈਂ ਕਿਹਾ ਮੇਰੇ ਇਹਨੂੰ ਕੌਣ ਦੇ ਰਿਹਾ, ਕਮਾਂਡ ਕੌਣ ਦੇ ਰਿਹਾ? ਸਬਕੌਂਸ਼ੀਅਸ ਮਾਈਂਡ ਤੁਹਾਡੇ ਦਿਮਾਗ ਦੇ ਬਾਹਰ ਥੋੜ੍ਹੀ ਹੈ, ਤੁਹਾਡੇ ਸਰੀਰ ਦੇ ਬਾਹਰ ਥੋੜ੍ਹੀ ਹੈ। ਜੇ ਤੇਰਾ ਸਬਕੌਂਸ਼ੀਅਸ ਮਾਈਂਡ ਹੋਵੇ ਤਾਂ ਫਿਰ ਤਾਂ ਮੈਂ ਗੱਲ ਵੀ ਕਰ, ਫਿਰ ਇੱਕ ਗੱਲ ਹੋ ਰਿਹਾ ਕਿ ਚਾਹੇ ਤੇਰਾ ਸਬਕੌਂਸ਼ੀਅਸ ਮਾਈਂਡ ਹੈ ਜਾਂ ਕਿਸੇ ਹੋਰ ਦਾ ਮਾਈਂਡ ਹੈ, ਯੂਨੀਵਰਸ ਤੇ ਫਿਰ ਇੱਕ ਹੀ ਆ, ਫਿਰ ਉਹ ਕਿੱਦਾਂ ਤੇਰਾ ਹੋ ਗਿਆ? ਨਾਓ ਵੈਨ ਵੀ ਆਰ ਟਰਾਈਂਗ ਟੂ ਪ੍ਰੀਚ ਦ ਕੰਸੈਪਟ ਆਫ ਵਨ ਇਜ਼ ਵੈਰੀ ਬਿਗ। ਕੰਸੈਪਟ ਆਫ ਜਿਹੜੇ ਸਾਡੇ ਗੁਰੂ ਮਹਾਰਾਜ ਨੇ ਪਹਿਲਾਂ ਕਹਿ ਗਏ ਨਾ ਬ్రో, ਕੰਸੈਪਟ ਆਫ ਦੈਟ ਇਜ਼ ਵੈਰੀ ਬਿਗ। ਮੈਂ ਨਹੀਂ ਕਹਿ ਰਿਹਾ ਕਿ ਸਹੀ ਹੈ ਗਲਤ ਆ, ਪਰ ਜਦ ਤੁਸੀਂ ਬੈਠੋਗੇ ਨਾ, ਜਦ ਤੁਹਾਨੂੰ ਅੰਡਰਸਟੈਂਡਿੰਗ ਹੋਊਗੀ ਕਿ ਯੂਨੀਵਰਸ ਹੈ ਕੀ ਹੈ, ਫਿਰ ਤੁਹਾਨੂੰ ਸਮਝ ਆ ਜਾਊਗੀ ਕਿ ਜਿਹੜੀ ਤੂੰ ਗੱਲਾਂ ਤੁਸੀਂ ਕਰ ਰਹੇ ਹੋ ਨਾ, ਇਹ ਬ్రో ਐਗਜ਼ਿਸਟ ਹੀ ਨਹੀਂ ਕਰਦੀਆਂ। ਨਹੀਂ, ਓਕੇ, ਐਗਜ਼ਿਸਟ ਨਹੀਂ ਕਰਦੀਆਂ, ਠੀਕ ਹੈ ਤੁਹਾਡਾ ਪੁਆਇੰਟ ਆਫ ਵਿਊ, ਓਕੇ। Let me explain in the better way, so then it might make sense to you how I believe. Whatever you're saying, I just couldn't understand proper, but it's okay. Let me explain. मैं किवें जिंदगी जिउं रहा, ठीक है, ओके। मेरा मनना बरो यार भी जो जिवें तुसीं कह रहे हो ਵੀ ਆਪਾਂ ਸਿਖਾ ਨਹੀਂ ਸਕਦੇ ਕਿਸੇ ਨੂੰ, ਠੀਕ ਆ, ਵੀ ਆਪਾਂ ਸੌਰੀ ਵੀ ਆਪਾਂ ਸਿਖਾਉਣੇ ਆ ਬੱਚਿਆਂ ਨੂੰ, ਕਰਦੇ ਆ, ਠੀਕ ਆ, ਉਹ ਆਪਣੇ ਰਿਸਪੌਂਸਿਬਿਲਿਟੀਜ਼ ਨੇ, ਬੱਚੇ ਨੇ, ਛੋਟੇ ਨੇ, ਓਕੇ, ਨੋ ਪ੍ਰੋਬਲਮ, ਉਹ ਨਹੀਂ, ਮੈਂ ਕਦੇ ਡਿਨਾਈ ਨਹੀਂ ਕਰ ਰਿਹਾ। ਮੇਰੇ ਆ ਹੁਣ ਬੱਚੇ ਆ ਜਾਣਗੇ, ਤੁਸੀਂ ਮਿਲਿਓ, ਦੇਖਿਓ, ਗੱਲਬਾਤ ਕਰਿਓ ਉਹਨਾਂ ਨਾਲ। ਇੱਕ ਤਾਂ ਹੁੰਦਾ ਬੰਦਾ
ਗੱਲਾਂ ਕਰ ਰਿਹਾ ਹੈ, ਜਿਵੇਂ ਹੁਣ ਤੁਸੀਂ ਮੈਨੂੰ ਨੌਲੇਜ ਦੱਸ ਰਹੇ ਹੋ ਸਾਰੀ ਉਹਦੀ ਆਪਣੇ ਦੀ ਜਿਹੜੀ ਤੁਸੀਂ ਬੁੱਕ ਪੜ੍ਹੀ ਆ, ਉਹ ਤੁਸੀਂ ਬੁੱਕ ਦੀ ਨੌਲੇਜ ਲੈ ਲਈ, ਤੁਸੀਂ ਮੈਨੂੰ ਦੱਸ ਰਹੇ ਹੋ, ਉਹ ਤੁਸੀਂ ਹੋ ਸਕਦਾ ਉਹਦੇ 'ਚ ਤੁਸੀਂ 10% ਜਾਂ 20% ਜਾਂ 50% ਤੁਸੀਂ ਕਰ ਲਈ ਹੋਵੇ, 100% ਤਾਂ ਆਪਾਂ ਕਰ ਨਹੀਂ ਸਕਦੇ। ਪਰ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਅੱਜ ਤੱਕ ਸਿੰਗਲ ਬੁੱਕ ਨਹੀਂ ਪੜ੍ਹੀ, ਕਦੇ ਸਕੂਲ ਨਹੀਂ ਗਿਆ, ਤੇ ਮੈਨੂੰ ਲਾਈਫ 'ਚ ਇੰਨਾ ਫਾਇਦਾ ਹੋ ਰਿਹਾ। That mean I am on the right track। ਮੇਰੇ ਤੇ ਕੋਈ ਵੀ ਸਿਚੁਏਸ਼ਨ ਆ ਜਾਂਦੀ ਆ, ਮੈਨੂੰ ਇਹ ਨਹੀਂ ਪਤਾ, ਇੰਨਾ ਜ਼ਿਆਦਾ ਨਹੀਂ ਮੈਨੂੰ ਡਿਟੇਲ 'ਚ ਪਤਾ, ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਨਾ, ਮੈਨੂੰ ਉਹ ਸਮਝ ਨਹੀਂ ਲੱਗੀਆਂ ਪਹਿਲਾਂ ਜਿਹੜੀ ਤੁਸੀਂ ਗੱਲ ਕਰਕੇ ਗਏ ਹੋ। ਮੈਨੂੰ ਸਿਰਫ ਇੱਕ ਚੀਜ਼ ਪਤਾ ਵੀ ਜੋ ਥਾਟ ਇਹ ਜ਼ਿੰਦਗੀ ਹੈ, ਚੱਲ ਰਿਹਾ, ਮੈਂ ਇਦੋਂ ਅੱਗੇ ਨਹੀਂ ਜਾਣਾ ਚਾਹੁੰਦਾ, ਕਿਉਂਕਿ ਆਪਾਂ ਨੇ ਅਸਲ 'ਚ ਰਹਿਣਾ ਤਾਂ ਇੱਥੇ ਆ, ਕੰਮ ਤੇ ਜਾਣਾ। ਜੇ ਆਪਾਂ ਉਹ ਸੋਚ ਲਿਆ ਵੀ ਯਾਰ ਐਟ ਦਾ ਐਂਡ ਸਾਰੇ ਤਾਂ ਇੱਕੋ ਹੀ ਆ, ਕੰਮ ਕਰਕੇ ਕੀ ਲੈਣਾ ਸਾਲਾ, ਆਪਾਂ ਨੂੰ ਡਿਸਿਪਲਿਨਡ ਲਾਈਫ ਤਾਂ ਇਹੀ ਸਪੈਂਡ ਕਰਨੀ ਪਊਗੀ ਨਾ ਵਧੀਆ ਤਰੀਕੇ ਨਾਲ। ਆਪਾਂ ਇਦੋਂ ਅੱਗੇ ਨਹੀਂ ਨਾ ਦੇਖ ਸਕਦੇ ਜਾਂ ਸੋਚ ਸਕਦੇ ਵੀ ਯਾਰ ਵੀ ਸਾਰੇ ਇਦੋਂ ਬਾਅਦ ਤਾਂ ਸਾਲਾ ਮਰ ਹੀ ਜਾਣਾ, ਇੱਥੋਂ ਕਿਹੜਾ ਕੋਲ ਲੈ ਕੇ ਜਾਣਾ, ਜਾਂ ਆਪਾਂ ਨੂੰ ਇਹ ਤਾਂ ਜਿਉਣੀ ਪਊਗੀ ਜ਼ਿੰਦਗੀ ਤਾਂ। ਪਰ ਮੈਂ ਕੀ ਕਹਿ ਰਿਹਾ, ਜਿਹੜੇ ਮੇਰੇ ਜ਼ਿੰਦਗੀ ਦੇ ਐਕਸਪੀਰੀਅੰਸਿਸ ਸੀ, ਮੈਂ ਕਈ ਡਿਫਰੈਂਟ ਸਟੇਜਾਂ 'ਚੋਂ ਲੰਘਿਆ ਜੀ, ਤੇ ਹਰ ਐਕਸਪੀਰੀਅੰਸ ਆਪਾਂ ਨੂੰ ਸਿਖਾਉਂਦਾ ਹੈ। ਮਿਸਟੇਕ ਕਹਿੰਦੇ ਨੇ ਵੀ ਵਧੀਆ ਚੀਜ਼ ਆ, ਮਾੜੀ ਚੀਜ਼ ਨਹੀਂ ਹੈਗੀ, ਵੀ ਤੁਸੀਂ ਕਰਨੀ ਚਾਹੀਦੀ ਆ। ਐਕਸੀਡੈਂਟਲੀ ਹੋ ਜੇ ਵੀ ਉਹ ਨਹੀਂ, ਇੰਟੈਂਸ਼ਨਲੀ ਨਹੀਂ ਵੀ ਜੇ ਹੋ ਜੇ ਕੋਈ ਚੱਕਰ ਨਹੀਂ, ਬੱਚਿਆਂ ਨੂੰ ਘੂਰੋ ਨਾ ਵੀ ਜੇ ਮਿਸਟੇਕ ਹੋ ਜੇ, ਕਿਉਂਕਿ ਮਿਸਟੇਕ ਇਜ਼ ਅ ਲਰਨਿੰਗ ਥਿੰਗ ਹੈ ਨਾ, ਵੀ ਆਪਾਂ ਲਰਨ ਕਰਦੇ ਹਾਂ ਉਹ ਤੋਂ। ਹੁਣ ਇੰਨਾ ਕੁਛ ਗਲਤੀਆਂ ਵੀ ਬਹੁਤ ਕੀਤੀਆਂ, ਚੰਗਾ ਵੀ ਕੀਤਾ, ਫਲॉप ਵੀ ਹੋਏ, ਪਾਸ ਵੀ ਹੋਏ, ਬਹੁਤ ਕੁਛ ਕੀਤਾ, ਠੀਕ ਆ। ਪਰ ਭਾਈ ਹੁਣ ਰੀਸੈਂਟਲੀ ਨਾ ਸਾਲ ਡੇਢ ਸਾਲ ਤੋਂ ਮੇਰੇ ਬਹੁਤ ਪ੍ਰੋਬਲਮਸ ਇਕੱਠੀਆਂ 5-7 ਆ ਗਈਆਂ ਵੱਡੀਆਂ, ਬਿਜ਼ਨਸ ਵੀ ਫੇਲ ਹੋ ਗਿਆ, ਪਰਿਵਾਰ ਵੀ ਸਾਰਾ ਕੁਝ ਖਤਮ ਹੋ ਗਿਆ ਆਮ ਬੰਦਿਆਂ ਲਈ। ਪਰ ਮੈਂ ਫਕਿੰਗ ਚੜ੍ਹਦੀ ਕਲਾ 'ਚ ਸੀ, ਮੈਨੂੰ ਕੋਈ ਟੈਨਸ਼ਨ ਨਹੀਂ, ਸਾਰੀ ਦੁਨੀਆ ਮੈਨੂੰ ਗਾਲਾਂ ਕੱਢ ਰਹੀ ਸੀ ਵੀ ਇਹਨੇ ਸਾਲਿਆਂ ਨੇ ਗਲਤ ਕੀਤਾ, ਮੇਰੇ ਘਰ ਦੇ ਈਵਨ ਕੇ ਸਟੈਪ ਬੈਕ ਕਰ ਗਏ ਸੀ, ਠੀਕ ਹੈ, ਉਹਨਾਂ ਦੇ ਅਕੋਰਡਿੰਗ ਮੈਂ ਗਲਤ ਕੀਤਾ, ਠੀਕ ਆ। ਪਰ ਮੇਰੀ ਤਾਂ ਪੀਸ ਹੈ ਨਾ, ਜੇ ਮੇਰੀ ਪੀਸ ਲਈ ਮੈਨੂੰ ਕੁਝ ਵੀ ਸੈਕਰੀਫਾਈ ਕਰਨਾ ਪੈ ਜੇ, I'll do it, I need my peace। ਜਦੋਂ ਮੈਂ ਉਹਦਾ ਕੱਪ ਅੱਛਾ, ਤੇ ਬ్రో ਮੈਂ ਕਹਿੰਦਾ ਵੀ ਆਪਾਂ ਆਪਦੀ ਲਾਈਫ ਦਾ ਐਕਸਪੀਰੀਅੰਸ ਕਰਨ ਆਇਆ, ਉਹਦੇ ਨਾਲ ਇਹ ਐਡ ਹੋ ਗਏ ਬੱਚੇ, ਇਹ ਆਪਣੀ ਰਿਸਪੌਂਸਿਬਿਲਿਟੀ ਬਣ ਗਏ, ਇਹਨਾਂ ਨੂੰ ਜਿੰਨੀ ਕੁ ਲੋੜ ਹੈ, ਜੇ ਮੈਂ ਕਹਿੰਦਾ ਹੁੰਦਾ ਹਮੇਸ਼ਾ ਵੀ ਜੇ ਇਹਨਾਂ ਨੂੰ ਜਿੰਨੀ ਕੁ ਰਿਕੁਆਇਰਮੈਂਟ ਦੀ ਲੋੜ ਹੈ ਨਾ ਅਸਲ 'ਚ, ਬਸ ਉਨਾ ਕੀ ਮੈਂ ਕਰ ਸਕਦਾ, ਮੈਂ ਉਦੋਂ ਇੱਕ ਸਟੈਪ ਵੀ ਅੱਗੇ ਨਹੀਂ ਜਾ ਸਕਦਾ, ਕਿਉਂਕਿ ਉਦੋਂ ਬਾਅਦ ਮੇਰਾ ਆਪਦਾ ਟਾਈਮ ਇੰਡੀਵਿਜੂਅਲ, ਮੈਂ ਆਪਦੇ ਐਕਸਪੀਰੀਅੰਸ ਇਕੱਠੇ ਕਰਨੇ ਨੇ। ਹਾਂ, ਇਹਨਾਂ ਨੂੰ 100% ਸਾਰਾ ਕੁਝ ਦਬੋ ਐਜ਼ ਏ ਪੇਰੈਂਟ, ਤੁਹਾਡੇ ਬੱਚੇ ਨੇ, ਤੁਸੀਂ ਪਿਆਰ ਸਾਰੇ ਕਰਦੇ ਆਪਾਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬੱਚਿਆਂ ਕਰਕੇ ਆਪਦੀ ਜ਼ਿੰਦਗੀ ਭੁੱਲ ਜਾਓ। ਖਾਸ ਕਰ ਆਪਣੀਆਂ ਮਾਵਾਂ, ਤੁਸੀਂ ਦੇਖਿਓ ਹੁਣ ਆਪਣੀਆਂ ਮਾਵਾਂ ਨੇ ਕਿ ਆਪਣੇ ਬੱਚਿਆਂ ਦੀਆਂ ਮਾਵਾਂ ਨੇ, ਉਹ ਬੱਚਿਆਂ ਨਾਲ ਜ਼ਿਆਦਾ ਅਟੈਚ ਹੋ ਜਾਂਦੇ ਨੇ। ਬਾਪ ਵੀ ਹੁਣ ਕਹਿੰਦੇ ਨੇ ਵੀ ਬੱਚਿਆਂ ਲਈ ਬਣਾ ਕੇ ਜਾਈਏ ਯਾਰ ਪ੍ਰਾਪਰਟੀ, ਘਰ ਬਣਾ ਕੇ ਜਾਈਏ ਬੱਚਿਆਂ ਲਈ, ਹਨਾ, ਐਂ ਕਰੀਏ ਯਾਰ। ਉਹ ਤਾਂ ਜਮਾ ਹੀ ਆਪੋਜ਼ਿਟ ਕਨਸੈਪਟ ਹੈ, ਉਹ ਤਾਂ ਸਾਰਾ ਅਪਾਹਜ ਕਰ ਰਹੇ ਹੋ, ਤੁਸੀਂ ਬੱਚੇ ਨੂੰ ਡੈਡ ਕਰ ਰਹੇ ਹੋ। ਬਾਕੀ ਜਿਹੜੇ ਮੈਂ ਉਹ ਗੱਲ ਤੇ ਆ ਰਿਹਾ ਵੀ ਮੈਨੂੰ ਲੱਗਦਾ ਵੀ ਵੱਡੀਆਂ ਪ੍ਰੋਬਲਮਸ ਆਈਆਂ ਜਿਹੜੀਆਂ ਆਪਣੇ ਵੱਡੀਆਂ ਹੁੰਦੀਆਂ ਨੇ, ਤੇ ਮੈਂ ਸਮੂਥਲੀ ਉਹ 'ਚੋਂ ਲੰਘ ਗਿਆ। ਮੈਂ ਹਜੇ ਵੀ ਖੁਸ਼ ਰਹਿਣਾ ਜਿਹੜੀ ਨੈਗੇਟਿਵ ਕਿਉਂਕਿ ਆਪਾਂ ਜਦੋਂ ਰੋਜ਼ ਪ੍ਰੈਕਟਿਸ ਕਰਦੇ ਹਾਂ, ਮੈਨੂੰ ਹੁਣ ਆਈ ਨਹੀਂ ਪਤਾ ਵੀ ਮੇਰੇ ਲਾਸਟ ਟਾਈਮ ਕੋਈ ਨੈਗੇਟਿਵ ਥਾਟ ਦਿਮਾਗ 'ਚ ਕਦੋਂ ਆਇਆ ਸੀ, ਮੈਨੂੰ ਆਈ ਨਹੀਂ ਪਤਾ ਵੀ ਮੈਨੂੰ ਟੈਨਸ਼ਨ ਕਦੋਂ ਹੋਈ ਸੀ। ਠੀਕ ਆ, ਹਿਊਮਨ ਹੋ ਜਾਂਦੀ ਆ, ਪਰ ਨਾਲ ਦੀ ਨਾਲ ਇਹਨੂੰ ਕਹਿ ਦਿੰਦੇ ਆ ਵੀ ਚੌਂਕੀਦਾਰ ਨੂੰ ਵੀ, ਓਏ what are you doing? That gonna give you the fucking tension, and you can't live your life how you wanna live. It's gonna get more and more and more. Just stop it. So I cut it off straight away. ਗੁੱਸਾ ਆਉਣਾ ਸੁਭਾਵਿਕ ਆ, ਕੋਈ ਹੋਰ ਜਿਹੜੇ ਵੀ ਆਪਣੇ ਇਮੋਸ਼ਨ ਨੇ ਉਹ ਬੰਦੇ ਦੇ ਵਿੱਚ ਨੇ, ਉਹ ਸੁਭਾਵਿਕ ਨੇ। ਪਰ ਜੇ ਤੁਸੀਂ ਆਪਦੀ ਵਾਈਫ ਨਾਲ ਲੜਦੇ ਹੋ, ਜਾਂ ਕੋਈ ਤੁਹਾਡੇ ਬਿਜ਼ਨਸ ਪਾਰਟਨਰ ਨਾਲ ਲੜਾਈ ਹੋ ਗਈ, ਜਾਂ ਕੁਝ ਵੀ ਹੋ ਗਿਆ, ਇਹ ਇੱਥੇ ਮੈਟਰ ਕਰਦਾ। ਗੁੱਸਾ ਆ ਗਿਆ ਸੁਭਾਵਿਕ ਆ, ਵੀ ਉਹਨੂੰ ਕੈਰੀ ਕਿੰਨਾ ਚਿਰ ਕਰਦੇ ਹੋ ਤੁਸੀਂ? 1 ਮਿੰਟ ਕਰਦੇ ਹੋ, 10 ਮਿੰਟ ਕਰਦੇ ਹੋ, 1 ਘੰਟਾ ਕਰਦੇ ਹੋ, 10 ਦਿਨ ਕਰਦੇ ਹੋ, 2 ਮਹੀਨੇ ਕਰਦੇ ਹੋ, ਕਿੰਨਾ ਚਿਰ? ਜਿਹੜਾ ਉਹ ਕੈਰੀ ਹੈ, ਉਹ ਤੁਸੀਂ ਆਪਦੇ ਆਪ ਨੂੰ ਪ੍ਰੋਬਲਮ ਦੇ ਰਹੇ ਹੋ, ਤੁਸੀਂ ਕੁਝ ਨਹੀਂ ਕਰ ਸਕਦੇ, ਉਹਦਾ ਧਿਆਨ ਨਹੀਂ ਲੱਗ ਰਿਹਾ, ਤੁਸੀਂ ਕਿਰਾਏ ਤੇ ਬਿਨਾਂ ਗੱਲ ਦਾ ਸਾਲਾ ਉਹ ਜਿਹਾ ਕਿਰਾਏਦਾਰ ਰੱਖ ਲਿਆ ਵੀ ਜਿਹੜਾ ਸਾਲਾ ਤੁਹਾਨੂੰ ਡਿਸਟਰਬ ਵੀ ਕਰੀ ਜਾਂਦਾ ਦਿਮਾਗ 'ਚ। ਮੈਨੂੰ ਉਹ ਚੀਜ਼ ਸਿੱਖ ਗਿਆ ਮੈਨੂੰ ਪਤਾ ਲੱਗ ਗਿਆ ਉਹਦਾ ਕਨਸੈਪਟ ਵੀ, ਇਹ ਸਾਰੇ ਥਾਟ ਨੂੰ ਕੰਟਰੋਲ ਤਾਂ ਆਪਾਂ ਕਰ ਹੀ ਨਹੀਂ ਸਕਦੇ, ਤਾਂ ਗਲਤ ਹੈ ਕੰਟਰੋਲ ਕਰਨਾ ਤਾਂ।
ਵੀ ਉਹਨਾਂ ਵੀ ਪਿਓਰਿਟੀ ਕਿਵੇਂ ਲਿਆਉਣੀ ਆ ਜਦੋਂ ਤੁਸੀਂ ਪਿਓਰ ਹੋ ਕੇ ਚੱਲਦੇ ਹੋ। ਜਿਵੇਂ ਹੁਣ ਕਈ ਵਾਰੀ ਕੀ ਹੁੰਦਾ, ਸਾਲਾ ਲਾਲਚ ਆ ਜਾਂਦਾ ਮਨ 'ਚ ਕਿਸੇ ਨਾ ਕਿਸੇ ਚੀਜ਼ ਕਰਕੇ, ਪੈਸੇ ਦਾ ਲਾ ਲਓ ਜਾਂ ਕਿਸੇ ਵੀ ਚੀਜ਼ ਦਾ। ਜਦੋਂ ਲਾਲਚ ਆ ਗਿਆ ਤਾਂ ਉਹ ਕਰ ਵੀ ਲਿਆ, ਜੇ ਰਿਸ਼ਵਤ ਜਾਂ ਕੁਛ ਕਰ ਵੀ ਲਿਆ, ਚਲੋ ਉਸ ਤੋਂ ਬਾਅਦ ਸਾਲਾ ਪਹਿਲਾਂ ਤਾਂ ਕਰ ਜਾਂਦੇ ਸੀ ਜਦੋਂ ਜਵਾਨ ਹੁੰਦੇ ਸੀ, ਬਥੇਰਾ ਕੁਛ ਕੀਤਾ, ਕਦੇ ਚੇਤੇ ਵੀ ਨਹੀਂ। ਜਦੋਂ ਹੁਣ ਮੈਡੀਟੇਸ਼ਨ ਕਰਦਾ ਨਾ, ਉਹ ਚੀਜ਼ਾਂ ਸਾਰੀਆਂ 20 ਸਾਲ ਭੁੱਲਿਆ ਹੋਇਆ, 20 ਸਾਲ ਵਾਲੀ ਆ ਜਾਂਦੇ, ਸਾਲਾ ਉਦੋਂ ਧੱਕਾ ਕੀਤਾ, ਫਿਰ ਰੋਂਦੇ ਆ, ਫਿਰ ਉਹ ਨਹੀਂ ਆਪਦੇ ਆਪ ਨੂੰ ਮਾਫ ਕਰਦੇ ਹੋ, ਕਹਿਣ ਦਾ ਮਤਲਬ ਕਲੈਰਿਟੀ ਆ ਜਾਂਦੀ ਹੈ। ਪਰ ਬ్రో ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਇਹ ਗੱਲਾਂ ਕਿਸੇ ਦੀ ਸਮਝ 'ਚ ਨਹੀਂ ਆਉਣੀਆਂ, ਕਿਸੇ ਦੀ ਜ਼ਿੰਦਗੀ 'ਚ ਨਹੀਂ ਆਉਣੀਆਂ। ਇਹ ਤੁਹਾਡੀ ਨੌਲੇਜ ਹੈ, ਬਹੁਤ ਵਧੀਆ ਗੱਲ ਆ। ਨਹੀਂ ਪਰ ਅਸਲ 'ਚ ਤਾਂ ਜ਼ਿੰਦਗੀ ਪ੍ਰੈਕਟੀਕਲ ਹੈ ਜਿਹੜੀ ਆਪਾਂ ਕਰ ਰਹੇ ਹਾਂ। ਮੈਂ ਤੁਹਾਨੂੰ ਸਮਝਾਉਣਾ ਗੱਲ। ਹਾਂਜੀ, ਕਿਉਂ ਨਹੀਂ ਕੰਮ ਆਉਣੀ ਬ్రో? ਤੁਸੀਂ ਹੁਣ ਮੈਂ ਇਹ ਗੱਲ ਕਰਦਾ ਆ, ਮੈਂ ਕੋਈ ਸਿਖਾ ਨਹੀਂ ਰਿਹਾ ਕਿਸੇ ਨੂੰ ਕੁਛ, ਮੈਂ ਸਿਖਾਉਂਦਾ ਨਹੀਂ ਹੈਗਾ। ਤੁਸੀਂ ਆਪਦਾ ਪੁਆਇੰਟ ਆਫ ਵਿਊ ਦੱਸ ਰਹੇ ਹੋ, ਆਏ ਆ ਚੀਜ਼। ਮੈਂ ਇੱਕ ਚੀਜ਼ ਤੁਹਾਡੇ ਅੱਗੇ ਰੱਖ ਰਿਹਾ ਆ, ਰਾਈਟ? ਉਹਨੂੰ ਕੁਐਸਚਨ ਕਰਨਾ ਬੜਾ ਜ਼ਰੂਰੀ ਹੈ ਕਿ ਜੇ ਤੁਸੀਂ ਕੁਐਸਚਨ ਕੀਤੇ ਬਗੈਰ, ਤੁਹਾਨੂੰ ਇੱਥੇ ਬੰਦਾ ਨਾ ਕੋਈ ਰਾਹ 'ਚ ਕੋਈ ਪਾਣੀ ਦਾ ਗਲਾਸ ਫੜਾਵੇ ਤੇ ਤੁਸੀਂ ਉਹਨੂੰ ਸਵਾਲ ਕੀਤੇ ਬਗੈਰ ਪੀ ਲਓਗੇ ਤਾਂ ਉਹ ਗੱਲ ਨਹੀਂ ਬਣਨੀ, ਕਿਉਂਕਿ ਉਹਦੇ ਵਿੱਚ ਕੁਛ ਵੀ ਹੋ ਸਕਦਾ ਹੈ, ਰਾਈਟ? ਸੋ ਇੱਕ ਸਵਾਲ ਕਰਨਾ ਬੜਾ ਜ਼ਰੂਰੀ ਹੈ। ਮੈਂ ਸਵਾਲ ਕਰ ਰਿਹਾ, ਤੁਸੀਂ ਮੈਨੂੰ ਕਿਹਾ ਕਿ ਇੱਕ ਯੂਨੀਵਰਸ 1 ਹੋ ਗਿਆ ਤਾਂ ਫਿਰ ਤਾਂ ਭਾਈ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਹੀ ਨਾ ਹੋਇਆ ਨਾ, ਫਿਰ ਤਾਂ ਆਪਾਂ ਕੁਛ ਕਰੀਏ ਨਾ। ਨਾ ਕਰਾਂਗੇ ਤਾਂ ਸਹੀ ਆਪਾਂ। ਜਿੱਦਾਂ ਹੁਣ ਤੁਸੀਂ ਗੱਲਾਂ ਕਹੀਆਂ ਕਿ ਮੈਂ ਨਾ ਮੈਡੀਟੇਸ਼ਨ ਕਰਨ ਬਹਿਣਾ ਤਾਂ ਮੈਂ ਰੋਣਾ ਆਇਆ, ਮੈਂ ਵੇਖਦਾ ਪਿੱਛੇ ਆ ਜਾਂਦਾ। ਹਾਂ, ਹੁਣ ਜਦੋਂ ਤੁਸੀਂ ਇਸ ਚੀਜ਼ ਬਾਰੇ ਸੋਚਦੇ ਹੋ ਨਾ, ਜਦੋਂ ਤੁਸੀਂ ਬਹਿੰਦੇ ਹੋ, ਤੁਹਾਨੂੰ ਇਹ ਗੱਲ ਦਾ ਪਤਾ ਲੱਗਦਾ ਆ ਕਿ ਯੂਨੀਵਰਸ ਇਜ਼ 1, nothing is all gonna stay here, right? And how that helps you? That helps you to do your meditation properly without crying. That will help you sit down properly and not to stress about all these superficial things that you are stressing about. Right? No stress. Okay, yeah, I understand that. ਉਹ ਨਹੀਂ, ਮੈਂ ਹੁਣ ਤੁਸੀਂ ਨਹੀਂ ਕਰ ਰਹੇ, ਪਰ ਲੋਕੀ ਤਾਂ ਕੀ ਕਰਦੇ ਹੋਣਗੇ ਨਾ, ਜਿਹੜੇ ਬਾਹਰ ਬੈਠੇ ਆ ਸੋਚਦੇ ਆ। ਮੈਂ ਇਹ ਗੱਲ ਕਰਦਾ ਕਿ ਜਿੱਦਾਂ ਆਪਾਂ ਬਹਿ ਕੇ ਇਹ ਸਵਾਲ ਤੁਹਾਡਾ ਤੇ ਮੇਰਾ ਨਹੀਂ ਹੈਗਾ, ਇਹ ਕੋਈ ਜਵਾਬ ਤੁਹਾਡਾ ਤਾਂ ਮੇਰਾ ਨਹੀਂ ਹੈਗਾ, ਇਹ ਸਿਰਫ ਇੱਕ ਨੋਰਮਲ ਗੱਲ ਆ ਕਿ ਜਿਹੜੀ ਚੀਜ਼ ਮੈਂ ਮੰਨਦਾ ਕਿ ਇਹ ਸਾਰਾ ਕੁਝ ਇੱਕ ਕੌਨਸ਼ੀਅਸ ਬਣਿਆ ਹੋਇਆ, ਪੈਟਰਨ ਬਣਿਆ ਹੋਇਆ, ਇੱਕ ਵਨ ਹੋਲ ਬਿਗ ਸਰਕਲ ਆ, ਉਹ ਘੁੰਮੀ ਜਾਂਦਾ। ਤੁਸੀਂ ਆਉਂਦੇ ਹੋ, ਮਰਦੇ ਹੋ, ਜਾਂਦੇ ਹੋ, ਜੰਮਦੇ ਹੋ, ਆਉਂਦੇ ਹੋ, ਜਾਂਦੇ ਹੋ ਵਾਪਸ। ਇਟਸ ਸੇਮ ਰੂਟੀਨ, ਸੇਮ ਥਿੰਗ, ਇਟਸ ਬੀਨ ਹੈਪਨਿੰਗ ਫਰੋਮ ਲੌਂਗ ਟਾਈਮ, ਇਟਸ ਗੋਇੰ ਟੂ ਕੀਪ ਹੈਪਨਿੰਗ, ਰਾਈਟ? ਹੁਣ ਇਹ ਜਦੋਂ ਤੁਸੀਂ ਇਹ ਗੱਲ ਨੂੰ ਵੇਖਦੇ ਹੋ ਨਾ, not that you are trying to make sense of it, you are seeing it, it's happening in front of you. ਦਾਦੇ, ਚਾਚੇ, ਮਾਮੇ, ਨਾਨੇ ਆਏ ਚਲੇ ਗਏ, ਉਸ ਤੋਂ ਬਾਅਦ ਤੁਸੀਂ ਆਏ, ਤੁਸੀਂ ਵੀ ਚਲੇ ਜਾਣਾ। you know that, right? ਇਹਦੇ ਨਾਲ ਸਿਰਫ ਇੰਨਾ ਹੁੰਦਾ ਹੈ ਕਿ ਥੋੜੀ ਜਿਹੜੀ ਨੋਰਮਲ ਜ਼ਿੰਦਗੀ ਹੈ ਨਾ, ਡੇ ਟੂ ਡੇ ਨੋਰਮਲ ਜ਼ਿੰਦਗੀ ਹੈ, ਇਟ ਬਿਕਮਸ ਮੋਰ ਪੀਸਫੁਲ, ਇਟ ਬਿਕਮਸ ਮੋਰ ਨੋਰਮਲ। ਜਦੋਂ ਤੁਸੀਂ ਇਹ ਅੰਡਰਸਟੈਂਡ ਕਰਦੇ ਹੋ ਕਿ ਐਵਰੀਥਿੰਗ ਇਜ਼ ਅ ਕੌਨਸ਼ੀਅਸ ਵਨ ਬਿਗ ਸਰਕਲ ਦੈਟ ਹੈਜ਼ ਬੀਨ ਹੈਪਨਿੰਗ ਫਰੋਮ ਅ ਲੌਂਗ ਟਾਈਮ, ਐਂਡ ਯੂਨੀਵਰਸ ਇਜ਼ ਵਨ। You don't have to understand it. It is happening. ਹੁਣ ਜੇ ਮੈਂ ਕਹਾਂ ਕਿ ਯਾਰ ਆਹ ਤੁਹਾਨੂੰ ਪਤਾ ਹੈ ਮੇਰੇ ਕੋਲ ਜ਼ਹਿਰ ਆ ਨਾ, ਤੁਸੀਂ ਖਾਓਗੇ ਜ਼ਹਿਰ, ਤੁਸੀਂ ਕਹੋਗੇ ਨਹੀਂ ਯਾਰ। ਤੁਹਾਨੂੰ ਇਹ ਗੱਲ ਅੰਡਰਸਟੈਂਡ ਹੋਊਗੀ ਕਿ ਬਿਗ ਪੈਟਰਨ ਆ, ਚੱਲਦਾ ਆ ਰਿਹਾ, ਚੱਲੀ ਜਾਣਾ ਆ। Why will you care what PJ come to you or say to you? At the same time, because you believe in big pattern, will you not help PJ? Of course you will help PJ. Yes. You say PJ bro, ਤੂੰ ਮੈਨੂੰ ਮੈਂ ਇੱਕ ਬਹਿ ਕੇ ਮੇਰੇ ਨਾਲ ਗੱਲ ਕਰ, ਇਸੇ ਸੋਚ ਇਹਦੇ 'ਤੇ ਬਹਿ ਕੇ, ਬਿਕੋਜ਼ ਯੂ ਆਰ ਅ ਬਿਗ ਪਾਰਟ ਆਫ ਦਿਸ ਬਿਊਟੀਫੁਲ ਯੂਨੀਵਰਸ ਵਿਚ ਆਈ ਐਮ, ਐਂਡ ਆਈ ਸੀ ਦੈਟ ਐਂਡ ਆਈ ਹੈਵ ਸੀਨ ਇਟ। Now since we having this conversation, we are talking about it. What I really want you to do, don't be selfish. Don't just think, oh, I just need my peace. Peace is not yours or mine. Peace is a universal thing. Peace belongs to absolutely everyone. If it's in this place, there are 3 people sitting here. If she is struggling and you are not helping her, you don't really care about peace. It depends. If someone is disturbed and she or he actually wanted to talk to you and unload her stress, well, that's a different thing. Listen to them. But I would never go to someone if someone is crying, or I go to her or him that ask, oh, why are you crying, what happened now? Because that's her emotion. Let it been through it. Because if we interrupt it, then we're interrupted. Let it happen. If someone needs, they will come. Yes. Okay. If someone, old people or whatever, someone fell over, then you go and fucking help them. ਨਾ ਹੁਣ ਮੈਂ ਬੈਠਾ ਆ, ਮੈਂ ਰੋ ਰਿਹਾ ਆ,
right? Maybe there is someone else who's sitting there, maybe she doesn't want it. ਨਾ ਮੈਂ ਬੈਠਾ ਆ, ਮੈਂ ਰੋ ਰਿਹਾ ਆ, ਮੈਨੂੰ ਹੈਲਪ ਚਾਹੀਦੀ ਹੈ, ਮੈਂ ਚਾਹੁੰਦਾ ਹਾਂ ਕਿ ਬੰਦਾ ਕਿ ਮੇਰੇ ਨਾਲ ਗੱਲ ਕਰੇ। ਤੁਸੀਂ ਹੁਣ ਤੁਸੀਂ ਇਹ ਕਹਤਾ ਨਾ ਵੀ ਮੈਂ ਚਾਹੁੰਦਾ, ਹਾਂ, ਇਹਦਾ ਮਤਲਬ ਇਹ ਤੁਹਾਡੀ ਪ੍ਰੋਬਲਮ ਆ। ਕਿਉਂਕਿ ਲਿਸਨ ਟੂ ਦਿਸ, ਤੁਸੀਂ, ਮੈਂ ਤੁਹਾਡੀ ਗੱਲ ਤੇ ਰਿਪੀਟ ਕਰਦਾ ਪਿਆ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਯੂਨੀਵਰਸ ਇਜ਼ ਵਨ, ਰਾਈਟ? ਤੁਸੀਂ ਮੰਨਦੇ ਹੋ, ਤੁਸੀਂ ਵੇਖਦੇ ਹੋ, ਰਾਈਟ? ਹੁਣ ਤੁਸੀਂ ਕਹਿ ਰਹੇ ਹੋ ਕਿ ਮੈਂ ਉਹਦੇ ਕੋਲ ਜਾਣਾ ਨਹੀਂ ਹੈਗਾ, ਮੈਨੂੰ ਨਹੀਂ ਪਤਾ, ਕਿਉਂਕਿ ਆਈ ਵਾਂਟ ਇਟ ਟੂ ਲੈਟ ਇਟ ਬੀ, ਰਾਈਟ? Maybe she wants it to let it be, but I don't want it to let it be. I want someone to come here and talk to me because ਮੈਨੂੰ ਪਤਾ ਹੀ ਨਹੀਂ ਹੈਗਾ ਯਾਰ ਮੇਰੀ ਹੈਲਪ ਕਿੱਦਾਂ ਹੋ ਸਕਦੀ ਹੈ। ਕੀ ਪਤਾ ਯੂਨੀਵਰਸ ਨੇ ਤੈਨੂੰ ਭੇਜਿਆ ਹੋਵੇ, ਪਰ ਤੇਰੀ ਇੱਕ ਸੋਚ ਕਰਕੇ ਜੇ ਭੇਜਿਆ ਹੋਊਗਾ ਮੈਂ ਫਿਰ ਜਾਊਂਗਾ। ਉਹ ਤਾਂ ਫਿਰ ਗੱਲ ਆਪਾਂ ਪਰਲੇ ਪਾਸੇ ਚਲੇ ਜਾਂਦੇ ਹਾਂ। ਪਰ ਚੱਲ ਇਹ ਗੱਲਾਂ ਨੇ ਨਾ, ਇਸੇ ਕਰਕੇ ਮੈਂ ਤੁਹਾਨੂੰ ਅੱਜ ਬੁਲਾਇਆ ਸੀਗਾ, ਇਸੇ ਕਰਕੇ ਮੈਨੂੰ ਆਇਆ ਕਿ ਪਤਾ ਗੱਲ ਕੀ ਆ, one person at a time. This conversation is very important. Right? What you think is very important. What you know is very important. ਮੈਨੂੰ ਇਹ ਚਾਹੁੰਦਾ ਕਿ ਕੋਈ ਬੰਦਾ ਨਾ ਜਿੱਦਾਂ ਵੀ ਕੋਈ ਗੱਲ ਕਰਦਾ, ਸੋਚਦਾ ਆ, ਉਹ ਥੋਟ ਯੂਨੀਵਰਸ ਦੇ ਵਿੱਚ ਲੈ ਕੇ ਆਉਣੇ ਬੜੇ ਜ਼ਰੂਰੀ ਹੈ। ਯੂ ਨੈਵਰ ਨੋ ਕਿ ਯੂਨੀਵਰਸ ਨੇ ਕਿਹੜੀ ਗੱਲ ਤੁਹਾਡੇ ਤੱਕ ਬੈਕ ਲੈ ਕੇ ਆਉਣੀ ਹੈ ਵਾਪਸ। ਜੇ ਤੁਸੀਂ ਆਪਣੀ ਗੱਲਾਂ ਇੱਕ ਪਲੇਟਫਾਰਮ 'ਤੇ ਨਹੀਂ ਲੈ ਕੇ ਆਉਂਦੇ ਨੇ, ਪਲੇਟਫਾਰਮ ਐਸਾ ਹੈ ਜਿੱਥੇ ਤੁਹਾਡੀ ਹਜ਼ਾਰਾਂ ਬੰਦੇ ਨੇ ਗੱਲ ਸੁਣਨੀ ਹੈ। ਕਈ ਬੰਦੇ ਅਗਰੀ ਵੀ ਕਰਦੇ, ਕਈ ਨਹੀਂ ਕਰਦੇ, ਪਰ ਤੁਹਾਡੀ ਐਜ਼ ਅ ਜੌਬ, ਇਫ ਯੂ ਨੋ ਸਮਥਿੰਗ ਦੈਟ ਇਜ਼ ਹੈਲਪਿੰਗ ਯੂ, it is your job to help other people because this is universe. You believe in universe. If you're not helping anybody, nahi yaar main kol nahi hunda hai yaar, but then you don't believe in universe, and that is the whole point, and that is what I want to say. Mera platform hai, main kehna hai ki I want to help you, right? I want to help people out there. Now ek koi banda kave ki yaar main tere kol auna chahna hu, kuch bhi nahi hai, main ਉਹਨੂੰ ਇਹ ਥੋੜੀ ਕਹੂੰਗਾ ਨਹੀਂ ਯਾਰ, I want it to be, because I understand ਕਿ ਜੇ ਮੈਂ ਤੇਰੀ ਇੱਕ ਵੀਡੀਓ ਪਾਈ, ਕਿਸੇ ਨੇ ਤੇ ਨਾਲ ਰਿਲੇਟ ਕੀਤਾ ਨਾ, ਤਾਂ ਉਹਦੀ ਹੈਲਪ ਕਰ ਸਕਦਾ ਹਾਂ। ਐਂਡ ਦੈਟ ਇਜ਼ one thing every person should have, ਜਿਹੜਾ ਯੂਨੀਵਰਸ 'ਚ ਬਿਲੀਵ ਕਰਦਾ ਆ। ਜੇ ਤੱਕ ਮੈਨੂੰ ਕਹੋਗੇ ਯਾਰ ਮੈਂ ਨਹੀਂ ਕਰਦਾ ਹੈਗਾ, ਮੈਂ ਜੇ ਉੱਥੇ ਪਹੁੰਚਿਆ ਹੀ ਨਹੀਂ ਹੈਗਾ, that's a completely different story, bro. Then it's a then we can work on that. But the whole point of having these conversations or many other conversations. Okay. I'm giving you the answer of that because I actually been through that situations piece of time in my life. Now, ਆਪਾਂ ਗੱਲ ਕਰ ਰਹੇ ਹਾਂ ਵੀ ਆਪਾਂ ਨੇ ਨੂੰ ਜੋ ਜਿੱਥੇ ਹੈਲਪ ਕਰ ਸਕਦੇ ਆਪਾਂ ਕਰੀਏ। ਹਾਂ, ਠੀਕ ਹੈ। ਸਾਰਿਆਂ ਤੋਂ ਕਲੋਜ਼ ਤੁਹਾਡੇ ਹੁੰਦੇ ਨੇ ਮਾਂ ਪਿਓ ਭੈਣ ਭਾਈ, ਰਾਈਟ? ਠੀਕ ਹੈ। ਜਦੋਂ ਤੁਸੀਂ ਬੱਚੇ ਹੁੰਦੇ ਹੋ, ਵੱਡੇ ਹੋ ਰਹੇ ਹੁੰਦੇ ਹੋ, ਜ਼ਿਆਦਾ ਉਹੀ ਸਾਰਿਆਂ ਤੋਂ ਤਕਰੀਬਨ ਸਾਰੀ ਜ਼ਿੰਦਗੀ ਆਪਣੇ ਕਲਚਰ ਦਿੱਤਾ ਉਹ ਰਹਿੰਦੇ ਨੇ ਜੀ। ਓਕੇ, ਤੇ ਮੇਰੇ ਤੇ ਨਾ ਘੱਟੋ ਘੱਟ ਮੈਂ ਈਵਨ ਕਿ ਤੁਹਾਨੂੰ ਇਨਸੀਡੈਂਟ ਵੀ ਸ਼ੇਅਰ ਕਰ ਸਕਦਾ, ਘੱਟੋ ਘੱਟ 50-100 ਵਾਰੀ ਐਂ ਹੋਊਗਾ ਜ਼ਿੰਦਗੀ 'ਚ ਵੀ ਜਦੋਂ ਮੇਰੇ ਡੈਡੀ ਐਂ ਸਾਰੇ ਉੱਥੇ ਬੈਠੇ ਨੇ, ਮੇਰਾ ਫੈਮਿਲੀ ਸਾਰੀ ਬੈਠੀ ਆ, ਭਰਾ ਬੈਠਾ ਵੱਡਾ, ਹੋਰ ਸਾਰਾ ਬੈਠੇ ਨੇ ਵੀ ਯਾਰ ਉਹਨਾਂ ਨੂੰ ਸਾਰੀ ਸਿਚੁਏਸ਼ਨ ਪਤਾ ਹੈ ਕਿ ਅਸੀਂ ਐਂ ਸੋਲਵ ਕਰ ਸਕਦੇ ਹਾਂ ਜੀ। ਉਹਨਾਂ ਨੇ ਕਿਸੇ ਕਾਰਨ ਕਰਕੇ ਨਹੀਂ ਕੀਤੀ, ਠੀਕ ਹੈ, ਨਹੀਂ ਕੀਤੀ। ਮੈਨੂੰ ਉਦੋਂ ਇੰਨਾ ਬੁਰਾ ਲੱਗ ਰਿਹਾ ਸੀ ਜੀ ਯਾਰ ਵੀ ਨਹੀਂ ਕੀਤੀ, ਵੀ ਯਾਰ ਮੈਨੂੰ ਲੋੜ ਆ ਯਾਰ, ਹੋਰ ਕੌਣ ਕਰੂ? ਹਾਂ, ਹੋਰ ਕੌਣ ਕਰੂਗਾ? ਰਾਈਟ, ਓਕੇ। ਤੇ ਉਹ ਮੈਂ ਕੱਢੇ ਵੀ ਫਿਰ ਮੈਂ ਅੱਛਾ। ਤੇ ਮੈਂ ਜਦੋਂ ਅੱਜ ਦੇਖਦਾ ਨਾ ਬਰੋ ਸਾਰੀਆਂ ਚੀਜ਼ਾਂ, ਮੈਨੂੰ ਲੱਗਦਾ ਵੀ ਜੇ ਉਹ ਮੇਰੀ ਹੈਲਪ ਕਰ ਦਿੰਦੇ ਤਾਂ ਅੱਜ ਮੈਂ ਉਹ ਨਾ ਹੁੰਦਾ ਜੋ ਮੈਂ ਹੈਗਾ ਸੀ। ਠੀਕ ਹੈ, ਹੈਲਪ ਵੀ ਦੋ ਤਰ੍ਹਾਂ ਦੀ ਹੈ ਯਾਰ। ਕੋਈ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਰੀਅਲੀ ਲੋੜ ਹੈ, ਉਹਦੇ ਕਰ ਦਿਓ, ਹੈਗੀ ਆ। ਜੇ ਹੁਣ ਤੁਸੀਂ ਹੈਲਪ ਜਿਹੜੀ ਹੈ ਨਾ, ਬੰਦਾ, ਮੈਂ ਤੁਹਾਨੂੰ ਸਟਾਰਟਿੰਗ 'ਚ ਕਹਿ ਕੇ ਹਟਿਆ ਵੀ ਜੇ ਯੂਨੀਵਰਸ ਨੂੰ ਮੰਨਦੇ ਉਹਨੇ ਹਰ ਅੱਛਾ ਨਹੀਂ ਬੱਚੇ ਨੂੰ ਵੱਡੇ ਨੂੰ ਕੈਪੇਬਲ ਬਣਾਇਆ ਵੀ ਲੰਬੂ ਹੋ ਚੋ। ਉਹ ਤਾਂ ਗੱਲ ਸਹੀ ਹੈ ਤੁਹਾਡੀ, ਉਹ ਮੈਂ ਅੰਡਰਸਟੈਂਡ ਕਰਦਾ। ਤੁਸੀਂ ਮੈਨੂੰ ਕਿਹਾ ਕਿ ਯਾਰ ਮੇਰੇ ਮਾਂ ਪਿਓ ਨੇ ਮੇਰੀ ਹੈਲਪ ਨਹੀਂ ਕੀਤੀ, ਰਾਈਟ? ਯੂ ਆਰ ਵੈਰੀ ਹੈਪੀ, ਉਹਨਾਂ ਨੇ ਹੈਲਪ ਨਹੀਂ ਕੀਤੀ ਹੈਗੀ, ਬਹੁਤ ਖੁਸ਼ ਹੈ ਨਾ। ਫਿਰ ਕਿੱਦਾਂ ਤੁਸੀਂ ਜਿਹੜੇ ਛੋਟੇ ਸੀਗੇ, ਜਦੋਂ ਤੁਸੀਂ 3 ਸਾਲ ਤੋਂ 9 ਸਾਲ ਦੇ ਸੀਗੇ, ਜਦੋਂ ਤੁਸੀਂ ਗੁਰਦੁਆਰੇ ਜਾਂਦੇ ਸੀਗੇ, ਹੈ ਨਾ, ਫਿਰ ਉਹਦਾ ਵੀ ਤੁਹਾਨੂੰ ਕੋਈ ਇੰਪੈਕਟ ਥੋੜ੍ਹੀ ਹੋਣਾ ਚਾਹੀਦਾ। ਉਹ you be like, you should say that. You should say it very openly. I'm very glad that my parents have done that. ਜਦੋਂ ਮੈਂ ਛੋਟਾ because I was telling, like, I'm not enemy of my parents, they loved me. No, of course. Yeah, of course. But what I was saying that how the Indian parents, especially ਪੰਜਾਬੀਆਂ ਨੂੰ ਮੈਂ ਦੇਖਦਾ, ਜਾਣਦਾ ਮੈਂ, ਉਹਨਾਂ ਦੇ ਬੱਚਿਆਂ ਨਾਲ ਜਦੋਂ ਡੀਲ ਕਰਦੇ ਨੇ, ਗੱਲ ਕਰਦੇ ਨੇ, ਇਹ ਚੀਜ਼ ਬੜੀ ਕੰਟਰੋਵਰਸ਼ੀਅਲ ਹੋ ਜਾਂਦੀ ਹੈ, ਰਾਈਟ? ਮਾਂ ਪਿਓ ਕਹਿੰਦੇ ਨੇ ਕਿ ਮੇਰਾ ਬੱਚਾ ਆ, ਇਹ ਮਾਂ ਪਿਓ ਕਹਿੰਦੇ ਨੇ ਕਿ I have to do it the best way,
ਕਿ ਮੇਰੇ ਮਾਪਿਓ ਨੇ ਇਦਾਂ ਕੀਤਾ ਸੀਗਾ, ਹਨਾ। ਪਰ ਗੱਲ ਐਂਡ ਆਫ ਦੀ ਡੇ ਆਪਾਂ ਜਿਹੜੀ ਵਾਰ-ਵਾਰ ਫਿਰ ਸਰਕਲ ਦੇ ਵਿੱਚ ਘੁੰਮ ਰਹੇ ਹਾਂ ਕਿ ਉਹ ਇਹੀ ਗੱਲ ਕਰਦੇ ਆ ਕਿ ਯਾਰ ਇੱਕ ਯੂਨੀਵਰਸ ਦਾ ਪੈਟਰਨ ਬਣਿਆ ਹੋਇਆ। ਪੈਟਰਨ ਇਹ ਹੈ ਕਿ ਜਦੋਂ ਬੱਚਾ ਛੋਟਾ ਆ ਮਾਪਿਆਂ ਨੇ ਸਿਖਾਉਣਾ ਹੀ ਸਿਖਾਉਣਾ ਹੈ, ਰਾਈਟ। ਹਾਂ, ਤੁਸੀਂ ਇਹ ਆਪ ਜਿਹੜੀ ਲਰਨ ਕੀਤੀਆਂ ਆ, ਜਿਹੜੀ ਤੁਸੀਂ ਅੱਜ ਗੱਲਾਂ ਕਰ ਰਹੇ ਹੋ, ਮੇ ਬੀ ਤੁਹਾਨੂੰ ਲੱਗਣ ਕਿ ਸਹੀ ਨੇ, ਪਰ ਉਹ ਸਹੀ ਗੱਲਾਂ ਤੁਹਾਡੇ ਮਾਪਿਆਂ ਲਈ ਗਲਤ ਨੇ। ਇਹ ਬ్రో ਦਰਅਸਲ ਜਿਹੜਾ ਆਪਣਾ ਗੱਲਾਂ ਬਾਤਾਂ ਪੋਡਕਾਸਟ ਹੋ ਰਿਹਾ ਨਾ, ਇਹ ਐਕਚੁਅਲ ਚ ਜੋ ਮੇਰਾ ਬਲੀਫ ਹੈ, ਜਿਵੇਂ ਹੁਣ ਤੁਹਾਨੂੰ ਇੱਕ ਚੀਜ਼ ਹੁਣ ਪਤਾ ਲੱਗੀ ਹੈ ਵੀ ਯੂ ਸ਼ੁੱਡ ਸੇ ਦੈਟ ਐਟ ਦ ਬਿਗਨਿੰਗ, ਯੂ ਸ਼ੁੱਡ ਵੀ ਆ ਪੇਰੈਂਟ ਵਾਲੀ ਗੱਲ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ ਵੀ ਉਦੋਂ ਮੇਰੀ ਹੈਲਪ ਨਹੀਂ ਕੀਤੀ। ਨਹੀਂ, ਮੈਂ ਨਹੀਂ ਠੀਕ ਹਾਂ, ਪਰ ਮੇਰਾ ਮੰਨਣਾ ਹੈ ਜੇ ਮੈਨੂੰ ਕਹਿਣਾ ਚਾਹੀਦਾ, ਕਿਉਂਕਿ ਉਹ ਵਧੀਆ ਲੱਗਦਾ ਵੀ ਯਾਰ ਵੀ ਉਹ ਸੈਂਸ ਬਣਦੀ ਹੈ ਗੱਲ ਦੀ। ਮੈਂ ਕੀ ਕਹਿ ਰਿਹਾ ਵੀ ਜਿਹੜੀ ਆਪਣੀ ਆ ਉਹ ਐਕਚੁਅਲ ਚ ਨਾ ਵੀ ਜਿਹੜਾ ਇਹ ਸਾਰਾ ਕਨਸੈਪਟ ਹੈ ਇਹ ਆਪਾਂ ਨੇ 3-4 ਚੀਜ਼ਾਂ, ਮੈਡੀਟੇਸ਼ਨ, ਲਾਈਫ, ਮੇਰਾ ਮੰਨਣਾ, ਬੱਚਿਆਂ ਦੀ ਪਰਵਰਿਸ਼, ਇਹ ਸਾਰਾ ਕੁਝ ਆਪਾਂ ਮਲਗੋਬਾ ਜਿਹਾ ਬਣਾ ਲਿਆ। ਵੈਸੇ ਇਹ ਆਪਾਂ ਨੂੰ ਇੱਕ ਗੱਲ ਤੇ ਸਟਿਕ ਹੋ ਕੇ ਉਹਦੇ ਤੇ ਕਰਾਂਗੇ, ਕਦੇ ਲੇਟਰ ਔਨ ਕਰ ਲਾਂਗੇ। ਪਰ ਮੇਰਾ ਸਿੰਪਲ ਫੰਡਾ ਮੈਂ ਤੁਹਾਨੂੰ ਦੱਸਦਾ, ਸਿੰਪਲ, ਵੈਰੀ ਸਿੰਪਲ। ਮੈਂ ਕਿਤੇ ਸਬਕੌਂਸ਼ੀਅਸ ਮੈਡੀਟੇਸ਼ਨਾਂ 'ਚ ਜਾਣਾ ਹੀ ਨਹੀਂ ਮੈਂ ਜੀ, ਸਿੰਪਲ ਗੱਲ ਦੱਸਦਾ ਮੈਂ ਜੀ। ਮੇਰਾ ਮੰਨਣਾ ਇਹ ਆ ਵੀ ਸਵੇਰੇ ਉੱਠਣ ਤੋਂ ਲੈ ਕੇ ਉੱਠ ਕੇ ਕਹਿ ਦੋ ਵੀ ਅੱਜ ਉੱਠ ਖੜੇ, ਹਾਂਜੀ, ਤੇਰਾ ਧੰਨਵਾਦ, ਮੈਂ ਲਿਖਾਇਆ ਵੀ ਹੋਇਆ, ਠੀਕ ਆ, ਵੀ ਤੇਰਾ ਧੰਨਵਾਦ ਜੀ, ਠੀਕ ਆ। ਉਦੋਂ ਬਾਅਦ ਜੋ ਤੁਹਾਡੇ ਪਲਾਨ ਨੇ ਦਿੰਦੇ ਉਹ ਕਰੋ। ਹਰੇਕ ਬੰਦਾ ਡਿਫਰੈਂਟ ਹੈ ਬ్రో। ਹੁਣ ਆ ਮੇਰੇ ਬੱਚੇ ਨੇ, ਇਹ ਕਦੇ ਮੇਰੇ ਤੇ ਗੁੱਸੇ ਹੋ ਜਾਂਦੇ ਨੇ ਕਿਸੇ ਵੀ ਗੱਲ ਤੋਂ ਜੀ, ਠੀਕ ਹੈ, ਉਹਨਾਂ ਦਾ ਹੱਕ ਹੋ ਜਾਣ ਦਿਓ। ਪਰ ਮੈਂ ਕਹਿੰਦਾ ਵੀ ਘੱਟੋ ਘੱਟ ਹਰ ਬੰਦਾ ਇੰਨਾ ਕੁ ਤਾਂ ਕੈਪੇਬਲ ਹੋ ਜੇ ਨਾ, ਜਿੰਨਾ ਕੁ ਮੈਂ ਹੋ ਗਿਆ। ਵੀ ਇਹ ਤਾਂ ਘਰ ਤਾਂ ਬਹੁਤ ਦੂਰ ਨੇ ਇਹਦੇ ਤਾਂ, ਵੀ ਜਿੰਨਾ ਕੁ ਮੈਂ ਹੋ ਗਿਆ ਵੀ ਤੁਸੀਂ ਆਪਦੇ ਦਿਮਾਗ ਦੀ ਚਾਬੀ ਆਪਦੇ ਲਵੇ ਰੱਖੋ, ਕਿਸੇ ਨੂੰ ਨਾ ਦਿਓ, ਠੀਕ ਆ। ਬਟ ਜਿਹੜੀ ਆਪਾਂ ਗੱਲ ਕੀਤੀ ਨਾ ਵਾਰ-ਵਾਰ ਬ్రో, ਆਪਾਂ ਗੱਲ ਇਹ ਕੀਤੀ ਹੈ, ਵੈਰੀ ਇੰਟਰਸਟਿੰਗ ਟੌਪਿਕ ਹੈ, ਦੈਟ ਇਜ਼ ਵਾਈ ਆਮ ਬ੍ਰਿੰਗਿੰਗ ਯੂ ਬੈਕ ਔਨ ਇਟ ਐਂਡ ਸਟਫ ਲਾਈਕ ਦੈਟ। ਮੈਂ ਜਿਹੜੀ ਗੱਲ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਰ ਰਿਹਾ ਕਿ ਹਾਊ ਡੂ ਯੂ ਨੋ ਦੈਟ ਵਟ ਯੂ ਹੈਵ ਲਰਨਡ ਇਜ਼ ਨਾਟ ਚਾਬੀ ਫਰੋਮ ਸਮਵੇਅਰ ਐਲਸ, ਯੂ ਨੋ। ਮੈਂ ਇਹ ਗੱਲ ਵਾਰ-ਵਾਰ ਕਰਦਾ ਪਿਆ ਹਾਂ। ਜੇ ਉਹ ਚਾਬੀ ਤੁਹਾਡੀ ਆਪਣੀ ਹੋਵੇ ਨਾ, then you will see it very differently, right? But ਆਪਾਂ ਜੇ ਆਪਾਂ ਗੱਲਾਂ ਕਰਦੇ ਰਹੇ ਨਾ ਬ్రో ਤੇ ਦੋ ਦਿਨ ਘੰਟੇ ਲੱਗ ਜਾਣੇ। ਮੈਂ ਕਹਿੰਦਾ 1.5 ਘੰਟਾ ਆਪਾਂ ਹੋ ਗਿਆ ਐਸਾ। ਹਾਂ, ਇਹ ਗੱਲਾਂ ਜਿਹੜੀਆਂ ਹੁੰਦੀਆਂ ਜਿਹੜਾ ਨਾ ਜੀ, ਇਹ ਤਾਂ ਨਾਨ ਸਟਾਪ ਨੈਵਰ ਐਂਡਿੰਗ, ਕਿਉਂਕਿ ਯੂਨੀਵਰਸ ਹੈਗਾ ਹੀ ਐਡਾ ਮਹਾਨ, ਐਡਾ ਵੱਡਾ ਜੀ, ਗੱਲਾਂ ਮੁੱਕਦੀਆਂ ਹੀ ਨਹੀਂ ਬਾਬੇ, ਮਹੀਨੇ ਕਰੀ ਚੱਲੋ। ਇਹ ਤਾਂ ਨੈਵਰ ਐਂਡਿੰਗ ਟੌਪਿਕ ਹੈ ਜੀ। ਇਸੇ ਕਰਕੇ ਮੈਨੂੰ ਵੀ ਇਹ ਗੱਲਾਂ ਦੀ ਬੜੀ ਭੁੱਖ ਰਹਿੰਦੀ ਹੈ। ਮੈਂ ਸੱਚ ਦੱਸਾਂ, ਮੈਨੂੰ ਹੁੰਦਾ ਹੈ ਕਿ ਇਹ ਗੱਲਾਂ ਹੋਰ ਹੋਣੀਆਂ ਚਾਹੀਦੀਆਂ ਆ, ਬਿਕੋਜ਼ ਵੈਨ ਯੂ ਸਿਟ ਡਾਊਨ ਟੂ ਹੈਵ ਦਿਸ ਕਾਈਂਡ ਆਫ ਕਨਵਰਸੇਸ਼ਨ, ਇਟ ਮੀਨਸ ਦੈਟ you're taking that one step towards the actual life, ਕਿ ਜਿਹੜੀਆਂ ਗੱਲਾਂ ਹੁੰਦੀਆਂ। ਪਰ ਇਹ ਕਦੇ ਵੀ ਇਹ ਨਾ ਸੋਚੋ ਕਿ ਜਿਹੜਾ ਤੁਹਾਡਾ ਵੇ ਹੈ ਜਾਂ ਮੇਰਾ ਵੇ ਹੈ ਸਹੀ ਹੈ। ਮੇਰਾ ਵੇ ਸਹੀ ਨਹੀਂ ਹੈਗਾ, ਮੈਂ ਕਹਿੰਦਾ ਹੀ ਨਹੀਂ ਹੈਗਾ, ਮੈਨੂੰ ਕਹਿਣ ਦੀ ਲੋੜ ਵੀ ਨਹੀਂ ਹੈਗੀ। ਬਟ ਇੱਕ ਗੱਲ ਜ਼ਰੂਰ ਆ ਕਿ ਇਹਨੂੰ ਹਰੇਕ ਚੀਜ਼ ਨੂੰ ਸਵਾਲ ਕਰੋ। ਬੱਚਿਆਂ ਨੂੰ ਜੇ ਕੋਈ ਸਿਖਾਉਣੀ ਚਾਹੁੰਦੇ ਹੋ ਚੀਜ਼, ਉਹਨਾਂ ਨੂੰ ਸਿਖਾਓ, ਆਸਕ ਦਾ ਕੁਐਸਚਨ, ਨਾਟ ਜਸਟ ਐਕਸੈਪਟ ਇਟ। ਤੁਸੀਂ ਮੈਨੂੰ ਟਾਈਮ ਦਿੱਤਾ ਬ్రో, I'm pretty sure that we will be doing this more often anyway, you know. I know, and it is a very beautiful conversation. It is what you believe, it is what you know, and I'm very glad that you gave me the time, bro. What is the last message you want to pass it on to the people, brother? Just spread the love, you know. I just can't tell because there is nothing much to say. ਟਾਈਮ ਜ਼ਿਆਦਾ ਹੋ ਗਿਆ ਤੇ ਬਹੁਤ ਧੰਨਵਾਦ ਵੀਰੇ ਤੇਰਾ, ਤੂੰ ਸਾਨੂੰ ਟਾਈਮ ਦਿੱਤਾ।